हाँ जी दोस्तों, तुहानू सारयां नू प्यार भरी सत श्री अकाल, आदाब, नमस्ते, गुड ईवनिंग, सलाम। मैं प्रोफेसर लखवीर सिंह, तुहानू दशमेश खालसा कॉलेज मुक्तसर परिवार के इस ऑनलाइन विहड़े तुहानू जी आया आखदा, तुहाडा सारयां दा स्वागत। दोस्तों मैं गुजारिश करांगा, जिहड़े दोस्त सानू इस लाइव लैक्चर के नाल जिहड़े दोस्त साडे जुड़े हुए ने, वो प्लीज़ इस लैक्चर नू अपने दोस्तों के नाल, अपने विद्यार्थियों के नाल, अपने सहकर्मियों के नाल साझा कर देन, ता कि बाकी दोस्त भी आ जाण ते अज दे इस इंपॉर्टेंट जिहड़ा लैक्चर हैगा साडा, उहदे नाल बाकी दोस्त भी जुड़ जाण ते इस लैक्चर दे माध्यम दे राहीं इक असीं अग्गे दी जिहड़ी विचार चर्चा इस लैक्चर दे हवाले दे नाल असीं जिहड़ी अग्गे तोर सकीए। सो दोस्तां नूं गुजारिश है कि वध तों वध जिहड़े दोस्त सानूं फेसबुक दे उत्ते, यूट्यूब दे उत्ते साडे नाल जुड़े हुए ने, वो इस लैक्चर नूं वध तों वध अपने दोस्तों दे नाल शेयर कर देन, साझा कर देन, ता कि बाकी दोस्त भी साडे इस लैक्चर दे नाल जुड़ सकन। दोस्तों जिवें कुछ तुसीं जानदे हो कि दशमेश खालसा कॉलेज मुक्तसर इस लैक्चर सीरीज नूं लंबे समय तों चला रिहा, ते इस लैक्चर सीरीज दे 29वें लैक्चर दे विच अज साडे नाल डॉक्टर सुशील कुमार जी जुड़नगे, जो कि साडे नाल दब्बे कुचलियां दा सिक्ख्या शास्त्र, पैडागोजी ऑफ ओप्रेस्ड, इस विषय दे उत्ते साडे नाल अपनी जिहड़ी गल्लबात आ, अपने विचार ने जिहड़े ओह साडे नाल सांझे करनगे। सुशील कुमार जी साडे नाल ने। मैं हुण साडे कॉलेज दे सत्कारयोग प्रिंसीपल डॉक्टर गुरजिंदर सिंह बराड़ जी नूं बेनती करांगा कि ओह साडे अज दे गैसट स्पीकर डॉक्टर सुशील कुमार होरां नूं साडे कॉलेज दे ऑनलाइन विहड़े दे विच उहनां नूं जी आया, उहनां नूं स्वागती शब्द कहिण, डॉक्टर गुरजिंदर सिंह बराड़ जी। दशमेश खालसा कॉलेज श्री मुक्तसर साहब के ऑनलाइन विड़े में जुड़े हुए प्यारो श्रोतियों सारे नू प्यार भरी सत श्री अकाल जी। जिमें कि तुहानू पता ही, असी पिछले समय तो लैक्चर की निरंतर लड़ी शुरू की हुई है। उस निरंतरता को अगे ले जाते हुए अज असी फिर जो है वह लैक्चर डॉक्टर सुशील कुमार जी का करवा रहे हैं। डॉक्टर सुशील कुमार जी दब्बे कुचलियां दा सिक्ख्या शास्त्र के उत्ते अज गलबात करनगे। डॉक्टर सुशील कुमार जी पंजाबी यूनिवर्सिटी के तलवंडी साबो कॉलेज के प्रोफेसर के तौर पर सेवावान निभा रहे हैं। मैं उन्हों का दशमेश खालसा कॉलेज के प्रधान सरदार बीरेंद्र सिंह जी बराड़, जनरल सकत्र सरदार उपेंद्रपाल सिंह जी संधु, साडे कॉलेज के प्रोफेसर साहबान, साडे कॉलेज के विद्यार्थियों वालों निघा स्वागत करता जी आया कहना जी। श्रोतो तुहाडे सहयोग के नाल असी काफ़ी लंबे समय तो जी है ये लैक्चर लड़ी निरंतर जारी रख सके हाँ, तो असं उम्मीद करते हाँ कि आने वाले समय के भी साडा तुसी सहयोग देंदे रहोगे, तो कि असी ये लैक्चर लड़ी निरंतर जारी रख सकी। इन्हों उम्मीदों के नाल मैं तुहाडे विचकार बहुता समा नहीं रहूँगा। मैं प्रोफेसर लखवीर सिंह सिद्धू बेनती करदा कि अगली कार्रवाई जिहड़ी है करन प्रोफेसर लखवीर सिंह सिद्धू। बहुत बहुत धन्यवाद प्रिंसीपल डॉक्टर गुरजिंदर सिंह बराड़ जी। तुहाडी हल्लाशेरी दे नाल ही असीं इह अग्गे तोर पा रहे हां, ते साडे श्रोतियां दा जिहड़ा प्यार हैगा उह इस लैक्चर लड़ी दे इस मंच दे राहीं असीं वख-वख विषयां दे उत्ते जिहड़ा इक संवाद आ, भावें उह सिक्ख्या दे खेत्र आ, हिस्टरी दा खेत्र आ, लिटरेचर दा खेत्र आ, इह संवाद असीं कर पा रहे हां। सो सारे श्रोतियां दा भी बहुत बहुत धन्नवाद आ, तुहाडा भी खास तौर ते बहुत बहुत धन्नवाद कि सानूं इस तर्हां दे मंच नूं अग्गे वधाउण दी, अग्गे चलाउण दी जिहड़ी निरंतर प्रेरणा ते हल्लाशेरी तुसीं दिंदे रहिंदे हो, तां तुहाडा बहुत बहुत धन्नवाद डॉक्टर गुरजिंदर सिंह बराड़ जी। जिवें कि श्रोतियो, लैक्चर शुरू करन तों पहलां मैं इक संखेप जां तारफ, जिवें असीं पिछले लैक्चरां दौरान इस लैक्चर लड़ी दे दौरान करदे, साडे गैसट स्पीकर दा करवाउणा चाहांगा। डॉक्टर सुशील कुमार जी, जिवें कि डॉक्टर गुरजिंदर सिंह बराड़ जी दस के गए ने कि सहायक प्रोफेसर दे तौर ते अंग्रेजी डिपार्टमेंट दे विच पंजाबी यूनिवर्सिटी गुरुकांशी कैंपस ਤਲਵੰਡੀ ਸਾਬੋ ਦੇ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਪਿਛਲੇ 15 ਸਾਲਾਂ ਤੋਂ ਇੱਥੇ ਅਧਿਆਪਨ ਤੇ ਰਿਸਰਚ ਦੇ ਖੇਤਰ ਦੇ ਵਿੱਚ ਕੰਮ ਕਰ ਰਹੇ ਨੇ। ਜੇ ਮੈਂ ਉਹਨਾਂ ਦੇ ਪੀਐਚਡੀ ਦੇ ਕੰਮ ਦੀ ਗੱਲ ਕਰਾਂ, ਤਾਂ ਉਹਨਾਂ ਨੇ ਆਪਣਾ ਪੀਐਚਡੀ ਦਾ ਜਿਹੜਾ ਖੋਜ ਕਾਰਜ ਆ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੰਪਲੀਟ ਕੀਤਾ। ਉਹਨਾਂ ਦਾ ਜਿਹੜਾ ਵਿਸ਼ਾ ਸੀ ਪੀਐਚਡੀ ਦਾ, ਉਹ ਮੈਪਿੰਗ ਹਿਸਟਰੀ ਕਲਚਰ ਐਂਡ ਪੋਲਿਟਿਕਸ, ਇਸ ਸਟੱਡੀ ਔਨ ਦੀ ਫਿਕਸ਼ਨ ਆਫ ਸ਼ਸ਼ੀ ਥਰੂਰ ਐਂਡ ਅਮਿਤਾਭ ਘੋਸ਼, ਇਸ ਵਿਸ਼ੇ ਦੇ ਉੱਤੇ ਉਹਨਾਂ ਨੇ ਆਪਣੇ ਪੀਐਚਡੀ ਦਾ ਜਿਹੜਾ ਖੋਜ ਕਾਰਜ ਆ ਉਹ ਕੀਤਾ। ਇਸ ਤੋਂ ਇਲਾਵਾ ਉਹ 2016 ਤੋਂ ਲੈ ਕੇ 2018 ਦੇ ਸਮੇਂ ਦੇ ਦੌਰਾਨ ਉਹ ਇੰਡੀਅਨ ਇੰਸਟੀਚਿਊਟ ਆਫ ਐਡਵਾਂਸ ਸਟੱਡੀ ਸ਼ਿਮਲਾ ਦੇ ਵਿਖੇ ਐਸੋਸੀਏਟ ਦੇ ਤੌਰ ਤੇ ਵੀ ਖੋਜ ਕਾਰਜ ਦੇ ਰੂਪ ਦੇ ਵਿੱਚ ਉਹ ਆਪਣਾ ਕੰਮ ਆ ਜਿਹੜਾ ਉਹ ਕਰਦੇ ਰਹੇ ਨੇ। ਜੇ ਮੈਂ ਉਹਨਾਂ ਦੇ ਕੰਮ ਦੇ ਹਵਾਲੇ ਦੇ ਨਾਲ ਗੱਲ ਕਰਾਂ, ਤਾਂ ਅਨੁਵਾਦ ਦਾ ਸੰਵਾਦ, ਇਸ ਵਿਸ਼ੇ ਤੇ ਉਹਨਾਂ ਦੀ ਕਿਤਾਬ ਪਬਲਿਸ਼ ਹੋ ਚੁੱਕੀ ਹੈ ਰੀ ਰੀਡਿੰਗ ਆਫ ਗੁਰਦਿਆਲ ਸਿੰਘ,
ਫਿਕਸ਼ਨਸ ਇਹ ਐਡਿਟ ਕਿਤਾਬ ਉਹਨਾਂ ਦੀ ਪਬਲਿਸ਼ ਹੋ ਚੁੱਕੀ ਆ। ਖਾਸ ਤੌਰ ਤੇ ਜੇ ਮੈਂ ਉਹਨਾਂ ਦੀ ਪਹਿਚਾਣ ਦੀ ਗੱਲ ਕਰਾਂ, ਪੰਜਾਬੀ ਹਲਕਿਆਂ ਦੇ ਵਿੱਚ ਜੇ ਉਹਨਾਂ ਦੀ ਪਹਿਚਾਣ ਹੈ ਤਾਂ ਉਹ ਇੱਕ ਟਰਾਂਸਲੇਟਰ ਦੇ ਤੌਰ ਤੇ ਇੱਕ ਅਨੁਵਾਦਕ ਦੇ ਰੂਪ ਦੇ ਵਿੱਚ ਜਾਣੇ ਜਾਂਦੇ ਨੇ ਤੇ ਕਈ ਬਿਹਤਰੀਨ ਕਿਤਾਬਾਂ ਉਹਨਾਂ ਨੇ ਅਨੁਵਾਦ ਦੇ ਰੂਪ ਦੇ ਵਿੱਚ ਪੰਜਾਬੀ ਪਾਠਕਾਂ ਨੂੰ ਦਿੱਤੀਆਂ ਨੇ। ਜੇ ਮੈਂ ਉਹਨਾਂ ਦੇ ਅਨੁਵਾਦ ਦੇ ਖੇਤਰ ਦੇ ਵਿੱਚ ਅਹਿਮ ਇਸ ਕੰਮ ਦੀ ਗੱਲ ਕਰਾਂ ਤਾਂ ਉਹਨਾਂ ਦੀ ਜਿਹੜੀ ਬੁਸ਼ਰਾ ਇਜਾਜ਼ ਹੋਰਾਂ ਦੀਆਂ ਜਿਹੜੀ ਕਹਾਣੀਆਂ ਦੀ ਕਿਤਾਬ ਆ ਉਹ ਅੰਗਰੇਜ਼ੀ ਭਾਸ਼ਾ ਦੇ ਵਿੱਚ ਉਹਨਾਂ ਨੇ ਸਨੇਕ ਐਂਡ ਸ਼ੈਡੋ ਨਾਮ ਹੇਠ ਉਹਦਾ ਅਨੁਵਾਦ ਹੈ ਜਿਹੜਾ ਪ੍ਰਕਾਸ਼ਿਤ ਹੋਇਆ। ਇਸ ਤੋਂ ਇਲਾਵਾ ਵੀ ਗੋਰਡਨ ਚਾਈਲਡ ਦੀ ਜਿਹੜੀ ਕਿਤਾਬ ਆ, ਜਿਹੜੀ ਪ੍ਰਸਿੱਧ ਕਿਤਾਬ ਆ ਜਿਹਦਾ ਅਨੁਵਾਦ ਉਹਨਾਂ ਨੇ ਔਜਾਰਾਂ ਦੀ ਕਹਾਣੀ ਨਾਮ ਹੇਠ ਹਿੰਦੀ ਤੇ ਪੰਜਾਬੀ ਭਾਸ਼ਾ ਦੇ ਵਿੱਚ ਦੋਨਾਂ ਭਾਸ਼ਾਵਾਂ ਦੇ ਵਿੱਚ ਇਹ ਅਨੁਵਾਦ ਜਿਹੜਾ ਉਹਨਾਂ ਦਾ ਪ੍ਰਕਾਸ਼ਿਤ ਹੋਇਆ। ਇਸ ਤੋਂ ਇਲਾਵਾ ਅੱਗੇ ਉਹਨਾਂ ਦੀ ਅਨੁਵਾਦ ਦੇ ਖੇਤਰ ਦੇ ਵਿੱਚ ਮੈਂ ਜੇ ਕਿਤਾਬ ਦੇ ਹਵਾਲੇ ਦੇ ਨਾਲ ਗੱਲ ਕਰਾਂ, ਜੇਰੀ ਮਡੇਰ ਦਾ ਜਿਹੜਾ ਪ੍ਰਸਿੱਧ ਲੇਖ ਆ ਪ੍ਰਾਈਵਟੇਸ਼ਨ ਆਫ ਕੌਨਸ਼ੀਅਸਨੈਸ, ਇਸ ਦਾ ਹਿੰਦੀ ਦੇ ਵਿੱਚ ਅਨੁਵਾਦ ਉਹਨਾਂ ਨੇ ਚੇਤਨਾ ਦਾ ਮੰਡੀਕਰਨ ਨਾਮ ਹੇਠ ਕੀਤਾ, ਜਿਹੜਾ ਬਾਅਦ ਦੇ ਵਿੱਚ ਇਹ ਜਿਹੜੀ ਕਿਤਾਬ ਦੇ ਰੂਪ ਦੇ ਵਿੱਚ ਪੰਜਾਬ ਪ੍ਰਕਾਸ਼ਨ ਨੇ ਜਿਹੜਾ ਪੰਜਾਬੀ ਦੇ ਵਿੱਚ ਵੀ ਇਸਦਾ ਜਿਹੜਾ ਕਿਤਾਬ ਦੇ ਰੂਪ ਦੇ ਵਿੱਚ ਕਾਰਪੋਰੇਟ ਵਿਕਾਸ ਮੰਡਲ ਤੇ ਖਪਤ ਸੱਭਿਆਚਾਰ ਇਸ ਨਾਮ ਹੇਠ ਵੀ ਉਹਨਾਂ ਦੀ ਇਸ ਕਿਤਾਬ ਦਾ ਜਿਹੜਾ ਜਿਹੜਾ ਪਬਲਿਸ਼ ਆ ਜਿਹੜੀ ਉਹ ਹੋਈ ਹੈ। ਇਸ ਤੋਂ ਇਲਾਵਾ ਉਹਨਾਂ ਨੇ ਜਾਨ ਬਿਲੇਸੀ ਤੇ ਰਾਬਰਟ ਡਬਲਯੂ ਮੈਕਸਿਨ ਚਸ਼ਨੀ ਦੀ ਜਿਹੜੀ ਕਿਤਾਬ ਆ ਸਰਵੀਲੀਅੰਸ ਕੈਪੀਟਲਿਜ਼ਮ, ਇਹਦਾ ਹਿੰਦੀ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਅਨੁਵਾਦ ਕੀਤਾ ਜਿਹਦਾ ਨਾਮ ਨਿਗਰਾਨੀ ਪੂੰਜੀਵਾਦ ਆ। ਇਸ ਤੋਂ ਇਲਾਵਾ ਪੰਜਾਬੀ ਦੇ ਵਿੱਚ ਵੀ ਬਾਅਦ ਦੇ ਵਿੱਚ ਇਹ ਅਨੁਵਾਦ ਦੇ ਰੂਪ ਦੇ ਵਿੱਚ ਜਿਹੜੀ ਕਿਤਾਬ ਆ ਪ੍ਰਕਾਸ਼ਿਤ ਹੋਈ ਆ। ਇਸ ਤੋਂ ਇਲਾਵਾ ਪਿਛਲੇ ਸਮੇਂ ਦੇ ਵਿੱਚ ਇੱਕ ਬੇਹੱਦ ਚਰਚਿਤ ਕਿਤਾਬ ਰਹੀ ਹੈ, ਖਾਸ ਤੌਰ ਤੇ ਨਾਰੀਵਾਦੀ ਐਂਗਲ ਤੋਂ, ਅਨੁਰਾਧਾ ਬੇਨੀਪਾਲ ਦੀ ਜਿਹੜੀ ਕਿਤਾਬ ਸੀ ਆਜ਼ਾਦੀ ਮੇਰਾ ਬ੍ਰਾਂਡ, ਇਹ ਕਿਤਾਬ ਦਾ ਉਹਨਾਂ ਨੇ ਆਪਣੇ ਸਟੂਡੈਂਟਾਂ ਕੋਲੋਂ ਅਨੁਵਾਦ ਕਰਵਾਇਆ, ਆਪਣੇ ਵਿਦਿਆਰਥੀਆਂ ਕੋਲੋਂ ਉਹਨਾਂ ਨੇ ਅਨੁਵਾਦ ਕਰਵਾਇਆ ਤੇ ਸੰਪਾਦਕ ਦੇ ਰੂਪ ਦੇ ਵਿੱਚ ਇਹ ਕਿਤਾਬ ਜਿਹੜੀ ਪੰਜਾਬੀ ਪਾਠਕਾਂ ਦੀ ਝੋਲੀ ਦੇ ਵਿੱਚ ਪਾਈ। ਇਹ ਕਿਤਾਬ ਬੇਹੱਦ ਚਰਚਾ ਇਸ ਕਿਤਾਬ ਦਾ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਰਿਹਾ। ਇਸ ਤੋਂ ਇਲਾਵਾ ਉਹਨਾਂ ਨੇ ਜਿਸ ਹਵਾਲੇ ਦੇ ਨਾਲ ਅਸੀਂ ਅੱਜ ਲੈਕਚਰ ਦੇ ਵਿੱਚ ਗੱਲ ਕਰਾਂਗੇ, ਜਿਸ ਹਵਾਲੇ ਦੇ ਨਾਲ ਅੱਜ ਆਪਣੇ ਉਹ ਵਿਚਾਰ ਸਾਂਝੇ ਕਰਨਗੇ, ਉਸ ਕਿਤਾਬ ਦਾ ਵੀ ਉਹਨਾਂ ਨੇ ਪੰਜਾਬੀ ਪਾਠਕਾਂ ਤੱਕ ਜਿਹੜਾ ਅਨੁਵਾਦ ਦੇ ਰੂਪ ਦੇ ਵਿੱਚ ਜਿਹੜਾ ਕਿਤਾਬ ਦੇ ਰੂਪ ਦੇ ਵਿੱਚ ਉਹਨਾਂ ਨੇ ਪਹੁੰਚਾਇਆ। ਪਾਲੀਓ ਫਰੇਰੋ ਦੀ ਜਿਹੜੀ ਕਿਤਾਬ, ਫਰੇਰੇ ਦੀ ਕਿਤਾਬ ਸੀ ਪੈਡਾਗੋਜੀ ਆਫ ਦੀ ਅਪਰੈਸਡ, ਇਹਦਾ ਅਨੁਵਾਦ ਵੀ ਉਹਨਾਂ ਨੇ ਪੰਜਾਬੀ ਦੇ ਵਿੱਚ ਦੂਸਰਾ ਅਧਿਆਪਕ ਨਾਮ ਦੇ ਹੇਠ ਪੰਜਾਬੀ ਪਾਠਕਾਂ ਤੱਕ ਇਸ ਅਨੁਵਾਦ ਨੂੰ ਦੇ ਰੂਪ ਦੇ ਵਿੱਚ ਉਹਨਾਂ ਨੇ ਪਹੁੰਚਾਇਆ। ਇਸ ਦੇ ਹਵਾਲੇ ਦੇ ਨਾਲ ਉਹ ਅੱਜ ਆਪਣੀ ਗੱਲਬਾਤ ਸਾਡੇ ਨਾਲ ਸਾਂਝੀ ਕਰਨਗੇ। ਇਸ ਤੋਂ ਇਲਾਵਾ ਜੇ ਮੈਂ ਉਹਨਾਂ ਦੇ ਅਕੈਡਮਿਕ ਕੰਮ ਦੀ ਗੱਲ ਕਰਾਂ ਤਾਂ ਵੱਖ ਵੱਖ ਰਾਸ਼ਟਰੀ ਤੇ ਅੰਤਰਰਾਸ਼ਟਰੀ ਕਾਨਫਰੰਸ ਦੇ ਵਿੱਚ ਉਹਨਾਂ ਦੇ ਜਰਨਲਸ ਦੇ ਵਿੱਚ ਉਹਨਾਂ ਦੇ ਜਿਹੜੇ ਕਰੀਬ 1 ਦਰਜਨ ਤੋਂ ਉੱਪਰ ਜਿਹੜੇ ਆਰਟੀਕਲ ਨੇ ਉਹ ਪ੍ਰਕਾਸ਼ਿਤ ਹੋ ਚੁੱਕੇ ਨੇ, 2 ਦਰਜਨ ਤੋਂ ਉੱਪਰ ਉਹ ਰਾਸ਼ਟਰੀ ਤੇ ਅੰਤਰਰਾਸ਼ਟਰੀ ਕਾਨਫਰੰਸਾਂ ਦੇ ਵਿੱਚ ਆਪਣਾ ਪੇਪਰ ਪੇਸ਼ ਕਰ ਚੁੱਕੇ ਨੇ। ਇਸ ਤੋਂ ਇਲਾਵਾ ਜੇ ਅਸੀਂ ਪੰਜਾਬੀ ਖਿੱਤੇ ਦੇ ਵਿੱਚ ਪੰਜਾਬੀ ਮੈਗਜ਼ੀਨ ਤੇ ਪੰਜਾਬੀ ਜਿਹੜੇ ਅਖਬਾਰ ਨੇ ਉਹਨਾਂ ਦੇ ਹਵਾਲੇ ਦੇ ਨਾਲ ਗੱਲ ਕਰੀਏ ਤਾਂ ਲਗਾਤਾਰ ਉਹਨਾਂ ਦੇ ਜਿਹੜੇ ਆਰਟੀਕਲ ਨੇ ਅਨੁਵਾਦ ਦੇ ਰੂਪ ਦੇ ਵਿੱਚ ਪੰਜਾਬੀ ਅਖਬਾਰਾਂ ਦੇ ਵਿੱਚ ਤੇ ਪੰਜਾਬੀ ਮੈਗਜ਼ੀਨ ਦੇ ਵਿੱਚ ਪ੍ਰਕਾਸ਼ਿਤ ਹੁੰਦੇ ਰਹਿੰਦੇ ਨੇ ਤੇ ਅਸੀਂ ਉਹਨਾਂ ਤੋਂ ਖਾਸ ਤੌਰ ਤੇ ਪੰਜਾਬੀ ਜਿਹੜਾ ਪਾਠਕ ਵਰਗ ਆ ਉਹ ਇਹਨਾਂ ਤੋਂ ਲਾਹਾ ਲੈਂਦਾ। ਅੱਜ ਸਾਡਾ ਡਾਕਟਰ ਸੁਸ਼ੀਲ ਕੁਮਾਰ ਹੋਰਾਂ ਦੇ ਨਾਲ ਜੁੜਨ ਦਾ ਸੁਭਾਅ ਜਿਹੜਾ ਹੈਗਾ ਦੱਬੇ ਕੁਚਲਿਆਂ ਦਾ ਸਿੱਖਿਆ ਸ਼ਾਸਤਰ ਪੈਡਾਗੋਜੀ ਆਫ ਦੀ ਅਪਰੈਸਡ ਵਿਸ਼ੇ ਕਰਕੇ ਬਣਿਆ, ਕਿਉਂਕਿ ਦੋਸਤੋ ਪਾਲੀਓ ਫਰੇਰੋ ਦੀ ਜਿਹੜੀ ਕਿਤਾਬ ਆ ਉਹ ਪ੍ਰਸਿੱਧ ਕਿਤਾਬ, ਜਿਹੜੇ ਬ੍ਰਾਜ਼ੀਲ ਦੇ ਪ੍ਰਸਿੱਧ ਚਿੰਤਕ ਹੋਏ ਨੇ ਉਹਨਾਂ ਦੀ ਕਿਤਾਬ ਜਿਹੜੀ ਹੈਗੀ ਆ ਉਹਦਾ ਅਨੁਵਾਦ ਸੁਸ਼ੀਲ ਹੋਰਾਂ ਨੇ ਕੀਤਾ, ਜਿਹੜਾ ਬਾਅਦ ਦੇ ਵਿੱਚ 5 ਕਿਸ਼ਤਾਂ ਦੇ ਵਿੱਚ ਨਵਾਂ ਜਵਾਨਾ ਅਖਬਾਰ ਦੇ ਵਿੱਚ ਵੀ ਛਪਿਆ ਤੇ ਕਿਤਾਬ ਦੇ ਰੂਪ ਦੇ ਵਿੱਚ ਵੀ ਪੰਜਾਬੀ ਪਾਠਕਾਂ ਦੇ ਹੱਥ ਦੇ ਵਿੱਚ ਆ ਚੁੱਕਿਆ। ਤੇ ਸਿੱਖਿਆ ਦੀ ਜਿਹੜੀ ਧਾਰਨਾ, ਸਿੱਖਿਆ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਸਿੱਖਿਆ ਦਾ ਮਾਡਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਇਹ ਬੇਹੱਦ ਅਹਿਮ ਕਿਤਾਬ ਆ ਜਿਹੜੀ ਇਹ। ਤੇ ਇਸ ਹਵਾਲੇ ਦੇ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਪਾਲੀਓ ਫਰੇਰਾ ਰਾਸ਼ਟਰੀ ਸਿੱਖਿਆ ਅਭਿਆਨ ਦੇ ਤਹਿਤ ਜਦੋਂ ਆਪਣੇ ਦੇਸ਼ ਦੇ ਵਿਭਿੰਨ ਖੇਤਰਾਂ ਦੇ ਵਿੱਚ ਜਾਂਦੇ ਨੇ, ਲੋਕਾਂ 'ਚ ਜਾ ਕੇ ਕੰਮ ਕਰਦੇ ਨੇ ਤੇ ਉਹਨਾਂ ਉਤਪੀੜਨ ਜਿਹੜੇ ਉਹ ਜਿਹੜਾ ਜਿਹੜਾ ਸ਼ੋਸ਼ਕ ਵਰਗ ਆ, ਜਿਹੜਾ ਸ਼ੋਸ਼ਿਤ ਵਰਗ ਆ ਉਹਦੇ ਨਾਲ ਉਹਨਾਂ ਦਾ ਵਾਹ ਵਾਸਤਾ ਪੈਂਦਾ ਤਾਂ ਉਹਨਾਂ ਨੂੰ ਬੜਾ ਨੇੜਿਓਂ ਤੇ ਬੜਾ ਗਹਿਰਾਈ ਨਾਲ ਦੇਖਣ ਦਾ ਉਹਨਾਂ ਨੂੰ ਜਿਹੜਾ ਤਜਰਬਾ ਉਸ ਸਮੇਂ ਹਾਸਲ ਹੁੰਦਾ ਤਾਂ ਉਹ ਇਸ ਸਾਰੀ ਜਿਹੜੀ ਉਹ ਇਸ ਅਨੁਭਵ ਪ੍ਰਾਪਤ ਕਰਦੇ ਨੇ, ਇਹਦਾ ਵਿਸ਼ਲੇਸ਼ਣ ਕਰਦੇ ਨੇ ਤੇ ਸਿੱਖਿਆ ਦੇ ਨਾਲ ਜਨਤਾ ਦਾ ਤੇ ਸ਼ਾਸਕ ਵਰਗ ਦੇ ਸੰਬੰਧਾਂ ਦੇ ਉੱਤੇ ਜਿਹੜਾ ਉਹ ਆਪਣਾ ਇਸ ਕੰਮ ਦੇ ਜ਼ਰੀਏ ਅਧਿਐਨ ਕਰਦੇ ਨੇ ਤੇ ਉਹ ਇਹ ਸਮਝਦੇ ਨੇ ਕਿ ਸਿੱਖਿਆ ਵੀ ਇੱਕ ਰਾਜਨੀਤੀ ਆ, ਜਿਵੇਂ ਰਾਜਨੀਤੀ ਦੇ ਵਰਗ ਆਧਾਰਿਤ ਹੁੰਦੀ ਆ ਉਸ ਤਰ੍ਹਾਂ ਸਿੱਖਿਆ ਵੀ ਵਰਗ ਆਧਾਰਿਤ ਹੁੰਦੀ ਆ ਤੇ ਦੱਬੇ ਕੁਚਲਿਆਂ ਦੀ ਸਿੱਖਿਆ ਤੇ ਉਸਦੀ ਪੱਧਤੀ ਜਿਹੜੀ ਪ੍ਰਭੁਤਵਸ਼ਾਲੀ ਵਰਗ ਦੀ ਸਿੱਖਿਆ ਉਸ ਤੋਂ ਭਿੰਨ ਹੋਣੀ ਚਾਹੀਦੀ ਆ, ਉਹ ਇਸ ਦਾ ਜਿਹੜਾ ਥੀਸਿਸ ਆ ਉਹ ਆਪਣੇ ਇਸ ਕਿਤਾਬ ਦੇ ਜ਼ਰੀਏ ਦਿੰਦੇ ਨੇ ਤੇ ਉਸ ਦੇ ਰਾਹੀਂ ਹੀ ਦੱਬੇ ਕੁਚਲਿਆਂ ਦਾ ਜਿਹੜਾ ਸਿੱਖਿਆ ਸ਼ਾਸਤਰ ਆ ਉਹਨਾਂ ਦੀ ਮੁਕਤੀ ਵੱਲ ਉਹਨੂੰ ਲਿਜਾ ਸਕਦਾ। ਤਾਂ ਇਸ ਹਵਾਲੇ ਦੇ ਨਾਲ ਡਾਕਟਰ ਸੁਸ਼ੀਲ ਕੁਮਾਰ ਜੀ ਸਾਡੇ ਨਾਲ ਗੱਲਬਾਤ ਕਰਨਗੇ, ਭਾਰਤ ਦੇ ਸੰਦਰਭ ਦੇ ਵਿੱਚ ਇਸ ਕਿਤਾਬ ਦੇ ਹਵਾਲੇ ਦੇ ਨਾਲ ਉਹ ਕਿਸ ਤਰ੍ਹਾਂ ਦੇਖਦੇ ਨੇ, ਸਿੱਖਿਆ ਦਾ ਅਸਲ ਦੇ ਵਿੱਚ ਮਾਡਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਜਿਹੜਾ ਸਾਡਾ ਸਿੱਖਿਆ ਦਾ ਮਾਡਲ ਹੁਣ ਚੱਲ ਰਿਹਾ ਕੀ ਉਹ ਸਾਨੂੰ ਉਸ ਮਨੁੱਖਤਾ ਦੇ ਪਾਸੇ ਲਿਜਾ ਰਿਹਾ ਜਿਸ ਮਨੁੱਖਤਾ ਦੀ ਗੱਲ ਪਾਲੀਓ ਫਰੇਰੋ ਕਰਦਾ ਆਪਣੀ ਕਿਤਾਬ ਦੇ ਵਿੱਚ। ਇਹਨਾਂ ਸਾਰੇ ਵਿਸ਼ਿਆਂ ਦੇ ਉੱਤੇ ਗੱਲਬਾਤ ਸਾਡੇ ਨਾਲ ਅੱਜ ਡਾਕਟਰ ਸੁਸ਼ੀਲ ਕੁਮਾਰ ਜੀ ਕਰਨਗੇ, ਕਿਉਂਕਿ ਉਹਨਾਂ ਨੇ ਇਸ ਕਿਤਾਬ ਦਾ ਅਨੁਵਾਦ ਕੀਤਾ, ਇਸ ਕਿਤਾਬ ਦੇ ਵਿਚਾਰ
ਸਾਡੇ ਆਸੇ ਪਾਸੇ ਦੇ ਵਰਤਾਰੇ ਨੂੰ, ਸਾਡੀ ਸਿੱਖਿਆ ਦੇ ਮਾਡਲ ਨੂੰ ਕਿਸ ਤਰ੍ਹਾਂ ਸਮਝਿਆ, ਇਹਨਾਂ ਸਾਰੇ ਵਿਸ਼ਿਆਂ ਦੇ ਉੱਤੇ ਉਹ ਗੱਲਬਾਤ ਅੱਜ ਸਾਡੇ ਨਾਲ ਸਾਂਝੀ ਕਰਨਗੇ। ਲੈਕਚਰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਾਡੇ ਸਰੋਤਿਆਂ ਨੂੰ ਦੋ ਬੇਨਤੀਆਂ ਕਰਾਂਗਾ। ਜਿਹੜੇ ਦੋਸਤ ਸਾਨੂੰ ਦੇਖ ਰਹੇ ਨੇ, ਪਲੀਜ਼ ਉਹ ਇਸ ਲੈਕਚਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣ ਤਾਂ ਕਿ ਬਾਕੀ ਦੋਸਤ ਵੀ ਸਾਡੇ ਨਾਲ ਆ ਜਾਣ। ਦੂਸਰਾ, ਇਸ ਲੈਕਚਰ ਦੇ ਪ੍ਰਤੀ ਸਾਡੇ ਸਰੋਤਿਆਂ ਦੇ ਜਿਹੜੇ ਸਵਾਲ ਹੋਣਗੇ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਛੱਡੀ ਜਾਣ। ਅਖੀਰ ਦੇ ਵਿੱਚ ਸਵਾਲ ਜਵਾਬ ਸੈਸ਼ਨ ਦੇ ਵਿੱਚ ਅਸੀਂ ਉਹਨਾਂ ਸਵਾਲਾਂ ਦੇ ਜਵਾਬ ਡਾਕਟਰ ਸੁਸ਼ੀਲ ਕੁਮਾਰ ਜੀ ਤੋਂ ਲਵਾਂਗੇ। ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਡਾਕਟਰ ਸੁਸ਼ੀਲ ਕੁਮਾਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਅੱਜ ਦੇ ਵਿਸ਼ੇ ਦੇ ਉੱਤੇ ਦੱਬੇ ਕੁਚਲਿਆਂ ਦਾ ਸਿੱਖਿਆ ਸ਼ਾਸਤਰ ਇਸ ਵਿਸ਼ੇ ਦੇ ਉੱਤੇ ਸਾਡੇ ਸਰੋਤਿਆਂ ਨਾਲ ਆਪਣੇ ਵਿਚਾਰ ਸਾਂਝੇ ਕਰਨ। ਡਾਕਟਰ ਸੁਸ਼ੀਲ ਕੁਮਾਰ ਜੀ, ਸਕਰੀਨ ਤੁਹਾਡੇ ਕੋਲ ਹੈ, ਤੁਸੀਂ ਆਪਣੇ ਵਿਚਾਰ ਸਾਂਝੇ ਕਰੋ, ਅਸੀਂ ਅਖੀਰ ਤੇ ਸਵਾਲ ਜਵਾਬ ਸੈਸ਼ਨ ਦੇ ਵਿੱਚ ਤੁਹਾਡੇ ਨਾਲ ਮਿਲਾਂਗੇ। ਡਾਕਟਰ ਸੁਸ਼ੀਲ ਕੁਮਾਰ ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਲਖਵੀਰ ਜੀ, ਔਰ ਮੈਂ ਸ਼ੁਕਰਗੁਜ਼ਾਰ ਹਾਂ ਸਭ ਤੋਂ ਪਹਿਲਾਂ ਤਾਂ ਪ੍ਰਿੰਸੀਪਲ ਸਾਹਿਬ ਦਾ ਤੇ ਤੁਹਾਡੇ ਸਾਰੇ ਵਿਦਿਆਰਥੀਆਂ ਦਾ, ਸਾਰੇ ਦੋਸਤਾਂ ਦਾ, ਸਾਰੇ ਕੁਲੀਗਸ ਦਾ ਤੇ ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਦਾ ਕਿ ਮੈਨੂੰ ਮੌਕਾ ਦਿੱਤਾ ਆਪਣੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਦਾ। ਔਰ ਬੜਾ ਚੰਗੀ ਤੁਸੀਂ ਮੇਰੀ ਇੰਟਰੋਡਕਸ਼ਨ ਵੀ ਦਿੱਤੀ, ਕਿਉਂਕਿ ਅਸੀਂ ਲੋਕ ਲਖਵਿੰਦਰ ਗਿੱਲ ਹੋਇਆ, ਲਖਵੀਰ ਹੋਇਆ, ਅਸੀਂ ਦੋਸਤ ਹਾਂ, ਇਸ ਕਰਕੇ ਦੋਸਤਾਂ ਨੂੰ ਦੋਸਤ ਹਮੇਸ਼ਾ ਚੰਗੇ ਲੱਗਦੇ ਨੇ, ਥੋੜਾ ਇਸ ਕਰਕੇ ਵੀ ਮੇਰੀ ਇੰਟਰੋਡਕਸ਼ਨ ਇਹਨਾਂ ਨੇ ਇੰਨੀ ਲੈਬੋਰੇਟ ਵਿੱਚ ਦਿੱਤੀ ਤੇ ਬੜਾ ਵਧੀਆ ਵੀ ਲੱਗ ਰਿਹਾ, ਕਿਉਂਕਿ ਇਸ ਪਲੇਟਫਾਰਮ ਤੋਂ ਜਿੱਥੋਂ ਹਰਬੰਸ ਮੁਖੀਆ ਜੀ ਬੋਲ ਕੇ ਗਏ ਹੋਣ, ਨਿਵੇਦਿਤਾ ਮੈਨਨ ਬੋਲ ਕੇ ਗਏ ਹੋਣ, ਮਨਜ਼ੂਰ ਏਜਾਜ਼ ਬੋਲ ਕੇ ਗਏ ਹੋਣ, ਅਦਿੱਤਿਆ ਨਿਗਮ ਜੀ ਆਏ ਹੋਣ ਤੇ ਹੋਰ ਕਿੰਨੇ ਹੀ ਮਤਲਬ ਨੰਬਰਲੈਸ ਜਿਹੜੇ ਸਕਾਲਰ ਬੋਲ ਕੇ ਗਏ ਹੋਣ, ਤੇ ਤੁਸੀਂ ਮੈਨੂੰ ਇਹ ਉਸੇ ਪਲੇਟਫਾਰਮ ਤੋਂ ਬੋਲਣ ਦਾ ਮੌਕਾ ਦਿੱਤਾ, ਥੋੜੀ ਝਿਜਕ ਵੀ ਹੈ ਤੇ ਲੇਕਿਨ ਬੜਾ ਚੰਗਾ ਵੀ ਲੱਗ ਰਿਹਾ ਬੋਲਦੇ ਹੋਏ ਤੇ ਬੜਾ ਵਧੀਆ। ਤੁਸੀਂ ਇੱਕ ਲੰਬੇ ਟਾਈਮ ਤੋਂ ਇਹ ਚੀਜ਼ ਚਲਾਈ, ਇਹ 29ਵਾਂ ਜਾਂ 31ਵਾਂ ਲੈਕਚਰ ਹੈ ਤੇ ਤੁਸੀਂ ਇੰਨਾ ਲੰਬੇ ਸਮੇਂ ਤੋਂ ਇਹ ਚਲਾ ਰਹੇ ਹੋ, ਔਰ ਜਿਹੜਾ ਪਿੱਛੇ ਜੇ ਟਾਈਮ ਸੀਗਾ ਉਹ ਬੜਾ ਮਤਲਬ ਇਟ ਵਾਜ਼ ਵੈਰੀ ਡਿਫੀਕਲਟ ਟਾਈਮ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕੋਵਿਡ ਦਾ ਜਿਹੜਾ ਸੀਗਾ ਕ੍ਰਾਈਸਿਸ ਸੀਗਾ। ਲੇਕਿਨ ਮੈਨੂੰ ਬੜਾ ਮਾਣ ਵੀ ਹੈ ਕਿ ਸਾਡੇ ਦੋਸਤ ਲਖਵੀਰ ਨੇ ਉਹ ਕੰਮ ਕਰਕੇ ਦਿਖਾਇਆ ਜੋ ਵੱਡੇ ਵੱਡੇ ਇੰਸਟੀਟਿਊਟ ਜਾਂ ਅਕੈਡਮੀਜ਼ ਜਾਂ ਯੂਨੀਵਰਸਿਟੀਆਂ ਉਸ ਸ਼ਿੱਦਤ ਨਾਲ ਨਹੀਂ ਕਰ ਸਕੀਆਂ ਜੋ ਜੋ ਸਾਡੇ ਦੋਸਤ ਨੇ ਕਰਕੇ ਦਿਖਾਇਆ। ਔਰ ਇਹ ਬੜਾ ਵੱਡਾ ਕੰਮ ਹੈ ਉਹਨਾਂ ਦਾ ਕਿ ਲਗਾਤਾਰ ਇੱਕ ਡਿਜੀਟਲ ਆਰਕਾਈਵ ਇਕੱਠੇ ਕਰਨਾ, ਤੇ ਇਸ ਕਰਕੇ ਬਹੁਤ ਖੁਸ਼ੀ ਔਰ ਬੜਾ ਮਾਣ ਵੀ ਹੈ। ਤੇ ਦੋਸਤੋ, ਅੱਜ ਮੈਂ ਜਿਹੜੀ ਆਪਣੀ ਗੱਲਬਾਤ ਹੈ ਉਹ ਦੋ ਹਿੱਸਿਆਂ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕਰੂੰਗਾ। ਇੱਕ ਤਾਂ ਜਿਹੜੀ ਹੈਗੀ ਹੈ ਪਹਿਲੇ ਹਿੱਸੇ ਦੇ ਵਿੱਚ ਤਾਂ ਮੈਂ ਇੱਕ ਇਸ ਗੱਲ ਨੂੰ ਰੱਖਣ ਦੀ ਕੋਸ਼ਿਸ਼ ਕਰੂੰਗਾ ਕਿ ਪੈਡਾਗੋਜੀ ਦਾ ਜਿਹੜਾ ਪੈਡਾਗੋਜੀ ਬਾਰੇ ਗੱਲ ਕਰਨ ਦਾ ਪ੍ਰਸੰਗ ਕੀ ਹੈ, ਜਾਂ ਇਸ ਦੀ ਗੱਲ ਕਰਨਾ ਕਿਉਂ ਜ਼ਰੂਰੀ ਹੈ, ਔਰ ਇਹਦਾ ਥੋੜਾ ਜਿਹਾ ਕਲੋਨੀਅਲ ਹਿਸਟਰੀ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਸਾਡੇ ਮਤਲਬ ਇੰਡੀਅਨ ਜਾਂ ਪੰਜਾਬ ਦੇ ਕੰਟੈਕਸਟ ਤੋਂ ਕੀ ਜਿਹੜਾ ਇਸਦਾ ਸੰਦਰਭ ਹੈਗਾ, ਇਸ ਇੱਕ ਪਾਰਟ ਦੇ ਵਿੱਚ ਮੈਂ ਗੱਲ ਕਰੂੰਗਾ। ਔਰ ਦੂਸਰੇ ਹਿੱਸੇ ਦੇ ਵਿੱਚ ਜਿਵੇਂ ਕਿ ਲਖਵੀਰ ਜੀ ਨੇ ਦੱਸਿਆ ਕਿ ਜਿਹੜੀ ਜਿਹੜੀ ਪੈਡਾਗੋਜੀ ਆਫ ਦਾ ਓਪਰੈਸਡ ਕਿਤਾਬ ਹੈ ਜਿਹੜੀ ਕਿ ਪਾਲੋ ਫਰੇਰੇ ਨੇ, ਜੋ ਕਿ ਬ੍ਰਾਜ਼ੀਲ ਦੇ ਵਿਦਵਾਨ ਨੇ, ਬ੍ਰਾਜ਼ੀਲ ਚ ਉਹਨਾਂ ਨੇ ਕੁਛ ਤਜਰਬੇ ਕੀਤੇ ਐਜੂਕੇਸ਼ਨ ਨੂੰ ਲੈ ਕੇ, ਉਸ ਦੇ ਆਧਾਰਿਤ ਲਿਖੀ ਹੈ, ਜਿਹੜੀ ਕਿਤੇ ਨਾ ਕਿਤੇ ਉਹ ਸਾਡੇ ਇੰਡੀਅਨ ਜਾਂ ਪੰਜਾਬ ਦੇ ਕੰਟੈਕਸਟ ਨਾਲ ਵੀ ਮਿਲਦੇ ਜੁਲਦੇ ਨੇ। ਔਰ ਇਹ ਇੱਥੇ ਮੈਂ ਜ਼ਰੂਰ ਨਾਮ ਲੈਣਾ ਚਾਹੂੰਗਾ ਕਿ ਮੇਰੇ ਨਾਲ ਜਿਹੜੇ ਜਿਸ ਨਾਲ ਮੈਂ ਮਿਲ ਕੇ ਕੰਮ ਕੀਤੀ ਹੈ, ਉਹ ਬਹੁਤ ਹੀ ਮੇਰਾ ਜਿਹੜਾ ਮਤਲਬ ਹਾਰਡ ਵਰਕਿੰਗ ਵਿਦਿਆਰਥੀ ਹੈ, ਰਿਸਰਚਰ ਹੈ, ਅਮਰਦੀਪ, ਉਹ ਅਸੀਂ ਮੈਂ ਉਸ ਨਾਲ ਮਿਲ ਕੇ ਇਹ ਕਿਤਾਬ ਦਾ ਜਿਹੜਾ ਅਨੁਵਾਦ ਕੀਤਾ, ਜਿਹੜਾ ਤੁਸੀਂ ਜ਼ਿਕਰ ਵੀ ਕੀਤਾ, ਦੂਸਰਾ ਅਧਿਆਪਕ ਦੇ ਤੌਰ ਤੇ ਛਪੀ ਹੈ ਚੇਤਨਾ ਪ੍ਰਕਾਸ਼ਨ ਵੱਲੋਂ, ਉਸ ਦਾ ਕੁਛ ਪਾਰਟ ਹਜੇ ਪੂਰੀ ਕਿਤਾਬ ਦਾ ਹਜੇ ਉਹ ਆਣੀ ਬਾਕੀ ਹੈ। ਤੇ ਇਸ ਤਰ੍ਹਾਂ ਮੈਂ ਇਹਨੂੰ ਦੋ ਹਿੱਸਿਆਂ ਚ ਵੰਡਣ ਦੀ ਕੋਸ਼ਿਸ਼ ਕੀਤੀ ਹੈ। ਔਰ ਆਪਾਂ ਸ਼ੁਰੂ ਕਰਦੇ ਹਾਂ, ਕਿਉਂਕਿ ਦੇਖੋ ਚਾਹੇ ਕਹਿ ਰਹੇ ਹਾਂ ਕਿ ਅਸੀਂ 21ਵੀਂ ਸਦੀ ਚ ਪਹੁੰਚ ਗਏ, ਸਾਇੰਸ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ, ਅਸੀਂ ਚੰਦ ਤੇ ਪਹੁੰਚ ਗਏ, ਅਸੀਂ ਦੁਨੀਆ ਦੀ ਸਭ ਤੋਂ ਵੱਡੀ ਡੈਮੋਕਰੇਸੀ ਹਾਂ, ਪਰ ਸੱਚੀ ਗੱਲ ਤਾਂ ਇਹ ਹੈ ਕਿ ਸਾਡਾ ਸਮਾਜ ਹਜੇ ਵੀ ਫਾਸੀਵਾਦੀ ਤਾਕਤਾਂ ਨਾਲ ਜੂਝ ਰਿਹਾ ਹੈ, ਔਰ ਸਾਡੇ
ਜਿਹੜਾ ਕਮਿਊਨਲ ਡਿਸਹਾਰਮਨੀ ਹੈ, ਨਫ਼ਰਤ ਚਾਰੇ ਪਾਸੇ ਦੇਖਣ ਨੂੰ ਮਿਲਦੀ ਹੈ, ਔਰ ਆਰਥਿਕ ਜਿਹੜਾ ਮੰਦਵਾੜੇ ਦਾ ਹਾਲ ਹੈ, ਨੌਕਰੀਆਂ ਜਾ ਰਹੀਆਂ ਨੇ, ਬਹੁਤ ਸਾਰੀ ਬੇਰੁਜ਼ਗਾਰੀ ਹੈ, ਔਰ ਜੈਂਡਰ ਇਸ਼ੂਜ਼ ਤੋਂ ਧਰਮ ਨੂੰ ਲੈ ਕੇ, ਰੈਜੀਮੈਂਟਡ ਰਿਲੀਜਨ ਨੂੰ ਲੈ ਕੇ ਖਾਸ ਕਰ ਬਹੁਤ ਸਾਰਾ ਕੁਛ ਦੇਖਣ ਨੂੰ ਮਿਲ ਰਿਹਾ ਹੈ, ਔਰ ਜਿਹੜਾ ਡਰੱਗ ਅਡਿਕਸ਼ਨ ਹੈ ਸਾਡੇ ਸਮਾਜ ਦੇ ਵਿੱਚ, ਔਰ ਕੁਛ ਲੋਕ ਇਸ ਨੂੰ ਇੰਟਲੈਕਚੁਅਲ ਬੈਂਕਰਪਸੀ ਜਾਂ ਬੌਧਿਕ ਕੰਗਾਲੀ ਦਾ ਨਾਮ ਵੀ ਲੈਂਦੇ ਨੇ, ਔਰ ਹੋਰ ਸਭ ਬਹੁਤ ਸਾਰੀਆਂ ਚੀਜ਼ਾਂ ਸਾਡੇ ਸਮਾਜ ਦੇ ਵਿੱਚ ਜੋ ਘਟ ਰਹੀਆਂ ਨੇ। ਔਰ ਮੈਂ ਇਸ ਗੱਲ ਨੂੰ ਅੰਡਰਲਾਈਨ ਕਰਨਾ ਚਾਹਣਾ ਔਰ ਜ਼ੋਰ ਦੇ ਕੇ ਕਹਿਣਾ ਚਾਹਣਾ ਕਿ ਇਹ ਸਾਰੀਆਂ ਚੀਜ਼ਾਂ ਡਾਇਰੈਕਟਲੀ ਔਰ ਇਨਡਾਇਰੈਕਟਲੀ ਇਹ ਪੈਡਾਗੋਜੀ ਦੇ ਸਵਾਲ ਨਾਲ ਜੁੜੀਆਂ ਹੋਈਆਂ ਨੇ। ਮੇਰੇ ਖਿਆਲ ਪੈਡਾਗੋਜੀ ਦੀ ਗੱਲ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੀ ਸਿੱਖਿਆ ਜਿਸਦਾ ਕਿ ਮਕਸਦ ਸੀ ਕਿ ਅਸੀਂ ਇੱਕ ਚੰਗਾ ਬਿਹਤਰ ਸਮਾਜ ਬਣਾ ਸਕੀਏ, ਸਾਡੀ ਸਿੱਖਿਆ ਸਾਡੇ ਸਮਾਜ ਨੂੰ ਔਰਤਾਂ ਲਈ, ਬੱਚਿਆਂ ਲਈ ਤੇ ਹੋਰ ਜਿਹੜੇ ਮਾਰਜਨਲਾਈਜ਼ਡ ਸੈਕਸ਼ਨ ਨੇ ਸੋਸਾਇਟੀ ਦੇ, ਉਹਨਾਂ ਲਈ ਕੋਈ ਬਹੁਤ ਸੁਖਾਵਾਂ ਨਹੀਂ ਬਣਾ ਸਕੀ। ਇਸ ਕਰਕੇ ਇਸ ਦੀ ਲਗਾਤਾਰ ਗੱਲ ਕਰਨੀ ਜਿਹੜੀ ਹੈ ਕਿ ਬਹੁਤ ਲਾਜ਼ਮੀ ਹੈ। ਔਰ ਹੁਣੇ ਜਿਹੀ ਮੇਰੇ ਕੁਲੀਗ ਦੀ, ਮੇਰੇ ਦੋਸਤ ਦੀ, ਡਾਕਟਰ ਬਲਦੇਵ ਸਿੰਘ ਸ਼ੇਰਗਿੱਲ ਦੀ ਕਿਤਾਬ ਆਈ ਹੈ ਖੇਤੀ ਕਾਨੂੰਨ, ਮੰਡੀ ਤੋਂ ਮਹਾਂਮੰਡੀ ਤੱਕ ਦਾ ਸਫ਼ਰ, ਉਹਨਾਂ ਨੇ ਬੜੇ ਡਿਟੇਲ 'ਚ ਬੜੇ ਖੁਲਾਸੇ ਕੀਤੇ ਨੇ। ਉਹ ਕਹਿੰਦੇ ਕਿ ਜੋ ਅੱਜ ਕਿਸਾਨ ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਨੇ, ਉਹ ਅੱਜ ਤਾਂ 3 ਕਾਨੂੰਨ ਆਏ, ਉਸ ਨਾਲ ਸਾਰੇ ਲੋਕ ਉੱਥੇ ਇਕੱਠੇ ਹੋਏ, ਲੇਕਿਨ ਇਹ ਕਾਨੂੰਨਾਂ ਦੀ ਜਿਹੜੀ ਬੁਨਿਆਦ ਹੈ ਜਾਂ ਮੁੱਢ ਹੈ, ਉਹ ਬਹੁਤ ਪਹਿਲਾਂ ਤੋਂ ਹੀ ਬੰਨਣਾ ਸ਼ੁਰੂ ਹੋ ਗਿਆ ਸੀਗਾ। ਉਹਨਾਂ ਨੇ ਕੁਛ ਚੀਜ਼ਾਂ ਦਾ, ਕੁਛ ਜਿਹੜੇ ਜਿਵੇਂ ਐਲ ਕੇ ਝਾ ਕਮੇਟੀ, ਸ਼ੰਕਰ ਲਾਲ ਗੁਰੂ ਕਮੇਟੀ, ਜਿਹੜੀ ਕਿ 2000 ਦੇ ਵਿੱਚ ਸਵਾਮੀਨਾਥਨ ਰਿਪੋਰਟ, ਜਿਹੜੀਆਂ ਹੋਰ ਬਹੁਤ ਸਾਰੀਆਂ ਰਿਪੋਰਟਸ ਦੀ ਗੱਲ ਕੀਤੀ, ਜਿਨ੍ਹਾਂ ਨੇ ਕਿ ਓਪਨ ਮਾਰਕੀਟ ਨੂੰ ਤੇ ਪ੍ਰਾਈਵੇਟ ਇੰਟਰਵੈਂਸ਼ਨ ਦੀ ਜਿਨ੍ਹਾਂ ਨੇ ਪ੍ਰੋੜਤਾ ਕੀਤੀ ਸੀ, ਉਹ ਕਹਿੰਦੇ ਨੇ ਕਿ ਜਿਹੜੀ ਇਹ ਗੱਲ ਇੱਥੇ ਪਹੁੰਚੀ ਹੈ, ਇਹ ਸ਼ਾਇਦ ਇੱਥੋਂ ਤੱਕ ਨਾ ਪਹੁੰਚਦੀ ਜੇ ਕਿਤੇ ਬਹੁਤ ਪਹਿਲਾਂ ਜਿਹੜੀਆਂ ਕਿ ਕਮੇਟੀਆਂ 1960 ਤੋਂ 1991 ਤੋਂ ਸ਼ੁਰੂ ਹੋ ਗਈਆਂ ਸੀਗੀਆਂ ਬਣਨੀਆਂ, ਜਿਨ੍ਹਾਂ ਨੇ ਕਿ ਇਸ ਕਾਨੂੰਨਾਂ ਦੀ ਬੁਨਿਆਦ ਤਿਆਰ ਕੀਤੀ। ਜੇ ਕਿਤੇ ਸਾਡੇ ਅਰਥ ਸ਼ਾਸਤਰੀਆਂ, ਬੁੱਧੀਜੀਵੀਆਂ ਨੇ ਇਸ ਨੂੰ ਸਮਝਿਆ ਜਾਂ ਇਸ ਨੂੰ ਸਮਝਾਇਆ ਹੁੰਦਾ ਕਿਸਾਨਾਂ ਤੱਕ ਕਿ ਇਹ ਇਹ ਅੱਗੇ ਇਹ ਲੀਡ ਕਿੱਥੋਂ ਤੱਕ ਕਰ ਰਹੀਆਂ ਨੇ, ਤਾਂ ਇਹ ਉਹ ਕਹਿੰਦੇ ਨੇ ਡਾਕਟਰ ਬਲਦੇਵ ਕਿ ਇਹ ਸਾਰਾ ਜੋ ਅੱਜ ਲੋਕ ਬੈਠੇ ਨੇ, ਇੰਨੇ ਲੋਕ ਆਪਣੇ ਸ਼ਹੀਦ ਹੋ ਗਏ, ਵੀ ਕਿਤੇ ਨਾ ਕਿਤੇ ਸਾਡੀ ਸਿੱਖਿਆ ਦਾ ਵੱਡਾ ਰੌਲ ਹੈ, ਸਾਡੇ ਸਿੱਖਿਆ ਸ਼ਾਸਤਰੀਆਂ ਦਾ ਇਹਦੇ ਵਿੱਚ ਉਹ ਅਸੀਂ ਜਿਹੜਾ ਰੋਲ ਸੀਗਾ ਉਹ ਨਹੀਂ ਨਿਭਾ ਸਕੇ, ਉਹ ਗੱਲ ਪਹੁੰਚਾ ਨਹੀਂ ਸਕੇ। ਤਾਂ ਇਸ ਕਰਕੇ ਇਸ ਦੀ ਗੱਲ ਕਰਨੀ ਮੇਰੇ ਖਿਆਲ ਬਹੁਤ ਲਾਜ਼ਮੀ ਹੈ। ਔਰ ਪਿੱਛੇ ਜੇ ਇੱਕ ਮੇਰੇ ਸਾਡੇ ਹੋਰ ਕੁਲੀਗ ਨੇ ਡਾਕਟਰ ਕੁਲਦੀਪ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਉਹਨਾਂ ਨੇ ਇੱਕ ਮਾਲਵੇ ਦੇ ਵਿੱਚ ਜੋ ਸੁਈਸਾਈਡਸ ਹੋਈਆਂ ਕਿਸਾਨਾਂ ਦੀਆਂ, ਉਹਨਾਂ ਤੇ ਸਟੱਡੀ ਕੀਤੀ, ਔਰ ਉਹ ਉਸ ਦੇ ਵਿੱਚ ਉਹ ਜਦੋਂ ਉਹਨਾਂ ਨੇ ਉਸਦਾ ਡਾਟਾ ਜਾਂ ਉਸਦੀ ਡਿਟੇਲ ਇਕੱਠੀ ਕੀਤੀ, ਤਾਂ ਉਸਦੇ ਵਿੱਚੋਂ ਕੀ ਨਿਕਲਿਆ ਕਿ ਜਿਹੜੀ ਕਿ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਜ਼ਿਆਦਾ ਸੁਈਸਾਈਡਸ ਹੋਈਆਂ ਫਾਰਮਰਸ ਦੀਆਂ, ਉੱਥੇ ਜਿਹੜਾ ਐਜੂਕੇਸ਼ਨ ਸਿਸਟਮ ਸੀ, ਔਰ ਖਾਸ ਕਰ ਮਤਲਬ ਉਸ ਟਾਈਮ ਤੋਂ ਜਦੋਂ ਸੁਈਸਾਈਡ ਹੋਈ ਉਸ ਤੋਂ 30-35 ਸਾਲ ਪਹਿਲਾਂ ਦਾ ਜਿਹੜਾ ਪ੍ਰਾਇਮਰੀ ਐਜੂਕੇਸ਼ਨ ਸਿਸਟਮ ਸੀ ਉਹ ਬਿਲਕੁਲ ਕੋਲੈਪਸ ਸੀਗਾ, ਉੱਥੇ ਟੀਚਰ ਨਹੀਂ ਸੀ, ਸਕੂਲ ਨਹੀਂ ਸੀ, ਤਾਂ ਉਹਨਾਂ ਨੇ ਇੱਕ ਚੀਜ਼ ਜਿਹੜਾ ਉਹਨਾਂ ਦਾ ਆਰਗੂਮੈਂਟ ਸੀਗਾ ਕਿ ਕਿਤੇ ਨਾ ਕਿਤੇ ਐਜੂਕੇਸ਼ਨ ਦਾ ਵੱਡਾ ਇਸ ਦੇ ਵਿੱਚ ਲੈਕ ਜਿਹੜਾ ਰਹਿ ਗਿਆ ਇਹ ਸੁਸਾਈਡਸ ਦੇ ਵਿੱਚ, ਜਿੱਥੇ ਜਿੱਥੇ ਸਕੂਲ ਬਹੁਤ ਚੰਗੇ ਚੱਲੇ, ਜਿੱਥੇ ਟੀਚਰ ਪੂਰੇ ਸੀ, ਜਿੱਥੇ ਸਕੂਲ ਬਹੁਤ ਚੰਗੇ ਚੱਲੇ, ਉੱਥੇ ਉੱਥੇ ਉਹਨਾਂ ਪਿੰਡਾਂ ਦੇ ਵਿੱਚ ਸੁਈਸਾਈਡਸ ਘੱਟ ਹੋਈਆਂ, ਇਸ ਤਰ੍ਹਾਂ ਦਾ ਜਿਹੜਾ ਆਉਂਦਾ। ਔਰ ਉਹਨਾਂ ਨੇ ਲਿਖਿਆ ਕਿ ਜਿਹੜਾ ਜਿੱਥੇ ਜਿਸ ਪਿੰਡ ਦੇ ਵਿੱਚ ਬੇਸਿਕਲੀ ਐਜੂਕੇਸ਼ਨ ਕੋਲੈਪਸ ਕਰ ਗਈ, ਉਹ ਅਲਟੀਮੇਟਲੀ ਉਹ ਪਿੰਡ ਵੀ ਕੋਲੈਪਸ ਕਰ ਗਿਆ ਇਨ ਦਾ ਫਾਰਮ ਆਫ ਸੁਈਸਾਈਡਸ। ਤਾਂ ਇਸ ਤਰ੍ਹਾਂ ਨਾਲ ਇਸ ਦੀ ਗੱਲ ਕਰਨੀ, ਪੈਡਾਗੋਜੀ ਦੀ ਗੱਲ ਕਰਨੀ ਬਹੁਤ ਪ੍ਰਸੰਗਿਕ ਹੈ। ਔਰ ਇੱਕ ਐਰਿਕ ਹੌਬਸਬਾਮ ਹੋਏ ਨੇ, ਹਿਸਟੋਰੀਅਨ ਨੇ ਬਹੁਤ, ਉਹ ਕਹਿੰਦੇ ਨੇ ਕਿ ਜਿਹੜੀ 21st ਸੈਂਚਰੀ ਹੈ ਇਹ ਸੈਂਚਰੀ ਆਫ ਨੌਲੇਜ ਹੈ ਬੇਸਿਕਲੀ। ਜਿਵੇਂ ਉਹ 20th ਸੈਂਚਰੀ ਨੂੰ ਕਹਿੰਦੇ ਨੇ ਕਿ ਦਿਸ ਇਜ਼ ਦਾ ਸੈਂਚਰੀ, ਦਿਸ ਵਾਜ ਦਾ ਸੈਂਚਰੀ ਆਫ ਬਲੱਡ ਸ਼ੈੱਡ,
कि बहुत वर्ल्ड वार होए, किन्ने ही ज्यादा खून खराबे हुए, लेकिन वह 21वीं सदी के शुरू च ही इन्हू कर देंगे ने कि यह नॉलेज की सेंचुरी होगी, सिक्ख्या की, ज्ञान की जिहड़ी सदी होगी। और इस दे विच आपां नूं सारिआं नूं पता ही है कि आर्टिफिशियल इंटैलीजेंस ते होर जिहड़ी इनफॉर्मेशन टैक्नोलॉजी दे नाल जिहड़ा ज्ञान बहुत तेजी नाल प्रोड्यूस होगा और बहुत जिहड़ा बड़ी तेजी नाल दुगुणा चौगुणा हुंदा होया इह ज्ञान अगे जाऊगा। तां इस हवाले नाल जां आपां होर रेफरेंस लईए, जिस तरह 16वीं सदी दे विच बेकन ने कहा सी नॉलेज इज पावर, कि ज्ञान ही सत्ता है, जिस कोले ज्ञान होगी उस कोले ताकत होगी, और इस गल नूं बिल्कुल उल्टांदे हुए फिर फूको ने जिहड़ा 20वीं सदी दे फिलोसफर ने उन्होंने कहा सीगा कि पावर इज नॉलेज, बेसिकली जिसकी जिहड़ी पावर होगी, जिस कोले सत्ता होगी, उस तरह का फिर ज्ञान चलूगा। तो कहने तो भाव यह है कि सिक्ख्या जिहड़ी किस तरह अपने पड़ा दर पड़ा अगे चलती हुई एक बहुत ही जिहड़ी एक कॉम्पलैक्स या एक गुंझलदार फिनोमेन ते पहुंची है, इस ते आपां अगे जिहड़े पालो फ्रेरे दे सिक्ख्या शास्त्र नाल गल करांगे। और रूसो ने बहुत पहला कह दिता सीगा कि जिहड़ा बच्चा है ओह बेशक कुदरत दी सब तो प्यारी देन है, लेकिन जे बच्चे नूं सही सिक्ख्या नहीं मिलेगी तो उहदे विच बहुत सारियां नैगेटिव जिहड़ियां टेंडेंसीज ने वह आ सकदियां ने, उहनां दा जिहड़ा विकास हो सकदा है। इस करके जिहड़े स्कूल खोले गए और इहनां दा बहुत ज्यादा रेफरेंस और बहुत ज्यादा इहनां दी इंपोर्टेंस सीगी। आम तौर ते आपां देखिए सिंपल भाषा दे विच भी आपां कह दिंदे हां कि सिक्ख्या जिहड़ी है साडी तीजा नेत्र हुंदी है और साडे अंदर जो इंटरनल जो पावर्स हुंदियां ने, आत्मिक जो साडियां शक्तियां हुंदियां ने, उहनां नूं उह जिंदा करदी है। और जेकर आपां जे कोई एक प्राप्ति की गल करनी होवे कि 1947 तो बाद साडे पंजाब की की प्राप्ति है, तो मेरे ख्याल एक प्राप्ति कही जा सकती है कि जिस तरह असीं सिक्ख्या नूं एक पूरे कोने ते जां पिंडा पिंडा च मतलब कॉर्नर पहुंचाने कामयाब हुए हैं, एक किस्म की साड़ी प्राप्ति कही जा सकती है। और लेकिन इस नूं आपां ये भी नहीं कि सिक्ख्या नूं कोई एक न्यूट्रल चीज आपां मन के चल सकते हैं, क्योंकि जिस तरह प्रोफेसर लखवीर ने भी जिक्र किया कि सिक्ख्या राजनीति नाल जुड़ी हुंदी है, तो इस गल का जिहड़ा दा खुलासा जां इस गल की जिहड़ा रेफरेंस सानूं एल्थ्यूजर की जिहड़ी किताब है लैनिन एंड अदर एसेज दे विच मिलता है, जिथे ओह कहंदे ने लेनिन एंड फिलोसफी एंड अदर एसेज ओहदी किताब दा नाम सीगा एल्थ्यूजर दी, उस दे विच ओह दो तरह दी जिहड़ी स्टेट दी जिहड़ी एक सुपरस्ट्रक्चर है दो हिस्सों दे विच बणदे ने, कि ओह कहंदे ने एक तां जिहड़ा रिप्रेसिव अपरेटस हुंदा स्टेट दा, जां स्टेट दे दमनकारी संद हुंदे ने सत्ता नूं चलाउण लई, जिवें पुलिस है, फौज, अदालतां, सरकार, प्रशासन ते होर इस तरह दा। ते दूसरा जिहड़ा हुंदा उह उन्ना ही जरूरी बल्कि वध जरूरी हुंदा, उहनां नूं उह आइडियोलॉजिकल स्टेट अपरेटस कहिंदा, विचारधारक स्टेट संद, जिवें उहदे विच रेजिमेंटेड रिलिजन आ गया, राजनीति आ गया, संचार दे साधन आ गए, साहित आ गया, और खास करके जिहड़ी सिक्ख्या आ गई। ਤਾਂ ਇਸ ਤਰ੍ਹਾਂ ਨਾਲ ਉਹ ਕਹਿੰਦਾ ਕਿ ਜਿਹੜੀ ਐਜੂਕੇਸ਼ਨ ਹੈ ਉਹ ਵੀ ਇੱਕ ਮਤਲਬ ਇਟ ਇਜ਼ ਐਨ ਅਪਰੇਟਸ ਆਫ ਦਾ ਸਟੇਟ, ਉਹ ਇੱਕ ਸੰਦ ਹੈ। ਔਰ ਇਸ ਤਰ੍ਹਾਂ ਨਾਲ ਇਸ ਜਿਹੜੀ ਆਪਾਂ ਸਾਰੀ ਸਿੱਖਿਆ ਦੀ ਪੈਡਾਗੋਜੀ ਦੀ ਗੱਲ ਕਰਨਾ ਮੇਰੇ ਖਿਆਲ ਬਹੁਤ ਲਾਜ਼ਮੀ ਹੈ, ਇਸ 'ਤੇ ਵਾਰ ਵਾਰ ਗੱਲਬਾਤ ਹੋਣੀ ਚਾਹੀਦੀ ਹੈ। ਔਰ ਇਸ ਨੂੰ ਆਪਾਂ ਸ਼ੁਰੂ ਕਰਦੇ ਹਾਂ ਪਹਿਲੇ ਹਿੱਸੇ ਤੋਂ ਕਿ ਇਸ ਦਾ ਇਤਿਹਾਸ ਜਾਣਨ ਦੀ, ਤਾਂ ਕਿ ਆਪਾਂ ਇੰਡੀਅਨ ਕੰਟੈਕਸਟ ਦੇ ਵਿੱਚ ਥੋੜਾ ਜਿਹਾ ਇਸ ਨੂੰ ਲਿਜਾ ਸਕੀਏ ਔਰ ਫਿਰ ਅੱਗੇ ਜਾ ਕੇ ਇਸ ਨੂੰ ਪੰਜਾਬ ਦੇ ਕੰਟੈਕਸਟ 'ਚ ਆਪਾਂ ਲੈ ਕੇ ਆ ਸਕੀਏ, ਔਰ ਦੂਜੇ ਪਾਰਟ ਜਿਹੜਾ ਪਾਲੋ ਫਰੇਰੇ ਹੈ ਉਸਦੀ ਗੱਲ ਕਰ ਸਕੀਏ। ਪਹਿਲਾ ਜਿਹੜਾ ਉਸਦਾ ਆਪਾਂ ਕਰਦੇ ਹਾਂ ਕਲੋਨੀਅਲ ਟਾਈਮ ਤੋਂ ਆਪਾਂ ਗੱਲ ਕਰਦੇ ਹਾਂ ਕਿ ਕਲੋਨੀਅਲ ਜਿਹੜਾ ਐਜੂਕੇਸ਼ਨ ਸਿਸਟਮ ਸੀਗਾ ਸਾਡੇ ਸਾਡੇ ਕੰਟਰੀ ਦਾ, ਔਰ ਉਸ ਦੇ ਰੈਫਰੈਂਸ ਨਾਲ ਜਾਂ ਅੱਜ ਤੱਕ ਦਾ ਜਿਹੜਾ ਹੈਗਾ ਉਸਦੇ ਰੈਫਰੈਂਸ ਨਾਲ ਸਟੇਟ ਦਾ ਕੀ ਕਰੈਕਟਰ ਰਿਹਾ, ਸਟੇਟ ਦਾ ਕੀ ਰੁਝਾਨ ਰਿਹਾ ਐਜੂਕੇਸ਼ਨ ਨੂੰ ਲੈ ਕੇ।
ਇੱਕ ਤਾਂ ਆਪਾਂ ਸਭ ਤੋਂ ਪਹਿਲਾਂ ਆਪਣਾ 1835 ਦੇ ਵਿੱਚ ਜਿਹੜਾ ਮਕੌਲੇ ਦਾ ਜਿਹੜਾ ਉਹਨਾਂ ਨੇ ਮਿਨਟਸ ਆਫ ਐਜੂਕੇਸ਼ਨ ਪੇਸ਼ ਕੀਤੇ, ਉਹਦੇ ਵਿੱਚ ਉਹ ਉਹੀ ਗੱਲ ਕਰਦੇ ਨੇ ਕਿ ਬੜੇ ਜਿਹੜੇ ਲੈਕ ਆਫ ਰਿਸੋਰਸਿਸ ਨੇ ਸਾਡੇ ਕੋਲੇ, ਔਰ ਅਸੀਂ ਇਸ ਕਰਕੇ ਜਿਹੜੀ ਐਜੂਕੇਸ਼ਨ ਨੂੰ ਪੂਰੀ ਦੁਨੀਆ ਜਾਂ ਸੋਰੀ ਪੂਰੀ ਪੂਰੇ ਭਾਰਤ ਤੱਕ ਅਸੀਂ ਇਸ ਨੂੰ ਨਹੀਂ ਲੈ ਕੇ ਜਾ ਸਕਦੇ, ਇਸ ਕਰਕੇ ਕੁਛ ਪੋਕਿਟਸ ਦੇ ਵਿੱਚ ਅਸੀਂ ਇਸ ਨੂੰ ਲੈ ਕੇ ਜਾਵਾਂਗੇ, ਤਾਂ ਕਿ ਬੇਸਿਕਲੀ ਉਹਨਾਂ ਦਾ ਮਕਸਦ ਸੀਗਾ ਜਿਹੜਾ ਕਿ ਕੁਛ ਕਲਰਕ ਪੈਦਾ ਕੀਤੇ ਜਾ ਸਕਣ, ਜਾਂ ਅਗਰ ਦੂਸਰੇ ਸ਼ਬਦਾਂ ਚ ਕਹਿਣਾ ਹੋਵੇ ਤਾਂ ਕੁਛ ਅੰਗਰੇਜ਼ ਭਗਤ ਪੈਦਾ ਕੀਤੇ ਜਾ ਸਕਣ, ਕੁਛ ਉਹਨਾਂ ਦਾ ਜਿਹੜਾ ਕੰਮ ਕਰ ਸਕਣ, ਉਹਨਾਂ ਦਾ ਐਡਮਿਨਿਸਟ੍ਰੇਸ਼ਨ ਦੇ ਵਿੱਚ ਉਹਨਾਂ ਦੀ ਹੈਲਪ ਕਰ ਸਕਣ। ਤਾਂ ਇਸ ਤਰ੍ਹਾਂ ਨਾਲ ਲੈ ਕੇ ਉਹਨਾਂ ਨੇ ਐਜੂਕੇਸ਼ਨ ਦਾ ਜਿਹੜਾ ਇੱਕ ਸ਼ੁਰੂਆਤ ਹੁੰਦੀ ਹੈ, ਜਾਂ ਜਿਹੜਾ ਉਸ ਟਾਈਮ ਤੇ ਬ੍ਰਿਟਿਸ਼ ਇੰਡੀਅਨ ਗਵਰਨਮੈਂਟ ਸੀਗੀ ਉਹ ਇਸ ਚੀਜ਼ ਨੂੰ ਲੈ ਕੇ ਸੈਂਟਰ ਚ ਲੈ ਕੇ ਘੁੱਟਦੀ ਹੈ। ਤੇ ਆਪਾਂ ਇਸ ਨੂੰ ਅਗਰ ਅੱਜ ਦੇ ਉਸ ਨਾਲ ਦੇਖਣਾ ਹੋਵੇ ਤਾਂ ਅੱਜ ਵੀ ਕੋਈ ਚੀਜ਼ਾਂ ਕਿੰਨੀਆਂ ਫਰਕ ਪਈਆਂ ਨੇ। ਅੱਜ ਵੀ ਹਮੇਸ਼ਾ ਲੈਕ ਆਫ ਰਿਸੋਰਸਿਸ ਦਾ ਰੋਣਾ ਰੋਇਆ ਜਾਂਦਾ ਹੈ ਕਿ ਨਹੀਂ ਜੀ ਅਸੀਂ ਸਾਡੇ ਕੋਲ ਰਿਸੋਰਸਿਸ ਨਹੀਂ ਹੈਗੇ ਐਜੂਕੇਸ਼ਨ ਨੂੰ ਲੈ ਕੇ, ਔਰ ਜਿਸ ਤਰ੍ਹਾਂ ਮਕੌਲੇ ਕਹਿੰਦਾ ਸੀ ਕਿ ਆਪਾਂ ਤਾਂ ਕਲਰਕ ਪੈਦਾ ਕਰਨੇ ਆ, ਲੇਕਿਨ ਅੱਜ ਜਿਹੜੇ ਐਜੂਕੇਸ਼ਨ ਦੇ ਜਿਹੜੇ ਜਿਹੜੀਆਂ ਸੰਸਥਾਵਾਂ ਨੇ ਉਹ ਕੀ ਕਰ ਰਹੀਆਂ ਨੇ, ਔਰ ਜੋ ਆਪਣੀਆਂ ਬੜੀਆਂ ਹਾਈ ਮਤਲਬ ਹਾਇਰ ਐਜੂਕੇਸ਼ਨ ਨੂੰ ਲੈ ਕੇ ਖਾਸ ਕਰ ਪ੍ਰੈਸਟੀਜੀਅਸ ਵੀ ਨੇ ਔਰ ਬਹੁਤ ਮਸ਼ਹੂਰ ਨੇ, IITs IIM ਬੇਸਿਕਲੀ ਬਹੁਤ ਜ਼ਿਆਦਾਤਰ ਜਿਹੜੇ ਉਹਨਾਂ ਚੋਂ ਲੋਕ ਤਾਂ ਉਹੀ ਪੈਦਾ ਹੋ ਰਹੇ ਨੇ ਕਿ ਉਹ ਕਿਸ ਤਰ੍ਹਾਂ ਜਿਹੜੇ ਉਸ ਟਾਈਮ ਅੰਗਰੇਜ਼ਾਂ ਦੇ ਟਾਈਮ ਉਹ ਅੰਗਰੇਜ਼ਾਂ ਦੀ ਮਦਦ ਕਰਦੇ ਸੀ, ਇੰਪੀਰੀਅਲ ਪਾਵਰਸ ਦੀ ਮਦਦ ਕਰਦੇ ਸੀ, ਤੇ ਅੱਜ ਉਹ ਕਾਰਪੋਰੇਟ ਹਾਊਸਿਸ ਨੇ ਜਿਹੜੇ ਮਲਟੀਨੈਸ਼ਨਲ ਕੰਪਨੀਸ ਨੇ ਉਹਨਾਂ ਦਾ ਉਹਨਾਂ ਲਈ ਕੰਮ ਕਰਦੇ ਨੇ, ਤਾਂ ਕਿ ਉਹ ਟ੍ਰੇਨਿੰਗ ਲੈਣ ਤੇ ਉਹਨਾਂ ਦੇ ਮੁਨਾਫੇ ਨੂੰ ਦੁੱਗਣਾ ਚੌਗਣਾ ਕਰਨ ਦੇ ਵਿੱਚ ਜੁਟ ਜਾਣ। ਤਾਂ ਇਸ ਤਰ੍ਹਾਂ ਨਾਲ ਅਗਰ ਅੱਜ ਦੇ ਜਿਹੜੇ ਸਿੱਖਿਆ ਦਾ ਕਰੈਕਟਰ ਦੇਖਣਾ ਹੋਵੇ ਤਾਂ ਉਹ ਐਂ ਲੱਗਦਾ ਵੀ ਇੱਕ ਤਾਂ ਉਹ ਵਰਕਰ ਪੈਦਾ ਕਰਨੇ, ਵੀ ਕੋਈ ਵੀ ਇਹ ਨਹੀਂ ਹੈਗਾ ਕਿ ਕੋਈ ਫਿਲੋਸਫਰ ਪੈਦਾ ਹੋਵੇ, ਕੋਈ ਇੰਡੀਅਨ ਕੰਟੈਕਸਟ ਤੋਂ ਚੀਜ਼ਾਂ ਨੂੰ ਰੱਖੇ, ਬਲਕਿ ਇੱਕ ਵਰਕਰ ਹੋਣ, ਸਕਿੱਲ ਵਰਕਰ ਹੋਣ, ਤੇ ਦੂਸਰਾ ਉਹ ਕੰਜ਼ਿਊਮਰ ਹੋਣ, ਉਹਨਾਂ ਨੂੰ ਇੰਨੇ ਪੈਸੇ ਮਿਲਣ ਕਿ ਉਹ ਬਹੁਤ ਸਾਰੀਆਂ ਚੀਜ਼ਾਂ ਖਰੀਦ ਸਕਣ। ਤਾਂ ਉਹ ਬੇਸਿਕਲੀ ਆਪਾਂ ਦੇਖੀਏ ਕਿ 1835 ਤੋਂ ਲੈ ਕੇ ਜਦੋਂ ਮਕੌਲੇ ਕਹਿੰਦਾ ਤੇ ਅੱਜ ਤੱਕ ਇਹ ਚੀਜ਼ਾਂ ਕਈ ਵਾਰ ਲੱਗਦਾ ਕਿ ਉਵੇਂ ਹੀ ਉਸੇ ਫਾਰਮ ਦੇ ਵਿੱਚ ਬਸ ਇੱਧਰ ਉੱਧਰ ਘੁੰਮਦੀਆਂ ਰਹੀਆਂ ਨੇ। ਔਰ ਆਪਾਂ ਜਿਹੜਾ ਦੇਖੀਏ ਕਿ ਸਿੱਖਿਆ ਦਾ ਜਿਹੜਾ ਮਕਸਦ ਹੈ ਉਹ ਇੱਕ ਸਕਿੱਲ ਹਾਸਲ ਕਰਨਾ ਔਰ ਰੁਜ਼ਗਾਰ ਹਾਸਲ ਕਰਨਾ, ਬਸ ਇੱਥੋਂ ਤੱਕ ਹੀ ਰਹਿ ਗਿਆ। ਹਾਲਾਂਕਿ ਸਾਡੇ ਜਿਹੜੇ ਐਜੂਕੇਸ਼ਨਲ ਇੰਸਟੀਟਿਊਟ ਨੇ ਉਹ ਵੀ ਕਈ ਵਾਰ ਮਤਲਬ ਇਸ ਪਰਪਸ ਚ ਵੀ ਨਹੀਂ ਕਾਮਯਾਬ ਹੁੰਦੇ ਕਿ ਉਹਨਾਂ ਨੂੰ ਕੋਈ ਸਕਿੱਲ ਹੀ ਦਿੱਤੀ ਜਾ ਸਕੇ, ਪਰ ਇਹ ਤਾਂ ਸਿੱਖਿਆ ਦਾ ਕਦੇ ਪਰਪਸ ਨਹੀਂ ਸੀ ਕਿ ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਸਕਿੱਲ ਲਈ ਜਾਂ ਇੱਕ ਇੱਕ ਰੁਜ਼ਗਾਰ ਲਈ ਜਾਂ ਇੱਕ ਇੱਕ ਕੰਮ ਕਰਨ ਲਈ ਉਹਨਾਂ ਨੂੰ ਦਿੱਤਾ ਜਾਵੇ। ਔਰ ਇਸੇ ਤਰ੍ਹਾਂ ਜਿਹੜੇ ਜਿਹੜੇ ਇੰਸਟੀਟਿਊਟ ਨੇ ਜਿਹੜੇ ਉਹ ਕਿਸ ਤਰ੍ਹਾਂ ਜਿਹੜੇ ਅਪਰ ਮਿਡਲ ਕਲਾਸ ਨੇ ਉਹਨਾਂ ਨੂੰ ਤਿਆਰ ਕਰਕੇ ਤੇ ਉਹਨਾਂ ਨੂੰ ਵਰਕਰ ਬਣਾ ਕੇ ਤੇ ਕਿਵੇਂ ਉਹ ਕਾਰਪੋਰੇਟਾਂ ਦੀ ਸੇਵਾ ਦੇ ਵਿੱਚ ਲਾ ਦਿੰਦੇ ਨੇ। ਔਰ ਇਸ ਨੂੰ ਅਗਰ ਆਪਾਂ ਹਿਸਟੋਰੀਕਲ ਕੰਟੈਕਸਟ ਦੇ ਵਿੱਚ ਦੇਖੀਏ ਤਾਂ ਰਵਿੰਦਰ ਨਾਥ ਟੈਗੋਰ ਤੇ ਮਹਾਤਮਾ ਗਾਂਧੀ ਜਿਨ੍ਹਾਂ ਨੇ ਇੰਡੀਅਨ ਐਜੂਕੇਸ਼ਨ ਤੇ ਕੰਮ ਕੀਤਾ, ਔਰ ਜਿਹੜੇ ਦੋਨੋਂ ਬਹੁਤ ਮਤਲਬ ਦੇ ਆਰ ਪੋਲ ਅਪਾਰਟ, ਬਹੁਤ ਵੱਖਰੇ ਸੀਗੇ, ਔਰ ਖਾਸ ਕਰ ਸਿੱਖਿਆ ਨੂੰ ਲੈ ਕੇ, ਨੈਸ਼ਨਲਿਜ਼ਮ ਨੂੰ ਲੈ ਕੇ ਤੇ ਹੋਰ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਉਹਨਾਂ ਚ ਬਹੁਤ ਸਾਰੇ ਵਖਰੇਵੇਂ ਸੀ, ਲੇਕਿਨ ਉਹ ਇਸ ਚੀਜ਼ ਨੂੰ ਲੈ ਕੇ ਬੜੇ ਇੱਕ ਮਤ ਸੀ ਕਿ ਸਿੱਖਿਆ ਦਾ ਮਕਸਦ ਸਿਰਫ ਇਹ ਨਹੀਂ ਹੋ ਸਕਦਾ ਕਿ ਉਹਨਾਂ ਨੂੰ ਇੱਕ ਰੁਜ਼ਗਾਰ ਤੱਕ ਜਾਂ ਇੱਕ ਸਕਿੱਲ ਤੱਕ ਉਹਨਾਂ ਨੂੰ ਮਹਿਦੂਦ ਕੀਤਾ ਜਾਵੇ, ਬਲਕਿ ਸਿੱਖਿਆ ਦਾ ਤਾਂ ਜਿਹੜਾ ਮਕਸਦ ਹੁੰਦਾ ਉਹ ਲਿਬਰੇਟਰੀ ਹੁੰਦਾ, ਮੁਕਤੀਦਾਈ ਹੁੰਦਾ, ਇਮੈਂਸੀਪੇਟਰੀ ਹੁੰਦਾ ਕਿ ਉਹਨਾਂ ਨੂੰ ਦਿੱਤਾ ਜਾਵੇ। ਔਰ ਖਾਸ ਕਰ ਉਹ ਸਮਝਦੇ ਸੀ ਕਿ ਸਾਡਾ ਜਿਹੜਾ ਦੇਸ਼ ਹੈ ਉਹ ਗਰੀਬ ਦੇਸ਼ ਹੈ, ਡਿਵਲਪਿੰਗ ਕੰਟਰੀ ਹੈ, ਔਰ ਸਿੱਖਿਆ ਸਾਨੂੰ ਇਸ ਗਰੀਬੀ ਦੇ ਵਿੱਚੋਂ ਜਾਂ ਸਾਡੇ ਜਿਹੜੇ ਆਰਥਿਕ ਵਿਕਾਸ ਹੈ ਉਸ ਦੇ ਵਿੱਚ ਹੋਰ ਤੇਜ਼ੀ ਲੈ ਕੇ ਆ ਸਕਦੀ ਹੈ। ਇਸ ਕਰਕੇ ਸਾਡੇ ਸੰਵਿਧਾਨ ਨੂੰ ਬਣਾਉਣ ਲੱਗੇ ਵੀ ਬੜਾ ਇਸ ਤੇ ਧਿਆਨ ਰੱਖਿਆ ਗਿਆ, ਔਰ ਖਾਸ ਕਰ ਜਿਹੜਾ ਸਾਡੇ ਕੰਸਟੀਟਿਊਸ਼ਨ ਦਾ ਆਰਟੀਕਲ ਹੈ 45 ਉਹਦੇ ਵਿੱਚ ਸੀਗਾ ਕਿ ਤੁਸੀਂ ਸੰਵਿਧਾਨ ਦੇ ਲਾਗੂ ਹੋਣ ਤੋਂ 10 ਸਾਲਾਂ ਬਾਅਦ ਹਰੇਕ ਜਿਹੜਾ ਦੇਸ਼ ਦਾ 14 ਸਾਲ ਦਾ ਬੱਚਾ ਹੋਊਗਾ
14 साल ਦੇ ਬੱਚੇ ਨੂੰ ਇੱਕ ਕੰਪਲਸਰੀ ਜਿਹੜੀ ਐਜੂਕੇਸ਼ਨ ਦੇਣਾ ਸਟੇਟ ਦੀ ਜਾਂ ਸੈਂਟਰ ਦੀ ਜਿਹੜੀ ਜ਼ਿੰਮੇਵਾਰੀ ਹੋਊਗੀ। ਇਸ ਤਰ੍ਹਾਂ ਨੂੰ ਲੈ ਕੇ ਚੀਜ਼ਾਂ, ਇਸ ਸਮਝ ਨੂੰ ਲੈ ਕੇ ਚੀਜ਼ਾਂ ਚੱਲੀਆਂ। ਫਿਰ ਇਸ ਤੋਂ ਬਾਅਦ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕੋਠਾਰੀ ਕਮਿਸ਼ਨ ਆਇਆ, ਜਿਨ੍ਹਾਂ ਨੇ ਕਿ 1964 ਤੋਂ ਲੈ ਕੇ 1966 ਤੱਕ ਇਹਨਾਂ ਦਾ ਸੀਗਾ, ਔਰ ਉਹਨਾਂ ਨੇ ਇੱਕ ਨੇਬਰਹੁੱਡ ਸਕੂਲ ਦਾ ਕਨਸੈਪਟ ਦਿੱਤਾ, ਕਿਉਂਕਿ ਉਹਨਾਂ ਦੀ ਸਮਝ ਸੀਗੀ ਉਸ ਜਿਹੜੇ ਲੋਕ ਉਸ ਰਿਪੋਰਟ ਨੂੰ ਉਸ ਕਮਿਸ਼ਨ ਦੇ ਵਿੱਚ ਸੀਗੇ, ਉਹ ਕਹਿੰਦੇ ਸੀ ਕਿ ਜਿੰਨਾ ਸਾਡੇ ਦੇਸ਼ ਦੇ ਵਿੱਚ ਵੱਖੋ ਵੱਖਰੇ ਸਕੂਲ ਹੋਣਗੇ, ਇਹ ਸਾਡੇ ਜਿਹੜੇ ਸੋਸਾਇਟੀ ਦੇ ਵਿੱਚ ਇਨਇਕੁਐਲਿਟੀ ਨੂੰ ਹੋਰ ਜ਼ਿਆਦਾ ਪੱਕੇ ਪੈਰੀ ਕਰਨਗੇ। ਔਰ ਦੂਜੇ ਪਾਸੇ ਜਿਹੜਾ ਕਾਮਨ ਸਕੂਲ ਸਿਸਟਮ ਹੈ, ਉਹ ਜਿਹੜਾ ਸਾਡੇ ਦੇਸ਼ ਦੇ ਵਿੱਚੋਂ ਇਨਇਕੁਐਲਿਟੀ ਨੂੰ ਔਰ ਗੈਰ ਬਰਾਬਰੀ ਨੂੰ ਉਹ ਦੂਰ ਕਰੂਗਾ। ਔਰ ਜਿਹੜਾ ਇਸ ਤਰ੍ਹਾਂ ਨਾਲ ਉਹਨਾਂ ਨੇ ਇੱਕ ਨੇਬਰਹੁੱਡ ਸਕੂਲ ਦਾ ਕਨਸੈਪਟ ਦਿੱਤਾ ਕਿ ਇੱਕ ਸਕੂਲ ਹੋਊਗਾ, ਉਸਦੇ ਆਸੇ ਪਾਸੇ ਜਿੰਨੇ ਵੀ ਬੱਚੇ ਹੋਣਗੇ, ਮਤਲਬ ਚਾਹੇ ਕਿਸੇ ਵੀ ਕਲਾਸ, ਕਾਸਟ ਜਾਂ ਕਮਿਊਨਿਟੀ ਨਾਲ ਬਿਲੋਂਗ ਕਰਦਾ ਹੋਵੇ, ਉਹ ਉਸੇ ਸਕੂਲ ਦੇ ਵਿੱਚ ਜਾਣਗੇ ਔਰ ਉਹ ਸਕੂਲ ਪੂਰੀ ਤਰ੍ਹਾਂ ਨਾਲ ਸਰਕਾਰੀ ਹੋਣਗੇ। ਲੇਕਿਨ 1964 ਤੋਂ ਲੈ ਕੇ ਅੱਜ ਤੱਕ ਇਹ ਚੀਜ਼ ਲਾਗੂ ਨਹੀਂ ਹੋ ਸਕੀ। ਰੋਣਾ ਉਹੀ ਸੀਗਾ ਕਿ ਸਾਡੇ ਕੋਲ ਰਿਸੋਰਸਿਸ ਨਹੀਂ ਹੈਗੇ। ਫਿਰ ਇਸ ਤੋਂ ਬਾਅਦ 2000 ਦੇ ਵਿੱਚ ਜਿਹੜੀ ਬਿਰਲਾ ਅੰਬਾਨੀ ਰਿਪੋਰਟਸ ਆਈ, ਉਹਦੇ ਵਿੱਚ ਤਾਂ ਪੂਰਾ ਹੀ ਜਿਹੜਾ ਉਹਨਾਂ ਨੇ ਦਿੱਤਾ ਐਜੂਕੇਸ਼ਨ ਦਾ ਮਾਡਲ, ਉਹਦੇ ਵਿੱਚ ਉਹ ਕਹਿੰਦੇ ਸੀ ਕਿ ਇਹ ਤਾਂ ਕੰਪਲੀਟਲੀ ਪ੍ਰਾਈਵੇਟਾਈਜੇਸ਼ਨ ਕਰ ਦੇਣਾ ਚਾਹੀਦਾ, ਕਿਉਂਕਿ ਜਿਹੜੀ ਸਰਕਾਰੀ ਸਿੱਖਿਆ ਬੇਸਿਕਲੀ ਇਹ ਤਾਂ ਇੱਕ ਵਾਈਟ ਐਲੀਫੈਂਟ, ਉਹਨਾਂ ਨੇ ਕਿਹਾ। ਔਰ ਇਸ ਤਰ੍ਹਾਂ ਨਾਲ ਕਿਹਾ ਕਿ ਜਿਹੜਾ ਮਾਡਲ ਆਫ ਡਿਵੈਲਪਮੈਂਟ ਹੈ ਉਹ ਸਿਰਫ ਇਕਨੋਮਿਕ ਤੌਰ ਤੇ ਹੋਊਗਾ, ਸਿਰਫ ਆਰਥਿਕ ਵਿਕਾਸ ਹੀ ਵਿਕਾਸ ਹੋਊਗਾ, ਹੋਰ ਕੋਈ ਚੀਜ਼ ਨੂੰ ਧਿਆਨ ਵਿੱਚ ਨਹੀਂ ਰੱਖਿਆ ਜਾਊਗਾ। ਔਰ ਫਿਰ ਇਸ ਤੋਂ ਬਾਅਦ ਆਪਾਂ ਨੂੰ ਪਤਾ ਹੈ ਕਿ ਸਾਡੇ ਜਿਹੜੇ ਸਿੱਖਿਆ ਨਾਲ ਸੰਬੰਧਿਤ ਜਿਹੜੇ ਮੰਤਰਾਲਿਆ ਸੀ, ਉਹਨਾਂ ਨੂੰ ਵੀ ਹਿਊਮਨ ਕੈਪੀਟਲ ਜਾਂ ਹਿਊਮਨ ਰਿਸੋਰਸ ਡਿਵੈਲਪਮੈਂਟ ਕਰਕੇ HRDC ਰੱਖਿਆ ਗਿਆ, MHRDC ਰੱਖਿਆ ਗਿਆ। ਔਰ ਫਿਰ ਇਸੇ ਤਰ੍ਹਾਂ ਨਾਲ ਚੀਜ਼ਾਂ ਚੱਲਦੀਆਂ ਰਹੀਆਂ। 2010 ਦੇ ਵਿੱਚ ਰਾਈਟ ਟੂ ਐਜੂਕੇਸ਼ਨ ਆਇਆ, ਔਰ ਹਾਲਾਂਕਿ ਜਿਹੜੇ ਸਿੱਖਿਆ ਸ਼ਾਸਤਰੀ ਸੀ ਉਹਨਾਂ ਨੇ ਇਸ ਨੂੰ ਵੀ ਕਿਹਾ ਕਿ ਜੋ ਪ੍ਰੋਵੀਜ਼ਨ ਪਹਿਲੇ ਸੰਵਿਧਾਨ ਦੇ ਵਿੱਚ ਆਰਟੀਕਲ ਦੇ ਵਿੱਚ ਦਿੱਤੀ ਗਈ ਸੀਗੀ 14 ਦੇ ਵਿੱਚ, ਇਹ ਬਲਕਿ ਉਸਨੂੰ ਮਜ਼ਬੂਤ ਨਹੀਂ ਕਰਦਾ, ਉਸਨੂੰ ਕਮਜ਼ੋਰ ਕਰਦਾ। ਔਰ ਇਸੇ ਤਰ੍ਹਾਂ ਨਾਲ ਫਿਰ ਹੁਣ ਨਵੀਂ ਸਿੱਖਿਆ ਨੀਤੀ ਆਪਾਂ ਨੂੰ ਪਤਾ ਹੀ ਹੈ 2019 ਦੇ ਵਿੱਚ ਜਿਹੜੀ ਆਈ ਹੈ, ਬਹੁਤ ਉਸਦਾ ਪ੍ਰਚਾਰ ਪ੍ਰਸਾਰ ਹੋਇਆ ਹੈ। ਔਰ ਇਹ ਵੀ ਜਿਹੜੇ ਸਿੱਖਿਆ ਸ਼ਾਸਤਰੀ ਨੇ ਉਹ ਕਈ ਇਸ ਤੇ ਵੀ ਖਦਸ਼ਾ ਜ਼ਾਹਿਰ ਕਰਦੇ ਨੇ, ਖਾਸ ਕਰ ਜਿਹੜੇ ਕ੍ਰਿਸ਼ਨ ਕੁਮਾਰ ਨੇ NCERT ਦੇ ਸਾਬਕਾ ਚੇਅਰਮੈਨ, ਉਹ ਇਸ ਜਿਹੜੀ ਸਿੱਖਿਆ ਨੀਤੀ ਹੈ, ਨੈਸ਼ਨਲ ਸਿੱਖਿਆ ਨੀਤੀ ਦੇ ਬਾਰੇ ਕਹਿੰਦੇ ਨੇ ਕਿ ਇਹ ਨੀਤੀ ਇੱਕ ਅਜਿਹਾ ਵਿਜ਼ਨ ਪੇਸ਼ ਕਰਨ ਦਾ ਯਤਨ ਕਰਦੀ ਹੈ ਜੋ ਨਾ ਤਾਂ ਕਿਸੇ ਆਂਕੜਿਆਂ ਤੱਥਾਂ ਤੇ ਆਧਾਰਿਤ ਹੈ ਅਤੇ ਨਾ ਹੀ ਇਹ ਵਿਜ਼ਨ ਸਮਾਜਿਕ, ਰਾਜਨੀਤਿਕ ਅਤੇ ਇਤਿਹਾਸਿਕ ਸੰਦਰਭਾਂ, ਨਾ ਹੀ ਖੇਤਰੀ ਅਤੇ ਰਾਜਾਂ ਦੇ ਵਖਰੇਵੇਂ ਅਤੇ ਬਹੁਪੱਖਤਾ, ਨਾ ਹੀ ਵਿੱਤੀ ਜ਼ਿੰਮੇਵਾਰੀਆਂ ਅਤੇ ਨਾ ਹੀ ਪਹਿਲਾਂ ਕੀਤੀਆਂ ਗਈਆਂ ਕੋਸ਼ਿਸ਼ਾਂ ਰਾਹੀਂ ਕੀਤੀ ਤਰੱਕੀ ਨੂੰ ਧਿਆਨ ਵਿੱਚ ਰੱਖਦਾ ਹੈ। ਇੰਜ ਜਾਪਦਾ ਹੈ ਕਿ ਇਹ ਜਿਹੜੀ ਪਾਲਿਸੀ ਹੈ ਮਹਿਜ ਕਲਪਨਾ ਤੇ ਆਧਾਰਿਤ ਹੋਵੇ। ਔਰ ਆਪਾਂ ਨੂੰ ਪਤਾ ਫਿਰ ਇਸ ਤੋਂ ਬਾਅਦ ਉਹਨਾਂ ਨੂੰ ਇਹ ਵੀ ਇੱਕ ਚੀਜ਼ ਸੀਗੀ ਕਿ ਐਜੂਕੇਸ਼ਨ ਹੈ ਜਿਹੜੀ ਪੂਰੀ ਤਰ੍ਹਾਂ ਨਾਲ ਕਮੋਡਿਟੀ ਚ ਬਦਲ ਜਾਊਗੀ। ਹਾਲਾਂਕਿ ਇਹ ਪਹਿਲਾਂ ਤੋਂ ਹੀ 1980ਵਿਆਂ ਤੋਂ ਹੀ ਸ਼ੁਰੂ ਹੋ ਗਈ ਸੀ ਇਹ ਸਾਰੀ ਗੱਲਬਾਤ, ਔਰ ਬਹੁਤ ਸਾਰੀਆਂ ਰਿਸਰਚ ਵੀ ਹੋਈਆਂ ਨੇ ਉਹਦੇ ਵਿੱਚ। ਇਹਨਾਂ ਨੇ ਕਿਹਾ ਕਿ ਜਿਹੜੀ ਇੰਡੀਆ ਦੀ ਸਿੱਖਿਆ ਨੀਤੀ ਹੈ ਇਹ ਰਿਚ ਸੈਂਟਰਡ ਹੈ। ਈਵਨ ਆਪਾਂ ਪਿੰਡਾਂ ਚ ਵੀ ਦੇਖ ਲਈਏ ਤਾਂ ਸਿੱਖਿਆ ਦਾ ਫਾਇਦਾ ਜਿੰਨਾ ਜਿਹੜੇ ਰਿਸੋਰਸਫੁੱਲ ਲੋਕਾਂ ਨੂੰ ਜ਼ਿਆਦਾ ਹੋਇਆ ਬਜਾਏ ਕਿ ਜਿਹੜੇ ਦੱਬੇ ਕੁਚਲੇ ਲੋਕ ਸੀਗੇ। ਔਰ ਇਹ ਗੱਲ ਬੜੀ ਸਾਫ਼ ਹੁਣ ਹੋ ਚੁੱਕੀ ਹੈ ਕਿ ਜਿਹੜੇ ਸਿੱਖਿਆ ਸ਼ਾਸਤਰੀਆਂ ਨੇ ਇਹਦੇ ਵਿੱਚ ਜਿਹੜੀ ਰਿਸਰਚ ਕਹਿੰਦੀ ਹੈ ਕਿ ਇਹ ਸਿੱਖਿਆ ਨੂੰ ਤਾਂ ਹੀ ਬਚਾਇਆ ਜਾ ਸਕਦਾ ਜੇਕਰ ਇਸ ਨੂੰ ਇਹ ਜਿਹੜਾ ਪ੍ਰੋਫਿਟ ਮੇਕਿੰਗ ਧੰਦਾ ਹੈ ਇਸ ਚੋਂ ਕੱਢਿਆ ਜਾਵੇ, ਜਾਂ ਇਸ ਦਾ ਜਿਹੜਾ ਬਜ਼ਾਰੀਕਰਨ ਸਿੱਖਿਆ ਦਾ ਹੋ ਚੁੱਕਿਆ ਹੈ, ਜਦੋਂ ਤੱਕ ਇਸ ਨੂੰ ਇਸ ਚੋਂ ਬਾਹਰ ਨਹੀਂ ਕੱਢਦੇ ਸਿੱਖਿਆ ਨੂੰ, ਉਦੋਂ ਤੱਕ ਫਿਰ ਸਿੱਖਿਆ ਦਾ ਜੋ ਅਸਲੀ ਮਕਸਦ ਸੀਗਾ
ਉਸ ਤੱਕ ਅਸੀਂ ਨਹੀਂ ਪਹੁੰਚ ਸਕਦੇ, ਜਿਵੇਂ ਕਿ ਆਪਾਂ ਨੂੰ ਪਤਾ ਸੀ ਕਿ ਫਿਰ ਉਹ ਸਿੱਖਿਆ ਦੇ ਜਿਹੜੇ ਤਿੰਨ ਪੜਾਅ ਹੁੰਦੇ ਨੇ, ਪਹਿਲੇ ਪੜਾਅ ਦੇ ਵਿੱਚ ਜਿਵੇਂ ਇਨਫੋਰਮੇਸ਼ਨ ਹੁੰਦੀ ਹੈ, ਔਰ ਦੂਜੇ ਪੜਾਅ ਦੇ ਵਿੱਚ ਨੌਲੇਜ ਤੱਕ ਪਹੁੰਚਦੀ ਹੈ, ਤੀਜੇ ਚ ਉਹ ਵਿਜ਼ਡਮ ਤੱਕ ਗੱਲ ਪਹੁੰਚਦੀ ਹੈ। ਤਾਂ ਤਿੰਨੇ ਜਿਹੜੇ ਪੜਾਵਾਂ ਤੇ ਸਿੱਖਿਆ ਰਾਹੀਂ ਪਹੁੰਚਣਾ ਹੁੰਦਾ। ਜਿਵੇਂ ਉਦਾਹਰਨ ਲੈ ਕੇ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਜਿਵੇਂ ਇੱਕ ਅੱਗ ਹੈ, ਅੱਗ ਦੇ ਬਾਰੇ ਜਾਣਕਾਰੀ ਹੋਣੀ ਕਿ ਇਹ ਅੱਗ ਹੈ, ਇਹ ਇੱਕ ਕਿਸਮ ਦੀ ਇਨਫੋਰਮੇਸ਼ਨ ਹੈ। ਦੂਸਰਾ ਕਿ ਅੱਗ ਦੇ ਵਿੱਚ ਹੱਥ ਜਾਂ ਅੱਗ ਦੇ ਨੇੜੇ ਨਾ ਜਾਓ, ਤਾਂ ਇਹ ਆਪਣਾ ਨੁਕਸਾਨ ਕਰ ਸਕਦੀ ਹੈ, ਆਪਾਂ ਨੂੰ ਬਚਾ ਸਕਦੀ ਹੈ, ਇਹ ਕਿਸਮ ਦੀ ਨੌਲੇਜ ਹੈ। ਤੇ ਤੀਸਰਾ, ਜਦੋਂ ਅਸੀਂ ਵਿਜ਼ਡਮ ਤੱਕ ਪਹੁੰਚਦੇ ਹਾਂ, ਤਾਂ ਵਿਜ਼ਡਮ ਹੁੰਦਾ ਕਿ ਅੱਗ ਨੂੰ ਯੂਜ਼ ਕਰਕੇ ਅਸੀਂ ਜਿਹੜਾ ਆਪਣਾ ਫੂਡ ਨੂੰ ਪਕਾ ਸਕਦੇ ਹਾਂ, ਤਾਂ ਇਹ ਵਿਜ਼ਡਮ ਤੱਕ ਹੈ। ਤੇ ਜੇ ਅਗਰ ਜਿਹੜੀ ਸਾਡੀ ਸਿੱਖਿਆ ਇਸ ਤਰ੍ਹਾਂ ਜਿਹੜਾ ਵਿਕਾਊ ਮਾਲ ਰਹੂਗੀ ਜਾਂ ਇਸ ਤਰ੍ਹਾਂ ਨਾਲ ਪ੍ਰੋਫਿਟ ਮੇਕਿੰਗ ਵੈਂਚਰ ਰਹੂਗੀ, ਤਾਂ ਫਿਰ ਸਾਡੀ ਜਿਹੜੀ ਸਿੱਖਿਆ ਦੀਆਂ ਬ੍ਰੇਕਾਂ ਨੇ ਉਹ ਸਿਰਫ ਇਨਫੋਰਮੇਸ਼ਨ ਤੱਕ ਰਿਡਿਊਸ ਹੋ ਕੇ ਰਹਿ ਜਾਣਗੇ, ਜਾਂ ਇਨਫੋਰਮੇਸ਼ਨ ਤੇ ਆ ਕੇ ਉਹ ਸਾਰੀ ਗੱਲ ਰੁਕ ਜੂਗੀ। ਇਸ ਦੇ ਬਾਰੇ ਬੜਾ ਵਧੀਆ ਇੱਕ JNU ਦੇ ਸਿੱਖਿਆ ਸ਼ਾਸਤਰੀ ਹੋਏ ਨੇ ਅਭਿਜੀਤ ਪਾਠਕ, ਉਹ ਕਹਿੰਦੇ ਨੇ ਕਿ ਜਿਹੜਾ ਵਿਸ਼ਵ ਪੂੰਜੀਵਾਦ ਅਤੇ ਇਸ ਦੇ ਧਨ ਪਸ਼ੂ ਪੁਣੇ, ਮਹਾਰਤ ਕੇਂਦਰਿਤ ਕਾਰਪੋਰੇਟ ਮੁਖੀ ਗਿਆਨ ਅਤੇ ਸੱਭਿਆਚਾਰ ਨੇ ਸਿੱਖਿਆ ਦਾ ਵਸਤੂਕਰਨ ਕੀਤਾ। ਇਸ ਨੇ ਗਿਆਨ ਦੇ ਡੂੰਘੇ ਨੈਤਿਕ ਆਤਮਿਕ ਰੂਹਾਨੀਅਤ ਆਦਰਸ਼ਾਂ ਦਾ ਜੜ ਮੂਲ ਤੋਂ ਨਾਸ਼ ਕੀਤਾ। ਇਸ ਨੇ ਆਲੋਚਨਾਤਮਕ ਸੂਝ ਅਤੇ ਵਿਵੇਕ ਨੂੰ ਰੱਦ ਕੀਤਾ ਅਤੇ ਸਿੱਖਿਆ ਨੂੰ ਸਿਰਫ ਸਹਾਇਕ ਸੰਦ ਤੱਕ ਮਹਿਦੂਦ ਕਰ ਦਿੱਤਾ। ਇਹ ਕਹਿਣਾ ਕੋਈ ਅਤਿਕਥਨੀ ਨਹੀਂ ਹੋਵੇਗੀ ਕਿ ਇਸ ਨੇ ਮਨੁੱਖ ਨੂੰ ਆਤਮਿਕ ਉਚਾਈਆਂ ਤੇ ਤਾਂ ਕੀ ਲੈ ਕੇ ਜਾਣਾ ਸੀ, ਸਗੋਂ ਉਸ ਨੂੰ ਸਿਰਫ ਵਰਤੇ ਜਾਣ ਵਾਲੇ ਤੱਕ ਸੀਮਿਤ ਕਰ ਦਿੱਤਾ। ਇਸੇ ਤਰ੍ਹਾਂ ਹੋਰ ਅਗਰ ਆਪਾਂ ਦਿੱਲੀ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਹੋਏ ਨੇ, ਬੜੇ ਉਹਨਾਂ ਦਾ ਕੰਮ ਹੈ, ਉਹਨਾਂ ਨੇ 2014 ਦੇ ਵਿੱਚ ਸਿੱਖਿਆ ਸੰਘਰਸ਼ ਯਾਤਰਾ ਵੀ ਚਲਾਈ ਸੀ, ਔਰ ਉਹ ਪੰਜਾਬ ਦੇ ਵਿੱਚ ਇੱਥੋਂ ਤਲਵੰਡੀ ਸਾਬੋ ਔਰ ਸਾਰੇ ਪੰਜਾਬ ਦੇ ਵਿੱਚੋਂ ਨਿਕਲੇ ਸੀ ਉਹ, ਤਾਂ ਉਹਨਾਂ ਨੇ ਇਹ ਸਾਰੇ ਸਿੱਖਿਆ ਦਾ ਜੋ ਵਰਤਾਰਾ ਚੱਲ ਰਿਹਾ ਇੰਡੀਅਨ ਕੰਟੈਕਸਟ ਤੋਂ, ਉਸਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਬੜੇ ਸੌਖੇ ਤਰੀਕੇ ਨਾਲ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਕਹਿੰਦੇ ਆ ਕਿ ਜਿਹੜੀ ਅੱਜ ਦੀ ਸਿੱਖਿਆ ਨੂੰ ਤਿੰਨ ਤਰੀਕਿਆਂ ਚ ਵੰਡ ਕੇ ਦੇਖਦੇ ਨੇ। ਪਹਿਲੇ ਚ ਉਹ ਕਹਿੰਦੇ ਆ ਕਿ ਬਰਬਾਦ ਕਰੋ, ਦੂਜੇ ਚ ਬਦਨਾਮ ਕਰੋ, ਤੀਜੇ ਚ ਵੇਚੋ। ਕਿਸ ਤਰ੍ਹਾਂ ਆਪਾਂ ਦੇਖਦੇ ਹਾਂ, ਬਰਬਾਦ ਕਰੋ ਮੀਨਸ ਤਰ੍ਹਾਂ ਤਰ੍ਹਾਂ ਦੇ ਜਿਹੜੇ ਟੀਚਰ ਭਰਤੀਆਂ ਕਰੋ, ਅੱਡ ਅੱਡ ਤਰੀਕੇ ਨਾਲ ਉਹਨਾਂ ਨੂੰ ਘੱਟ ਤਨਖਾਹ ਦੇ ਕੇ, ਜੋ ਵੀ ਜਿਸ ਤਰ੍ਹਾਂ ਨਾਲ ਇੱਕ ਆਪਾਂ ਜੋ ਕਰ ਸਕਦੇ ਹਾਂ, ਜਿਹੜਾ ਪੂਰੇ ਐਜੂਕੇਸ਼ਨ ਸਿਸਟਮ ਨੂੰ ਇੱਕ ਕਿਸਮ ਨਾਲ ਬਰਬਾਦ ਕਰੋ। ਦੂਜਾ ਬਦਨਾਮ ਕਰੋ, ਫਿਰ ਜਿਹੜੇ ਕਾਰਪੋਰੇਟ ਪੱਖੀ ਜਾਂ ਉਹਨਾਂ ਦੇ ਪੈਸਿਆਂ ਤੇ ਪਲਣ ਵਾਲੇ NGO ਨੇ, ਉਹਨਾਂ ਨੂੰ ਉਹਨਾਂ ਤੋਂ ਫਿਰ ਇਹ ਸਾਬਿਤ ਕਰਾਓ ਉਹਨਾਂ ਦੀ ਜਿਹੜੀ ਅੱਧੀ ਅਧੂਰੀ ਸਟੱਡੀ ਨਾਲ ਕਿ ਇੱਥੇ ਤਾਂ ਜੀ ਸਰਕਾਰੀ ਸਕੂਲਾਂ ਵਿੱਚ ਤਾਂ ਪੰਜਵੀਂ ਦਾ ਬੱਚਾ ਨੂੰ ਗਿਣਤੀ ਨਹੀਂ ਆਉਂਦੀ, ਜਾਂ ਸੱਤਵੀਂ ਦਾ ਬੱਚਾ ਕੋਈ ਇੱਕ ਲਾਈਨ ਨਹੀਂ ਲਿਖ ਸਕਦਾ। ਹਾਲਾਂਕਿ ਇਹ ਹੋ ਸਕਦਾ ਬਹੁਤ ਇੱਕ ਕਿਸੇ ਪੋਕਿਟ ਚ ਹੋਵੇ, ਪਰ ਇਨ ਜਨਰਲ ਉਹਨਾਂ ਨੇ ਪੇਸ਼ ਕੀਤਾ। ਤਾਂ ਇਹ ਕੀ ਸੀਗਾ ਕਿ ਬਦਨਾਮ ਕਰੋ, ਤਾਂ ਕਿ ਆਪਾਂ ਨੂੰ ਲੱਗੇ ਕਿ ਜਿਹੜਾ ਸਰਕਾਰੀ ਸਿੱਖਿਆ ਹੈ ਖਾਸ ਕਰ ਸਕੂਲਾਂ ਦੇ ਲੈਵਲ ਤੇ, ਉੱਥੇ ਕੁਛ ਹੋ ਹੀ ਨਹੀਂ ਰਿਹਾ। ਇਸ ਕਰਕੇ ਉਹਨਾਂ ਨੂੰ ਇੰਨਾ ਬਦਨਾਮ ਕਰਦੇ ਕਿ ਕਰ ਦੋ ਕਿ ਇੱਕ ਨੈਰੇਟਿਵ ਸਿਰਜਿਆ ਜਾਵੇ ਕਿ ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ, ਔਰ ਇਸ ਕਰਕੇ ਇਹਨਾਂ ਤੋਂ ਚੰਗਾ ਤਾਂ ਇਹਨਾਂ ਦਾ ਨਿੱਜੀਕਰਨ ਕਰ ਦਿੱਤਾ ਜਾਵੇ। ਲੇਕਿਨ ਤੀਸਰਾ ਤੇ ਅਸਲੀ ਮਕਸਦ ਜਿਹੜਾ ਅਨਿਲ ਗੋਪਾਲ ਬੜਾ ਜ਼ੋਰ ਦੇ ਕੇ ਔਰ ਅੰਡਰਲਾਈਨ ਕਰਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਕਹਿੰਦੇ ਆ ਕਿ ਤੀਸਰਾ ਹੈਗਾ ਇਸ ਨੂੰ ਵੇਚੋ, ਕਿਉਂਕਿ ਜਿਹੜੇ ਸਿੱਖਿਆ ਦੇ ਅਦਾਰੇ ਨੇ ਉਹ ਬੜੇ ਪ੍ਰਾਈਮ ਲੋਕੇਸ਼ਨ ਤੇ ਨੇ, ਔਰ ਬੇਸਿਕਲੀ ਜਿਹੜੇ ਕਾਰਪੋਰੇਟ ਹਾਊਸਿਸ ਨੇ ਉਹਨਾਂ ਦੀ ਨਿਗਾਹ ਜਿਹੜੀ ਹੈ ਉਹਨਾਂ ਸਿੱਖਿਆ ਅਦਾਰਿਆਂ ਦੀ ਲੈਂਡ ਤੇ ਹੈ, ਤਾਂ ਕਿ ਉਹਨਾਂ ਨੂੰ ਬਹੁਤ ਸਸਤੇ ਭਾਅ ਦੇ ਵਿੱਚ ਲੈ ਕੇ ਫਿਰ ਉੱਥੇ ਮਾਲ ਬਣਾਏ ਜਾਣ, ਉੱਥੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਆਪਣੀਆਂ ਜਿਹੜੇ ਇਕਨੋਮਿਕ ਵੈਂਚਰ ਕੀਤੇ ਜਾਣ ਤੇ ਪੈਸਾ ਮੁਨਾਫਾ ਕਮਾਇਆ ਜਾਵੇ। ਤਾਂ ਇਹ ਸਾਰੀ ਚੀਜ਼ ਨੂੰ ਲੈ ਕੇ ਉਹ ਗੱਲ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਆਪਾਂ ਇਹ ਸਾਰੇ ਕੰਟੈਕਸਟ ਨੂੰ ਹੁਣ ਜਿਹੜਾ ਪਾਲੋ ਫਰੇਰੇ ਦਿੰਦਾ ਪੈਡਾਗੋਜੀ ਆਫ ਦਾ ਓਪਰੈਸਡ ਦਾ ਇੱਕ ਜਿਹੜਾ ਸੰਕਲਪ ਦਿੰਦਾ ਉਸਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਜੇ ਆਪਾਂ ਕਿਉਂਕਿ ਪਾਲੋ ਫਰੇਰੇ ਬ੍ਰਾਜ਼ੀਲ
ਦੇ ਵਿੱਚ ਆਪਣੇ ਜੋ ਉਹਨੇ ਐਕਸਪੀਰੀਅੰਸ ਕੀਤੇ, ਜੋ ਐਕਸਪੈਰੀਮੈਂਟ ਕੀਤੇ ਐਜੂਕੇਸ਼ਨ ਨੂੰ ਲੈ ਕੇ, ਉਸ ਦੀ ਗੱਲ ਕਰਦਾ ਹੈ। ਲੇਕਿਨ ਜਿਹੜਾ ਅੱਜ ਦਾ ਦੌਰ ਹੈ ਉਸ ਦੇ ਵਿੱਚ ਤਾਂ ਜਿਹੜੇ ਜਿਹੜਾ ਓਪਰੈਸ਼ਨ ਹੈ ਜਾਂ ਜਿਹੜੇ ਓਪਰੈਸਡ ਹੈ, ਉਦੋਂ ਤਾਂ ਇੱਕ ਚਲੋ ਠੀਕ ਹੈ, ਉਦੋਂ ਕੈਟਾਗਰੀ ਸੀ, ਇਕਨੋਮਿਕ ਲੈਵਲ ਤੇ ਸੀ, ਸੋਸ਼ਲ ਲੈਵਲ ਤੇ ਸੀ, ਕਲਚਰਲ ਲੈਵਲ ਤੇ ਸੀ। ਲੇਕਿਨ ਅੱਜ 21ਵੀਂ ਸਦੀ ਚ ਤਾਂ ਜਿਹੜੇ ਜਿਹੜੇ ਮਤਲਬ ਓਪਰੈਸ਼ਨ ਨੇ ਜਾਂ ਜਿਹੜੇ ਓਪਰੈਸਡ ਕੈਟਾਗਰੀਜ਼ ਨੇ, ਜਿਹੜੇ ਦੱਬੇ ਕੁਚਲੇ ਲੋਕਾਂ ਦੀਆਂ ਜਿਹੜੇ ਪ੍ਰਕਾਰ ਨੇ, ਉਹ ਕਿੰਨੇ ਅਨੰਤ ਤਰੀਕੇ ਨਾਲ ਬੜੇ ਤੇਜ਼ੀ ਨਾਲ ਵਧੇ। ਔਰ ਖਾਸ ਕਰ ਜਿਹੜਾ ਜਿਹੜਾ 2019 ਦਾ ਕੋਵਿਡ ਹੈਗਾ, ਆਪਾਂ ਕਿੰਨੇ ਹੀ ਐਗਜ਼ਾਮਪਲ ਦੇਖਦੇ ਹਾਂ। ਪਿੱਛੇ ਜੇ ਸ਼੍ਰੀ ਰਾਮ ਕਾਲਜ ਦਿੱਲੀ, ਉਹ ਕੁੜੀ ਬਹੁਤ ਇੰਟੈਲੀਜੈਂਟ ਸੀ, ਉਹਦੇ ਨੰਬਰ ਬਹੁਤ ਚੰਗੇ ਸੀ, ਲੇਕਿਨ ਉਸਦਾ ਫਾਦਰ ਉਸਨੂੰ ਲੈਪਟਾਪ ਨਹੀਂ ਦਵਾ ਸਕਿਆ, ਇਸ ਕਰਕੇ ਉਹਨੇ ਸੁਸਾਈਡ ਕਰ ਲਈ। ਜਾਂ ਹੋਰ ਵਰਲਡ ਬੈਂਕ ਦੀ ਸਟੱਡੀ ਦੱਸਦੀ ਹੈ ਕਿ ਕਿੰਨੇ ਬੱਚੇ ਜਿਹੜੇ ਨੇ ਆਨਲਾਈਨ ਐਜੂਕੇਸ਼ਨ ਨੂੰ ਲੈ ਕੇ ਡਿਪਰੈਸ਼ਨ ਦੇ ਵਿੱਚ, ਔਰ ਕਿੰਨੇ ਬੱਚੇ ਤੇ ਇਸ ਦਾ, ਔਰ ਖਾਸ ਕਰ ਜੋ ਓਪਰੈਸਡ ਜੋ ਵਿਕਟਮ ਸੀਗੇ, ਜੋ ਦੱਬੇ ਕੁਚਲੇ ਜਾਂ ਜੋ ਗਰੀਬ ਸਮਾਜ ਨੂੰ ਬਿਲੋਂਗ ਕਰਦੇ ਸੀ, ਉਹਨਾਂ ਤੇ ਜਿਹੜਾ ਆਨਲਾਈਨ ਸਿੱਖਿਆ ਦਾ ਕਿੰਨਾ ਉਹਨਾਂ ਨੇ ਇੱਕ ਨਵੀਂ ਕੈਟਾਗਰੀ ਇੱਕ ਓਪਰੈਸ਼ਨ ਦੀ ਪੈਦਾ ਕੀਤੀ। ਇਸ ਨੂੰ ਲੈ ਕੇ ਆਪਾਂ ਕੋਸ਼ਿਸ਼ ਕਰਾਂਗੇ ਕਿ ਗੱਲ ਜਿਹੜੀ ਪਾਲੋ ਫਰੇਰੇ ਕਰਦਾ ਉਸ ਤੋਂ ਵੀ ਕਿੰਨੀ ਅੱਗੇ ਵੱਧ ਸਕੀ ਹੈ, ਪਰ ਸਾਡੀ ਕਿੰਨੀ ਕੁ ਤਿਆਰੀ ਹੈ ਉਸ ਚੀਜ਼ ਨੂੰ ਲੈ ਕੇ, ਸਾਡੇ ਕੋਲ ਕੋਈ ਆਲਟਰਨੇਟਿਵ ਹੈ ਜਾਂ ਨਹੀਂ ਹੈ। ਤਾਂ ਜਿਹੜੇ ਦੱਬੇ ਕੁਚਲਿਆਂ ਦਾ ਉਹ ਸਿੱਖਿਆ ਸ਼ਾਸਤਰ ਦੀ ਗੱਲ ਕਰਦਾ, ਬੇਸਿਕਲੀ ਇਹ ਉਹ ਕਹਿੰਦਾ ਸੀਗਾ ਕਿ ਜੋ ਮੁਕਤੀ ਲਈ ਲੜ ਰਹੇ ਲੋਕ ਨੇ ਉਹਨਾਂ ਦਾ ਸਿੱਖਿਆ ਸ਼ਾਸਤਰ ਹੈ। ਔਰ ਬੁਨਿਆਦੀ ਤੌਰ ਤੇ ਜੋ ਦੱਬੇ ਕੁਚਲਿਆਂ ਦਾ ਸਿੱਖਿਆ ਸ਼ਾਸਤਰ ਹੈ, ਉਸਦਾ ਕਾਰਜ ਜੋ ਲੋਕ ਇੱਕ ਇਮੈਂਸੀਪੇਟਰੀ ਪ੍ਰੈਕਟਿਸਿਸ ਦੇ ਵਿੱਚ ਲੱਗੇ ਹੋਏ ਨੇ ਜਾਂ ਸੰਘਰਸ਼ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦੇ ਕਾਰਜ ਬਾਰੇ ਕਾਰਜ ਦੇ ਅਰਥ ਸਮਝਾਉਣਾ ਨਹੀਂ ਹੈ। ਉਹ ਕਹਿੰਦਾ ਵੀ ਕਿ ਉਸ ਕਾਰਜ ਤੇ ਸਿਰਫ ਸੰਵਾਦ ਛੇੜਨਾ ਹੈ ਕਿ ਉਸ ਜੋ ਲੋਕ ਇੱਕ ਤਰ੍ਹਾਂ ਦੀ ਇਸ ਤਰ੍ਹਾਂ ਦੀ ਪ੍ਰੈਕਟਿਸ ਦੇ ਵਿੱਚ ਲੱਗੇ ਹੋਏ ਨੇ, ਸੰਘਰਸ਼ ਦੇ ਵਿੱਚ ਖੁੱਦੇ ਹੋਏ ਨੇ, ਸਿਰਫ ਉਹਨਾਂ ਤੇ ਇੱਕ ਸੰਵਾਦ ਹੀ ਕੀਤਾ ਜਾਵੇ, ਤਾਂ ਕਿ ਇਹ ਚੀਜ਼ਾਂ ਇਹੀ ਇੱਕ ਜਿਹੜਾ ਦੱਬੇ ਕੁਚਲਿਆਂ ਦਾ ਸਿੱਖਿਆ ਸ਼ਾਸਤਰ ਦਾ ਕੰਮ ਹੋਊਗਾ। ਬੇਸਿਕਲੀ ਇਹ ਜਿਹੜਾ ਦੱਬੇ ਕੁਚਲਿਆਂ ਦਾ ਸਿੱਖਿਆ ਸ਼ਾਸਤਰ ਹੈ, ਜਿਹੜੇ ਦੱਬੇ ਕੁਚਲੇ ਲੋਕ ਨੇ ਉਹਨਾਂ ਦੀ ਇੱਕ ਲਿਬਰੇਸ਼ਨ ਦੇ ਲਈ ਜਾਂ ਉਹਨਾਂ ਦੇ ਇੱਕ ਇਮੈਂਸੀਪੇਸ਼ਨ ਮੁਕਤੀ ਦੇ ਲਈ ਇੱਕ ਰਾਹ ਦਸੇਰਾ ਬਣੂਗਾ ਜਾਂ ਉਹਦੇ ਲਈ ਮਾਰਗਦਰਸ਼ਨ ਹੋਊਗਾ। ਔਰ ਇਹ ਜਿਹੜਾ ਪੈਡਾਗੋਜੀ ਆਫ ਦਾ ਓਪਰੈਸਡ ਹੈ, ਪਾਲੋ ਫਰੇਰੇ ਸਭ ਤੋਂ ਹੀ ਪਹਿਲਾਂ ਸਵਾਲ ਹੀ ਇਹ ਰੱਖਦਾ ਹੈ ਆਪਣੇ ਪਹਿਲੇ ਹੀ ਚੈਪਟਰ ਦੇ ਵਿੱਚ। ਉਹ ਕਹਿੰਦਾ ਕਿ ਮਨੁੱਖਾਂ ਦਾ ਮਨੁੱਖੀਕਰਨ ਕਰਨਾ ਇਹ ਵੱਡਾ ਸਵਾਲ ਹੈ, ਇਹੀ ਸਭ ਤੋਂ ਵੱਡੀ ਗੱਲ ਹੈ ਕਿ ਮਨੁੱਖਾਂ ਨੂੰ ਮਨੁੱਖ ਕਿਵੇਂ ਦੇ ਤੌਰ ਤੇ ਕਿਵੇਂ ਪੇਸ਼ ਕੀਤਾ ਜਾਵੇ, ਉਹਨਾਂ ਨੂੰ ਕਿਵੇਂ ਮਨੁੱਖ ਦੇ ਤੌਰ ਤੇ ਸਿਰਜਿਆ ਜਾਵੇ। ਔਰ ਜਦੋਂ ਮਨੁੱਖੀ ਸਰੋਕਾਰਾਂ ਦੇ ਬਾਰੇ ਅਸੀਂ ਕੋਈ ਗੱਲ ਰੱਖਾਂਗੇ ਤਾਂ ਫਿਰ ਮਨੁੱਖੀਕਰਨ ਤਾਂ ਸਮਝ ਆਊਗਾ ਹੀ ਆਊਗਾ, ਤੇ ਇਸ ਨਾਲ ਉਹ ਜਿਹੜਾ ਸਾਡੇ ਸਮਾਜ ਦੇ ਵਿੱਚ ਅਣਮਨੁੱਖੀਕਰਨ ਕਿਵੇਂ ਹੋਇਆ ਉਹ ਵੀ ਗੱਲ ਜਿਹੜੀ ਸਮਝ ਆਊਗੀ। ਔਰ ਇਹ ਜਿਹੜਾ ਜਿਹੜਾ ਸਿੱਖਿਆ ਸ਼ਾਸਤਰ ਹੋਊਗਾ ਦੱਬੇ ਕੁਚਲਿਆਂ ਦਾ, ਇਹ ਸਿਰਫ ਉਹਨਾਂ ਲਈ ਨਹੀਂ ਹੋਊਗਾ ਜਿਨ੍ਹਾਂ ਦੀ ਮਨੁੱਖਤਾ ਨੂੰ ਕੁਚਲ ਦਿੱਤਾ ਗਿਆ, ਸਗੋਂ ਜਿਨ੍ਹਾਂ ਨੇ ਇਸ ਮਨੁੱਖਤਾ ਨੂੰ ਕੁਚਲਿਆ ਹੈ ਉਹਨਾਂ ਨੂੰ ਵੀ ਉਹਨਾਂ ਦਾ ਵੀ ਮਨੁੱਖੀਕਰਨ ਕਰੂਗਾ। ਜਿਵੇਂ ਇਹ ਮਨੁੱਖ ਜਿਹੜੀ ਜਿਹੜੀ ਮਨੁੱਖਤਾ ਹੈ, ਜਿਹੜੀ ਗੁਆਚੀ ਹੋਈ ਮਨੁੱਖਤਾ ਹੈ, ਉਸਨੂੰ ਮੁੜ ਹਾਸਲ ਕਰਨ ਲਈ ਕੀਤੇ ਜਾਣ ਵਾਲੇ ਸੰਘਰਸ਼ ਜਿਹੜਾ ਦੱਬੇ ਕੁਚਲਿਆਂ ਦੇ ਸਿੱਖਿਆ ਸ਼ਾਸਤਰ ਰਾਹੀਂ ਕੀਤੇ ਜਾਣਗੇ। ਔਰ ਇਸ ਸਿੱਖਿਆ ਸ਼ਾਸਤਰ ਦੀ ਜਿਹੜੀ ਉਸਾਰੀ ਹੋਊਗੀ, ਇਸ ਸਿੱਖਿਆ ਸ਼ਾਸਤਰ ਨੂੰ ਬਣਾਉਣ ਵਾਲੇ ਨਿਰਮਾਣਕਾਰੀ ਵਾਲੇ ਲੋਕ ਹੋਣਗੇ, ਉਹ ਦੱਬੇ ਕੁਚਲੇ ਲੋਕ ਹੀ ਹੋਣਗੇ, ਵਿਕਟਮ ਲੋਕ ਹੀ ਹੋਣਗੇ। ਔਰ ਇਸ ਲਈ ਜਿਹੜਾ ਇੱਕ ਬਹੁਤ ਲਗਾਤਾਰ ਜਿਹੜਾ ਸੰਘਰਸ਼ ਕਰਨਾ ਲਾਜ਼ਮੀ ਹੋਊਗਾ। ਪਰ ਇਹ ਸਿਰਫ ਉਹਨਾਂ ਲਈ ਦੱਬੇ ਕੁਚਲਿਆਂ ਲਈ ਨਹੀਂ ਹੋਊਗਾ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ, ਇਹ ਦੱਬੇ ਕੁਚਲਿਆਂ ਲਈ ਤਾਂ ਮੁਕਤੀ ਦਾ ਰਾਹ ਦੱਸੂਗਾ ਹੀ ਦੱਸੂਗਾ, ਸਗੋਂ ਜਿਹੜੇ ਲੋਕ ਉਸ ਜਿਹੜਾ ਅਣਮਨੁੱਖੀਕਰਨ ਦੇ ਵਿੱਚ ਜਾਂ ਜ਼ੁਲਮ ਦੇ ਵਿੱਚ ਭਾਗੀਦਾਰ ਨੇ, ਉਹ ਉਹਨਾਂ ਨੂੰ ਵੀ ਮੁਕਤ ਕਰੂਗਾ। ਹਾਲਾਂਕਿ ਜਿਹੜਾ ਜਦੋਂ ਇਹ ਸ਼ੁਰੂ ਚ ਚੀਜ਼ਾਂ ਹੋਣਗੀਆਂ, ਜਿਹੜੇ ਦੱਬੇ ਕੁਚਲਿਆਂ ਦਾ ਸਿੱਖਿਆ ਸ਼ਾਸਤਰ ਦੇ ਰਾਹੀਂ ਦੱਬੇ ਕੁਚਲੇ ਲੋਕ ਸੰਘਰਸ਼ ਦੇ ਵਿੱਚ ਕੁੱਦਣਗੇ, ਤਾਂ ਉਹ ਲੱਗੂਗਾ ਕਿ ਕਿਤੇ ਨਾ ਕਿਤੇ ਇਹ ਖੁਦ ਮਤਲਬ ਜ਼ਾਲਮ ਜਾਂ ਜਿਹੜੇ
ਇੱਕ ਦਮਨਕਾਰੀ ਤਾਕਤਾਂ ਨੇ ਉਹ ਉਹਨਾਂ ਵਰਗਾ ਬਣਨ ਦੇ ਉਹਨਾਂ ਚ ਰੁਝਾਨ ਦੇਖਣਗੇ, ਕਿਉਂਕਿ ਬੇਸਿਕਲੀ ਤਾਂ ਜਿਹੜੇ ਇੱਕ ਓਪਰੈਸਡ ਸੈਕਸ਼ਨ ਹੁੰਦਾ ਉਹਦਾ ਆਦਰਸ਼ ਤਾਂ ਉਹੀ ਹੁੰਦਾ ਨਾ, ਜੋ ਸਾਧਨ ਸੰਪੰਨ ਲੋਕ ਹੁੰਦੇ ਨੇ। ਤਾਂ ਉਹ ਕਹਿੰਦਾ ਵੀ ਹੋ ਸਕਦਾ ਸ਼ੁਰੂ ਸ਼ੁਰੂ ਚ ਆਪਾਂ ਨੂੰ ਲੱਗੇ ਕਿ ਇਹ ਤਾਂ ਜੋ ਜ਼ਾਲਮ ਲੋਕ ਨੇ ਉਹਨਾਂ ਦੀ ਹੀ ਇੱਕ ਪ੍ਰੋਕਸੀ ਜਾਂ ਉਹਨਾਂ ਦਾ ਹੀ ਇੱਕ ਇੱਕ ਰੈਪਲਿਕਾ ਬਣ ਕੇ ਆ ਰਿਹਾ। ਲੇਕਿਨ ਹੌਲੀ ਹੌਲੀ ਜਦੋਂ ਇਹ ਸੰਘਰਸ਼ ਅੱਗੇ ਵਧੂਗਾ, ਉਵੇਂ ਉਵੇਂ ਜਿਹੜੇ ਦੱਬੇ ਕੁਚਲੇ ਲੋਕ ਨੇ ਉਹ ਜਿਹੜੇ ਜਿਹੜੇ ਓਪਰੈਸ਼ਨ ਕਰਦੇ ਨੇ ਜਾਂ ਜਿਹੜੇ ਜ਼ਾਲਮ ਲੋਕ ਨੇ ਉਹਨਾਂ ਦੇ ਬਿੰਬ ਨੂੰ ਉਹਨਾਂ ਦੀ ਇਮੇਜ ਨੂੰ ਉਹ ਖਾਰਜ ਕਰਦਾ ਹੋਇਆ ਫਿਰ ਉਹ ਖੁਦ ਮੁਖਤਿਆਰੀ ਤੇ ਜ਼ਿੰਮੇਵਾਰੀ ਵਿੱਚ ਤਬਦੀਲ ਹੋ ਜਾਊਗਾ। ਕਿਉਂਕਿ ਜਦੋਂ ਇਹ ਗੱਲ ਸਮਝ ਆਜੂਗੀ ਕਿ ਜਿਹੜੀ ਇਸ ਸੰਘਰਸ਼ ਦਾ ਪੈਡਾਗੋਜੀ ਆਫ ਦਾ ਓਪਰੈਸ ਦਾ ਅਸਲੀ ਮਕਸਦ ਹੈ ਲਿਬਰੇਸ਼ਨ, ਮੁਕਤੀ ਦਵਾਉਣਾ, ਔਰ ਜਿਹੜੀ ਆਜ਼ਾਦੀ ਹਮੇਸ਼ਾ ਤੇ ਹਮੇਸ਼ਾ ਸੰਘਰਸ਼ ਕਰਕੇ ਹੀ ਹਾਸਲ ਕੀਤੀ ਜਾ ਸਕਦੀ ਹੈ, ਕੋਈ ਕੋਈ ਮਤਲਬ ਇਹ ਕੋਈ ਤੋਹਫੇ ਵਜੋਂ ਨਹੀਂ ਕਿਸੇ ਨੂੰ ਕੋਈ ਦਿੰਦਾ ਹੁੰਦਾ, ਇਹ ਸਿਰਫ ਇਹਦਾ ਸਿਰਫ ਇੱਕੋ ਹੀ ਰਸਤਾ ਹੈ ਕਿ ਇਹਦੇ ਲਈ ਸੰਘਰਸ਼ ਕਰਨਾ ਪੈਂਦਾ, ਔਰ ਸੰਘਰਸ਼ ਕਰਨ ਲਈ ਲਗਾਤਾਰ ਤੇ ਜ਼ਿੰਮੇਵਾਰੀ ਨਾਲ ਜਿਹੜੀ ਇੱਕ ਮੁਸ਼ਕਤ ਕਰਨੀ ਪੈਂਦੀ ਹੈ। ਔਰ ਆਜ਼ਾਦੀ ਇੱਕ ਕੋਈ ਇਹੋ ਜਿਹਾ ਆਦਰਸ਼ ਨਹੀਂ ਹੈਗਾ ਕਿ ਮਨੁੱਖ ਦੇ ਬਸ ਵਿੱਚ ਨਾ ਹੋਵੇ, ਕਿ ਕੋਈ ਇਹ ਕੋਈ ਆਜ਼ਾਦ ਹੋਣਾ ਇਹ ਕੋਈ ਮਿਥਿਕ ਗੱਲ ਹੈ ਜਾਂ ਇਹ ਕੋਈ ਲਿਬਰੇਸ਼ਨ ਹਾਸਲ ਹੋ ਹੀ ਨਹੀਂ ਸਕਦੀ। ਇਹ ਗੱਲ ਸਮਝ ਆਜੂਗੀ ਕਿ ਇਹ ਕੀਤੀ ਜਾ ਸਕਦੀ ਹੈ, ਔਰ ਜਿਹੜੇ ਦੱਬੇ ਕੁਚਲੇ ਆ ਅਸੀਂ ਲੋਕ ਆਜ਼ਾਦ ਹੋ ਸਕਦੇ ਹਾਂ। ਔਰ ਇਸੇ ਤਰ੍ਹਾਂ ਜਦੋਂ ਇਹ ਸੰਘਰਸ਼ ਦੇ ਵਿੱਚ ਪੈਡਾਗੋਜੀ ਦੇ ਰਾਹੀਂ ਉਹ ਅੱਗੇ ਵੱਧਦੇ ਨੇ ਤਾਂ ਉਹ ਮਨੁੱਖਤਾ ਨੂੰ ਮੁੜ ਹਾਸਲ ਕਰ ਲੈਂਦੇ ਨੇ, ਮਨੁੱਖਤਾ ਨੂੰ ਜਦੋਂ ਮੁੜ ਹਾਸਲ ਕਰ ਲੈਂਦੇ ਨੇ ਤਾਂ ਉਹ ਜਦੋਂ ਬਦਲੇ ਦੀ ਭਾਵਨਾ ਨਾਲ ਨਹੀਂ ਆਉਂਦੇ ਦੱਬੇ ਕੁਚਲੇ, ਕਿ ਉਹ ਜੋ ਜੋ ਓਪਰੈਸ਼ਨ ਜਿਹਨਾਂ ਨੇ ਕੀਤਾ ਹੁੰਦਾ, ਜੋ ਜ਼ਾਲਮ ਲੋਕ ਹੁੰਦੇ ਨੇ ਵੀ ਉਹਨਾਂ ਤੇ ਉਸੇ ਤਰ੍ਹਾਂ ਦਾ ਜ਼ੁਲਮ ਨਹੀਂ ਢਾਉਂਦੇ, ਸਗੋਂ ਉਹ ਇਹ ਦੋਨਾਂ ਲਈ ਮਨੁੱਖਤਾ ਦੀ ਸਿਰਜਣਾ ਕਰਦੇ ਨੇ। ਇਸ ਕਰਕੇ ਦੱਬੇ ਕੁਚਲਿਆਂ ਦਾ ਜਿਹੜਾ ਮਹਾਨ ਮਨੁੱਖਤਾਵਾਦੀ ਅਤੇ ਇਤਿਹਾਸਿਕ ਕਾਰਜ ਹੁੰਦਾ, ਖੁਦ ਦੇ ਲਈ ਵੀ ਮੁਕਤੀ ਤੇ ਨਾਲ ਨਾਲ ਜਿਹੜੇ ਓਪਰੈਸ਼ਨ ਕਰਦੇ ਨੇ ਉਹਨਾਂ ਨੂੰ ਵੀ ਮੁਕਤ ਕਰਨਾ। ਸੋ ਇਸ ਤਰ੍ਹਾਂ ਨਾਲ ਦੱਬੇ ਕੁਚਲਿਆਂ ਦਾ ਜੋ ਸਿੱਖਿਆ ਸ਼ਾਸਤਰ ਹੈ ਇੱਕ ਤਰ੍ਹਾਂ ਦੀ ਆਲੋਚਨਾਤਮਕ ਸੂਝ ਸਾਡੇ ਅੰਦਰ ਪੈਦਾ ਕਰਦਾ ਹੈ, ਔਰ ਜਿਹੜਾ ਦੱਬੇ ਕੁਚਲਿਆਂ ਦਾ ਸਿੱਖਿਆ ਸ਼ਾਸਤਰ ਹੈ ਉਹ ਅਸਲੀ ਖੁੱਲ੍ਹ ਦਿਲੀ ਤੋਂ ਭਰਪੂਰ ਹੁੰਦਾ ਹੈ, ਔਰ ਜਿਹੜਾ ਆਪਣੇ ਆਪ ਨੂੰ ਸਮੁੱਚੀ ਮਨੁੱਖਤਾ ਦੇ ਸਿੱਖਿਆ ਸ਼ਾਸਤਰ ਦੇ ਰੂਪ ਵਿੱਚ ਪੇਸ਼ ਕਰਦਾ। ਆਪਾਂ ਇਹਨੂੰ ਕਹਿੰਦੇ ਤਾਂ ਦੱਬੇ ਕੁਚਲਿਆਂ ਦਾ ਸਿੱਖਿਆ ਸ਼ਾਸਤਰ ਹੈ, ਪਰ ਸੱਚੀ ਅਰਥਾਂ ਦੇ ਵਿੱਚ ਇਹ ਸਮੁੱਚੀ ਮਨੁੱਖਤਾ ਦੇ ਸਿੱਖਿਆ ਸ਼ਾਸਤਰ ਦੇ ਰੂਪ ਵਿੱਚ ਜਿਹੜਾ ਪੇਸ਼ ਕਰਦਾ ਆਪਣੇ ਆਪ ਨੂੰ। ਔਰ ਦੱਬੇ ਕੁਚਲਿਆਂ ਦੇ ਸਿੱਖਿਆ ਸ਼ਾਸਤਰ ਦੇ ਦੋ ਵੱਖ ਵੱਖ ਪੜਾਵਾਂ ਦੀ ਗੱਲ ਪਾਲੋ ਫਰੇਰੇ ਕਰਦਾ। ਪਹਿਲੇ ਪੜਾਅ ਦੇ ਵਿੱਚ ਤਾਂ ਜਦੋਂ ਦੱਬੇ ਕੁਚਲੇ ਲੋਕ ਸੰਘਰਸ਼ ਕਰਦੇ ਨੇ ਔਰ ਉਹ ਜ਼ੁਲਮ ਦੀ ਦੁਨੀਆ ਨੂੰ ਜ਼ਾਲਮ ਨੂੰ ਬੇਨਕਾਬ ਕਰ ਦਿੰਦੇ ਨੇ ਔਰ ਇਸੇ ਤਰ੍ਹਾਂ ਤਬਦੀਲੀ ਲੈ ਕੇ ਆਉਂਦੇ ਨੇ, ਔਰ ਦੂਜੇ ਪੜਾਅ ਦੇ ਵਿੱਚ ਜਦੋਂ ਇਹ ਤਬਦੀਲੀ ਆ ਚੁੱਕੀ ਹੁੰਦੀ ਹੈ, ਜਦੋਂ ਇਸ ਜਿਹੜਾ ਜ਼ੁਲਮ ਦਾ ਖਾਤਮਾ ਹੋ ਚੁੱਕਿਆ ਹੁੰਦਾ ਹੈ, ਔਰ ਫਿਰ ਜਿਹੜੇ ਪੂਰਨ ਉਹ ਜਿਹੜੀ ਮੁਕਤੀ ਦੇ ਲਈ ਇੱਕ ਸਮੁੱਚੀ ਲੁਕਾਈ ਦੀ ਮੁਕਤੀ ਦੇ ਲਈ ਫਿਰ ਉਹ ਇੱਕ ਜਿਹੜਾ ਦੱਬੇ ਕੁਚਲਿਆਂ ਦਾ ਸਿੱਖਿਆ ਸ਼ਾਸਤਰ ਹੈ ਇੱਕ ਜਿਹੜੀ ਸਮੁੱਚੀ ਲੁਕਾਈ ਦਾ ਸਿੱਖਿਆ ਸ਼ਾਸਤਰ ਬਣ ਜਾਂਦਾ ਹੈ। ਤੇ ਔਰ ਉਹ ਇਸ ਤਰ੍ਹਾਂ ਨਾਲ ਇੱਕ ਨਵੇਂ ਮਨੁੱਖ ਦੀ ਜਿਹੜੀ ਸਿਰਜਣਾ ਕਰਦਾ ਹੈ, ਜਿਹੜਾ ਨਾ ਤਾਂ ਜ਼ਾਲਮ ਹੁੰਦਾ ਤੇ ਨਾ ਹੀ ਦੱਬਿਆ ਕੁਚਲਿਆ, ਤਾਂ ਇਸ ਤਰ੍ਹਾਂ ਨਾਲ ਉਹ ਪੈਡਾਗੋਜੀ ਨੂੰ ਡਿਫਾਈਨ ਕਰਦਾ ਹੈ। ਦੂਸਰਾ ਉਹ ਜਿਹੜੀ ਉਸਦੀ ਸਭ ਤੋਂ ਸਾਨੂੰ ਨੋਟ ਕਰਨ ਵਾਲੀ ਗੱਲ ਹੈ, ਉਹ ਗੱਲ ਕਰਦਾ ਜਿਹੜਾ ਬੈਂਕਿੰਗ ਮਾਡਲ ਆਫ ਐਜੂਕੇਸ਼ਨ ਦੀ ਬੈਂਕਵਾਦੀ ਧਾਰਨਾ ਅਸੀਂ ਉਸਨੂੰ ਕਹਿ ਸਕਦੇ ਹਾਂ, ਜਿਹੜਾ ਕਿ ਉਹ ਕਹਿੰਦਾ ਕਿ ਜਿਹੜਾ ਸਾਡਾ ਬੇਸਿਕਲੀ ਜਿਹੜਾ ਐਜੂਕੇਸ਼ਨ ਸਿਸਟਮ ਹੈ, ਔਰ ਅਸੀਂ ਇਹਨੂੰ ਪੰਜਾਬ ਦੇ ਕੰਟੈਕਸਟ ਵੀ ਦੇਖ ਸਕਦੇ ਹਾਂ ਜਾਂ ਇੰਡੀਅਨ ਕੰਟੈਕਸਟ ਦੇ ਵਿੱਚ ਵੀ ਦੇਖ ਸਕਦੇ ਹਾਂ, ਉਹ ਕਹਿੰਦਾ ਵੀ ਇਹਦਾ ਜਿਹੜਾ ਚੌਕਟਾ ਹੈ, ਇਹਦਾ ਕਰੈਕਟਰ ਹੈ, ਬੁਨਿਆਦੀ ਤੌਰ ਤੇ ਪ੍ਰਵਚਨੀ ਹੈ। ਪ੍ਰਵਚਨੀ ਮੀਨਸ ਇਹਦੇ ਵਿੱਚ ਇੱਕ ਪ੍ਰਵਚਨ ਕਰਤਾ ਹੁੰਦਾ ਹੈ ਜਿਹੜਾ ਅਧਿਆਪਕ ਹੁੰਦਾ ਹੈ, ਤੇ ਦੂਜੇ ਪਾਸੇ ਸੁਣਨ ਵਾਲੇ ਹੁੰਦੇ ਨੇ ਜਿਹੜੇ ਵਿਦਿਆਰਥੀ ਹੁੰਦੇ ਨੇ, ਔਰ ਉਹ ਜਿਹੜੇ ਗ੍ਰਹਿਣ ਕਰਨ ਵਾਲੇ ਹੁੰਦੇ ਨੇ। ਤਾਂ ਇਸ ਤਰ੍ਹਾਂ ਨਾਲ ਇਹ ਦੋ ਧਿਰਾਂ ਦੇ ਵਿੱਚ ਵੰਡ ਜਾਂਦੇ ਨੇ ਲੋਕ, ਕਿ ਇੱਕ ਪਾਸੇ ਪ੍ਰਵਚਨ ਕਰਨ ਵਾਲਾ ਤੇ ਇੱਕ ਪਾਸੇ
ਜਿਹੜਾ ਉਸ ਨੂੰ ਮੈਸੇਜ ਨੂੰ ਰਿਸੀਵ ਕਰਨ ਵਾਲਾ। ਤਾਂ ਇਸ ਤਰ੍ਹਾਂ ਨਾਲ ਇਹ ਜਿਹੜਾ ਇੱਕ ਸਿੱਖਿਆ ਦਾ ਬੜਾ ਜਿਹੜਾ ਕਿ ਇੱਕ ਮਨੋਰੰਜਕ ਜਾਂ ਇੱਕ ਇੱਕ ਟੂ ਵੇ ਕਮਿਊਨੀਕੇਸ਼ਨ ਹੁੰਦਾ ਹੈ, ਜਾਂ ਜਿਵੇਂ ਕਹਿ ਦਿੰਦੇ ਹਾਂ ਕਿ ਅਧਿਆਪਕ ਵਿਦਿਆਰਥੀਆਂ ਤੋਂ ਸਿੱਖਦਾ ਹੈ ਤੇ ਵਿਦਿਆਰਥੀ ਅਧਿਆਪਕਾਂ ਤੋਂ ਸਿੱਖਦੇ ਨੇ, ਇਸ ਤਰ੍ਹਾਂ ਨਾਲ ਇੱਕ ਟੂ ਵੇ ਤਾਂ ਕਮਿਊਨੀਕੇਸ਼ਨ ਚੱਲਦਾ ਹੈ। ਤਾਂ ਉਸ ਨਾਲ ਇਹ ਜਿਹੜਾ ਇਹ ਜਿਹੜਾ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਹੈ ਪੂਰਾ ਨਿਰਜਿੰਦ ਤੇ ਨੀਰਸ ਹੋ ਜਾਂਦਾ ਹੈ। ਔਰ ਪਾਲੋ ਫਰੇਰੇ ਕਹਿੰਦਾ ਵੀ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਹੈ ਇਸ ਰੋਗ ਤੋਂ ਬੜੀ ਬੁਰੀ ਤਰ੍ਹਾਂ ਪੀੜਿਤ ਹੈ, ਪ੍ਰਵਚਨੀ ਰੋਗ ਤੋਂ। ਔਰ ਜਦੋਂ ਇਹ ਬੈਂਕਿੰਗ ਮਾਡਲ ਇੱਕ ਪ੍ਰਵਚਨ ਹੁੰਦਾ ਹੈ ਤਾਂ ਇਹਦੇ ਵਿੱਚ ਹੁੰਦਾ ਕਿ ਜੋ ਇੱਕ ਤਰ੍ਹਾਂ ਨਾਲ ਹੁੰਦਾ ਕਿ ਚੀਜ਼ਾਂ ਨੂੰ ਵਿਦਿਆਰਥੀਆਂ ਨੂੰ ਜਾਣਕਾਰੀ ਨਾਲ ਭਰ ਦੇਣਾ। ਜਾਂ ਜਿਵੇਂ ਇਹ ਜਿਹੜੀ ਸਿੱਖਿਆ ਦੀ ਬੈਂਕਵਾਦੀ ਧਾਰਨਾ ਹੁੰਦੀ ਹੈ, ਇੱਕ ਕਿਸਮ ਨਾਲ ਉਸ ਤਰ੍ਹਾਂ ਹੁੰਦੀ ਹੈ ਜਿਵੇਂ ਬੈਂਕ ਦੇ ਵਿੱਚ ਪੈਸਾ ਜਮ੍ਹਾਂ ਕਰਾਉਣਾ। ਬੇਸਿਕਲੀ ਅਧਿਆਪਕ ਜਿਹੜਾ ਹੁੰਦਾ ਉਹ ਜਮ੍ਹਾਂ ਕਰਤਾ ਹੁੰਦਾ ਪੈਸੇ, ਜਿਵੇਂ ਆਪਾਂ ਬੈਂਕ 'ਚ ਜਮ੍ਹਾਂ ਕਰਾਉਂਦੇ ਹਾਂ। ਔਰ ਜਿਹੜਾ ਸਟੂਡੈਂਟ ਹੁੰਦਾ ਬੇਸਿਕਲੀ ਉਹ ਜਿਹੜਾ ਹੁੰਦਾ ਇੱਕ ਪਿਗੀ ਬੈਂਕ ਹੁੰਦਾ ਕਿ ਉਸਦੇ ਵਿੱਚ ਅਸੀਂ ਜਾ ਕੇ ਪੈਸੇ ਜਮ੍ਹਾਂ ਕਰਦੇ ਹਾਂ, ਜਾਂ ਉਸੇ ਤਰ੍ਹਾਂ ਅਸੀਂ ਜੋ ਜਾਣਕਾਰੀ ਇਨਫੋਰਮੇਸ਼ਨ ਗਿਆਨ ਹੈ ਉਸ ਦੇ ਵਿੱਚ ਜਿਹੜਾ ਭਰਨਾ। ਤਾਂ ਇੱਕ ਕਿਸਮ ਦਾ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਖਾਲੀ ਭਾਂਡੇ ਹੁੰਦੇ ਨੇ, ਖਾਲੀ ਭਾਂਡਿਆਂ ਨੂੰ ਭਰਨਾ। ਔਰ ਜੋ ਅਧਿਆਪਕ ਜਾਂ ਸਿੱਖਿਆ ਦਾ ਚੌਕਟਾ ਉਸ ਨੂੰ ਵਿਦਿਆਰਥੀ ਨੂੰ ਜਿੰਨਾ ਜ਼ਿਆਦਾ ਉਸ ਨੂੰ ਭਰੇਗਾ ਉਨਾ ਹੀ ਜ਼ਿਆਦਾ ਉਹ ਚੰਗਾ ਹੋਊਗਾ। ਇਸ ਵਿੱਚ ਜਿਹੜਾ ਗਿਆਨ ਦਾ ਆਦਾਨ ਪ੍ਰਦਾਨ ਹੁੰਦਾ ਹੈ ਉਹ ਬਿਲਕੁਲ ਰੁਕ ਜਾਂਦਾ ਹੈ, ਕਿਉਂਕਿ ਆਪਾਂ ਪਹਿਲਾਂ ਗੱਲ ਕੀਤੀ ਕਿ ਉਹ ਵਨ ਵੇ ਟ੍ਰੈਫਿਕ ਚੱਲਦਾ ਫਿਰ। ਔਰ ਜਿਹੜਾ ਜਿੰਨਾ ਜ਼ਿਆਦਾ ਫਿਰ ਖਾਲੀ ਭਾਂਡਿਆਂ ਨੂੰ ਭਰੇਗਾ ਉਨਾ ਹੀ ਜ਼ਿਆਦਾ ਉਹ ਚੰਗਾ ਟੀਚਰ ਹੋਊਗਾ, ਉਨਾ ਹੀ ਚੰਗਾ ਵਿਦਿਆਰਥੀ ਹੋਊਗਾ ਜੋ ਉਸਨੂੰ ਗ੍ਰਹਿਣ ਕਰੂਗਾ। ਔਰ ਇਹਦੇ ਵਿੱਚ ਫਿਰ ਕੀ ਹੋ ਜਾਂਦਾ ਕਿ ਜਦੋਂ ਪ੍ਰਵਚਨ ਕਰੀ ਚੱਲਦੀ ਹੈ ਤਾਂ ਫਿਰ ਅਧਿਆਪਕ ਨੂੰ ਲੱਗਦਾ ਕਿ ਜਿਨ੍ਹਾਂ ਨੂੰ ਮੈਂ ਗਿਆਨ ਦੇ ਰਿਹਾ ਉਹ ਬਿਲਕੁਲ ਗਿਆਨ ਤੋਂ ਕੋਰੇ ਨੇ ਔਰ ਉਹ ਖਾਲੀ ਨੇ ਦਿਮਾਗ ਤੋਂ, ਮੈਂ ਬੇਸਿਕਲੀ ਉਹਨਾਂ ਨੂੰ ਗਿਆਨ ਨਾਲ ਆਪਣੇ ਗਿਆਨ ਨਾਲ ਉਹਨਾਂ ਨੂੰ ਭਰਨਾ ਹੈ। ਤਾਂ ਇਸ ਤਰ੍ਹਾਂ ਨਾਲ ਜੋ ਆਦਾਨ ਪ੍ਰਦਾਨ ਇੱਕ ਪਾਸੇ ਦਾ ਜਿਹੜਾ ਟੂ ਵੇ ਕਮਿਊਨੀਕੇਸ਼ਨ ਹੈ ਉਹ ਬ੍ਰੇਕ ਹੁੰਦਾ, ਦੂਸਰੇ ਪਾਸੇ ਜਿਹੜੀ ਹੈ ਕਿ ਦੋ ਧਿਰਾਂ ਬਣ ਜਾਂਦੀਆਂ ਨੇ, ਇੱਕ ਪਾਸੇ ਅਧਿਆਪਕ ਤੇ ਵਿਦਿਆਰਥੀ, ਔਰ ਮੋਸਟ ਆਫ ਦਾ ਟਾਈਮ ਮਤਲਬ ਦੇ ਆਰ ਅਪੋਜੀਸ਼ਨਲ ਜਾਂ ਜਕਸਟਾ ਪੋਜੀਸ਼ਨਲ ਹੋ ਜਾਂਦੇ ਨੇ, ਜਾਂ ਪੋਲ ਅਪਾਰਟ ਹੋ ਜਾਂਦੇ ਨੇ ਕਿ ਦੋਨੋਂ ਇੱਕ ਦੂਸਰੇ ਦੇ ਉਹ ਉਲਟ ਧਿਰ ਬਣ ਜਾਂਦੇ ਨੇ। ਤਾਂ ਇਸ ਤਰ੍ਹਾਂ ਨਾਲ ਜਿਵੇਂ ਆਪਾਂ ਜਿਹੜਾ ਹੀਗਲ ਦਾ ਜਿਹੜਾ ਦਵੰਦਵਾਦ ਦਾ ਕਨਸੈਪਟ ਹੈ ਉਸ ਤਰ੍ਹਾਂ ਨਾਲ ਦੇਖੀਏ ਤਾਂ ਵਿਦਿਆਰਥੀ ਇੱਕ ਕਿਸਮ ਦਾ ਜਿਹੜੇ ਦਾਸ ਬਣ ਜਾਂਦੇ ਨੇ, ਜਿਵੇਂ ਗੁਲਾਮ ਦੇ ਤੌਰ ਤੇ ਬਣ ਜਾਂਦੇ ਨੇ, ਤੇ ਅਧਿਆਪਕ ਜਿਹੜੀ ਆਪਣੀ ਆਪਣੇ ਗਿਆਨ ਨਾਲ ਇੱਕ ਆਪਣੀ ਜਿਹੜਾ ਇੱਕ ਮਾਸਟਰ ਦਾ ਜਾਂ ਇੱਕ ਓਨਰ ਦਾ ਜਾਂ ਇੱਕ ਆਪਣੀ ਸਰਵਉੱਚਤਾ ਦਾ ਦੀ ਹੋਂਦ ਨੂੰ ਸਿੱਧ ਕਰਦਾ ਹੈ। ਔਰ ਇਸ ਬੇਗਾਨਗੀ ਨਾਲ ਫਿਰ ਜਿਹੜੇ ਵਿਦਿਆਰਥੀ ਨੇ ਔਰ ਉਹ ਫਿਰ ਸਿੱਖਿਆ ਨੂੰ ਗ੍ਰਹਿਣ ਕਰਨ ਲਈ ਮੈਦਾਨ ਦੇ ਵਿੱਚ ਕੁੱਦੇ ਨੇ। ਤਾਂ ਫਿਰ ਉਹ ਜਿਹੜਾ, ਕਿਉਂਕਿ ਸਿੱਖਿਆ ਦਾ ਉਦੇਸ਼ ਤਾਂ ਬੇਸਿਕਲੀ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਟੂ ਵੇ ਕਮਿਊਨੀਕੇਸ਼ਨ ਹੈ, ਅਧਿਆਪਕ ਨੇ ਵਿਦਿਆਰਥੀਆਂ ਤੋਂ ਸਿੱਖਣਾ ਹੈ, ਵਿਦਿਆਰਥੀ ਨੇ ਅਧਿਆਪਕ ਤੋਂ ਸਿੱਖਣਾ ਹੈ, ਔਰ ਦੋਨੋਂ ਜਿਹੜੇ ਆਪਣੇ ਇੱਕ ਦੂਜੇ ਦੇ ਅੰਤਰ ਵਿਰੋਧਾਂ ਤੋਂ ਸਿੱਖਦੇ ਹੋਏ ਹੱਲ ਕਰਦੇ ਹੋਏ ਔਰ ਦੋਨੋਂ ਇੱਕ ਦੂਸਰੇ ਤੋਂ ਆਪਣੀ ਸਿਰਜਣਾਤਮਕ ਸ਼ਕਤੀ ਦਾ ਵਿਕਾਸ ਕਰਦੇ। ਪਰ ਇੱਥੇ ਕੀ ਹੁੰਦਾ, ਜਿਹੜੀ ਸਿੱਖਿਆ ਦੀ ਬੈਂਕਵਾਦੀ ਧਾਰਨਾ ਹੈ ਉਸ ਨਾਲ ਜਿਹੜਾ ਸਿਰਜਣਾਤਮਕ ਸ਼ਕਤੀ ਹੈ ਜਿਹੜੀ ਉਹ ਖੁੰਡੀ ਹੋ ਜਾਂਦੀ ਹੈ ਔਰ ਜਿਹੜੀ ਸੂਝ ਨੂੰ ਉਹ ਰੱਦ ਕਰ ਦਿੰਦੇ ਨੇ। ਔਰ ਪਾਲੋ ਫਰੇਰੇ ਇਸ ਚੀਜ਼ ਨੂੰ ਜਿਹੜਾ ਇੱਕ ਨੈਕਰੋਫੀਲੀਆ ਦਾ ਕੋਨਸੈਪਟ ਦਿੰਦਾ ਹੈ। ਨੈਕਰੋਫੀਲੀਆ ਬੇਸਿਕਲੀ ਜੇ ਆਪਾਂ ਇਹਨੂੰ ਪੰਜਾਬੀ ਚ ਟ੍ਰਾਂਸਲੇਟ ਕਰਨਾ ਹੋਵੇ ਤਾਂ ਇਸ ਨੂੰ ਕਹਿੰਦੇ ਲੋਥ ਪ੍ਰੇਮ, ਕਿ ਜਿਵੇਂ ਕੋਈ ਡੈਡ ਬੋਡੀ ਨਾਲ ਇੱਕ ਬਿਮਾਰੀ ਹੁੰਦੀ ਹੈ ਕਿ ਉਹ ਲੋਕ ਕੁਛ ਡੈਡ ਬੋਡੀ ਨਾਲ ਪ੍ਰੇਮ, ਨਿਰਜਿੰਦ ਚੀਜ਼ਾਂ ਨਾਲ ਜਾਂ ਇੱਕ ਨਿਰਜੀਵ ਨੂੰ ਸਜੀਵ ਸਮਝਣਾ ਜਾਂ ਸਜੀਵ ਨੂੰ ਨਿਰਜੀਵ ਦੇ ਵਿੱਚ ਬਦਲਣ ਦੀ ਇੱਛਾ ਰੱਖਣੀ ਜਾਂ ਜਿਹੜਾ ਜ਼ਿੰਦਗੀ ਨੂੰ ਮਸ਼ੀਨੀ ਢੰਗ ਨਾਲ ਸਮਝਣਾ, ਤਾਂ ਇਹ ਸਿੱਖਿਆ ਦਾ ਜਿਹੜਾ ਪੂਰਾ ਜਿਹੜਾ ਚੌਕਟਾ ਹੈ ਉਹ ਨੈਕਰੋਫੀਲੀਆ ਦੇ ਰੋਗ ਨਾਲ ਪੀੜਿਤ ਹੋ ਜਾਂਦਾ ਹੈ, ਲੋਥ ਪ੍ਰੇਮ ਦੇ ਰੋਗ ਨਾਲ ਹੋ ਜਾਂਦਾ, ਜਿਸਦਾ ਕਿ ਇੱਕੋ ਇੱਕ ਮਕਸਦ ਹੁੰਦਾ ਕਬਜ਼ਾ ਕਰਨਾ, ਦੂਸਰੇ ਤੇ ਕਬਜ਼ਾ ਕਰਨਾ, ਅਧਿਆਪਕ ਵਿਦਿਆਰਥੀਆਂ ਤੇ ਕਬਜ਼ਾ ਕਰਨਾ। ਤੇ ਉਹ ਇਸ ਪ੍ਰੋਸੈਸ ਦੇ ਵਿੱਚ ਜੋ ਇੱਕ ਜਿਹੜਾ ਇੱਕ ਇੱਕ ਬੜੀ ਸਜੀਵ ਜਾਂ ਇੱਕ ਜ਼ਿੰਦਗੀ ਨਾਲ ਭਰਪੂਰ ਜੋ ਗਤੀਵਿਧੀ ਹੁੰਦੀ ਹੈ ਉਸਨੂੰ ਉਹ ਇੱਕ ਕਿਸਮ ਨਾਲ ਉਸ ਜ਼ਿੰਦਗੀ ਦਾ ਜਾਂ ਉਸ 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 ਜਿਹੜਾ ਇੱਕ
ਜ਼ਿੰਗ ਦਾ ਜਿਹੜਾ ਉਹ ਕਤਲ ਕਰ ਦਿੰਦਾ ਹੈ। ਤਾਂ ਇਸ ਤਰ੍ਹਾਂ ਨੂੰ ਫੋਲੋ ਕਰਦੇ ਕਰਦੇ ਇਸ ਤਰ੍ਹਾਂ ਨੂੰ ਜਿਹੜਾ ਅਧਿਆਪਕ ਹੁੰਦਾ ਉਹ ਬੈਂਕ ਕਲਰਕ ਨੁਮਾ ਅਧਿਆਪਕ ਦੇ ਤੌਰ ਤੇ ਉਸਨੂੰ ਲੱਗ ਜਾਂਦਾ ਕਿ ਜਿਵੇਂ ਕਲਰਕ ਬੈਂਕ ਚ ਜਾਂਦਾ ਔਰ ਉੱਥੇ ਉਸਦਾ ਹਿਸਾਬ ਕਿਤਾਬ ਸਾਰਾ ਦੇਖਦਾ ਔਰ ਉਹ ਫਿਰ ਇਸ ਤਰ੍ਹਾਂ ਨਾਲ ਇੱਕ ਉਹ ਬਿਹੇਵ ਕਰਦਾ ਜਿਵੇਂ ਕਿ ਕੋ ਕਲਰਕ ਹੋਵੇ ਔਰ ਉਹਨੂੰ ਲੱਗਦਾ ਕਿ ਇਹ ਬੜਾ ਬੜੀ ਇੱਕ ਸੇਫ ਜੀ ਪੋਜੀਸ਼ਨ ਚ ਹੈ ਔਰ ਬੜੀ ਉਹ ਜਿਹੜਾ ਐਜੂਕੇਸ਼ਨ ਦਾ ਸਿਸਟਮ ਹੈ ਉਹ ਬੜਾ ਅਪਰ ਹੈਂਡ ਹੈ ਔਰ ਵਿਦਿਆਰਥੀ ਬਿਲਕੁਲ ਉਸਦੇ ਥੱਲੇ ਨੇ ਔਰ ਉਹ ਇਸ ਕਰਕੇ ਉਸਦੀ ਜਿਹੜੀ ਪੋਜੀਸ਼ਨ ਬੜੀ ਵਧੀਆ ਹੈ ਔਰ ਪਰ ਉਸਨੂੰ ਇਹ ਗੱਲ ਨਹੀਂ ਸਮਝ ਆਉਂਦੀ ਕਿ ਅਸਲੀ ਜਿਹੜੀ ਉਸਦੀ ਸੁਰੱਖਿਆ ਜਾਂ ਅਸਲੀ ਉਸਦਾ ਜਿਹੜਾ ਚੀਜ਼ ਤਾਂ ਉਦੋਂ ਹੋਊਗੀ ਜਦੋਂ ਕਿ ਵਿਦਿਆਰਥੀ ਅਤੇ ਅਧਿਆਪਕਾਂ ਦੇ ਵਿੱਚ ਇੱਕ ਕਿਸਮ ਦਾ ਕੋਆਰਡੀਨੇਸ਼ਨ ਬਣੂਗੀ ਜਾਂ ਆਪਾਂ ਕਹਿ ਦਈਏ ਕਿ ਇੱਕ ਕਿਸਮ ਦੀ ਸਾਂਝੀਵਾਲਤਾ ਬਣੂਗੀ ਜਾਂ ਇੱਕ ਕਿਸਮ ਦੀ ਇੱਕ ਰੈਪੋ ਉਹਨਾਂ ਦੋਨਾਂ ਦੇ ਵਿੱਚ ਐਸਟੈਬਲਿਸ਼ ਹੋਊਗੀ। ਇਸ ਦੇ ਵਿੱਚ ਹੀ ਸੱਚੀ ਸੁਰੱਖਿਆ ਅਧਿਆਪਕ ਦੀ ਤੇ ਵਿਦਿਆਰਥੀ ਦੀ। ਪਰ ਉਹ ਇਸ ਤਰ੍ਹਾਂ ਨਾਲ ਜਿਹੜੀ ਬੈਂਕਵਾਦੀ ਮਾਡਲ ਆਫ ਐਜੂਕੇਸ਼ਨ ਹੈ ਮਤਲਬ ਉਹ ਇਸ ਤਰ੍ਹਾਂ ਨਾਲ ਗੱਲ ਨੂੰ ਸਮਝਾਉਣ ਵਿੱਚ ਕਾਮਯਾਬ ਨਹੀਂ ਹੁੰਦਾ। ਤੇ ਦੂਸਰਾ ਜਿਹੜੀ ਉਹ ਇਸ ਦੇ ਪੈਰਲਲ ਫਿਰ ਇੱਕ ਗੱਲ ਆਲਟਰਨੇਟਿਵ ਤੌਰ ਤੇ ਇੱਕ ਕਹਿੰਦਾ ਹੈ ਕਿ ਕਿਸ ਤਰ੍ਹਾਂ ਦੀ ਜਿਹੜੀ ਸਿੱਖਿਆ ਹੋਣੀ ਚਾਹੀਦੀ ਹੈ ਬੇਸਿਕਲੀ ਉਹ ਕਹਿੰਦਾ ਕਿ ਜਿਹੜੀ ਇਸ ਦੇ ਪੈਰਲਲ ਦੇ ਵਿੱਚ ਜਿਹੜਾ ਸਹੀ ਮਾਡਲ ਹੈ ਐਜੂਕੇਸ਼ਨ ਦਾ ਉਹ ਹੈ ਸਮੱਸਿਆ ਸਾਹਮਣੇ ਰੱਖਣ ਵਾਲੀ ਜਿਹੜੀ ਐਜੂਕੇਸ਼ਨ ਕਿ ਉਹ ਕੋਈ ਸਮੱਸਿਆ ਰੱਖੀ ਜਾਵੇ ਉਸ ਦੇ ਆਲੇ ਦੁਆਲੇ ਜਿਹੜੀ ਪੂਰੇ ਜਿਹੜਾ ਸਿੱਖਿਆ ਦਾ ਤੰਤਰ ਘੁੰਮਦਾ ਹੋਵੇ ਔਰ ਜਿਹੜਾ ਜਿਹੜੀ ਜਿਹੜੀ ਬੈਂਕਵਾਦੀ ਜਿਹੜਾ ਬੈਂਕਵਾਦੀ ਮਾਡਲ ਹੈ ਐਜੂਕੇਸ਼ਨ ਦਾ ਜੋ ਉਹ ਇੱਕ ਹੈਰਾਰਕੀ ਦਰਜੇਬੰਦੀ ਸਿਰਜਦਾ ਅਧਿਆਪਕ ਦੇ ਵਿਦਿਆਰਥੀਆਂ ਦੇ ਵਿੱਚ ਇਹ ਜਿਹੜੀ ਸਮੱਸਿਆ ਸਾਹਮਣੇ ਰੱਖਣ ਵਾਲੀ ਜਿਹੜੀ ਐਜੂਕੇਸ਼ਨ ਵਿਧੀ ਹੈ ਉਹ ਉਸ ਨੂੰ ਤੋੜ ਕੇ ਰੱਖ ਦਿੰਦੀ ਹੈ ਔਰ ਕਿਉਂਕਿ ਆਪਾਂ ਨੂੰ ਪਤਾ ਕਿ ਬੈਂਕਵਾਦੀ ਧਾਰਨਾ ਹੈ ਜਿਹੜੀ ਉਹ ਕਿਉਂਕਿ ਵਨ ਵੇ ਟ੍ਰੈਫਿਕ ਚੱਲਦਾ ਹੈ। ਵਨ ਵੇ ਟ੍ਰੈਫਿਕ ਚੱਲਣ ਨਾਲ ਕੀ ਹੁੰਦਾ ਕਿ ਉਹ ਵਿਦਿਆਰਥੀਆਂ ਨੂੰ ਤੇ ਅਧਿਆਪਕਾਂ ਨੂੰ ਕਿਸਮਤਵਾਦੀ ਵੀ ਬਣਾਉਂਦੀ ਹੈ ਜਿੱਥੋਂ ਕਿ ਫਿਰ ਜਦੋਂ ਸਮੱਸਿਆ ਸਾਹਮਣੇ ਰੱਖਣ ਵਾਲੀ ਜਿਹੜੀ ਸਿੱਖਿਆ ਹੁੰਦੀ ਹੈ ਉਹ ਇੱਕ ਚੀਜ਼ ਨੂੰ ਸਮੱਸਿਆ ਦੇ ਰੂਪ ਵਿੱਚ ਪੇਸ਼ ਕਰਦੀ ਹੈ। ਮੰਨ ਲਓ ਅਧਿਆਪਕ ਦੀਆਂ ਕੋਈ ਪਰਸਨਲ ਸਮੱਸਿਆਵਾਂ ਨੇ ਤਾਂ ਉਹ ਪਰਸਨਲ ਸਮੱਸਿਆਵਾਂ ਨੂੰ ਲੈ ਕੇ ਉਸ ਨੂੰ ਇੰਨਾ ਜ਼ਿਆਦਾ ਚਿੰਤਿਤ ਨਹੀਂ ਹੁੰਦਾ। ਵਿਦਿਆਰਥੀ ਪਰਸਨਲ ਸਮੱਸਿਆਵਾਂ ਨੂੰ ਲੈ ਕੇ ਉਹਨਾਂ ਜ਼ਿਆਦਾ ਚਿੰਤਿਤ ਨਹੀਂ ਹੁੰਦਾ ਸਗੋਂ ਉਹ ਆਪਣੀਆਂ ਸਮੱਸਿਆਵਾਂ ਨੂੰ ਫਿਰ ਸਮਾਜ ਨਾਲ ਜੋੜ ਕੇ ਦੇਖਣਾ ਸ਼ੁਰੂ ਕਰ ਦਿੰਦਾ ਤੇ ਇਸ ਤਰ੍ਹਾਂ ਨਾਲ ਉਹ ਇੱਕ ਉਹਨੂੰ ਇੱਕ ਸਮੱਸਿਆ ਦੇ ਤੌਰ ਤੇ ਲੈਂਦਾ ਤੇ ਸਮੱਸਿਆ ਦੇ ਫਿਰ ਹੱਲ ਦੇ ਵੱਲ ਉਹ ਵਧਣਾ ਜਿਹੜਾ ਸ਼ੁਰੂ ਕਰ ਦਿੰਦਾ। ਦੂਸਰਾ ਜਿਹੜੀ ਇੱਕ ਸਮੱਸਿਆ ਸਾਹਮਣੇ ਰੱਖਣ ਵਾਲੀ ਸਿੱਖਿਆ ਹੁੰਦੀ ਹੈ ਉਸ ਦੇ ਵਿੱਚ ਜਿਹੜਾ ਅਧਿਆਪਕ ਹੈ ਉਹ ਵੀ ਵਿਦਿਆਰਥੀਆਂ ਤੋਂ ਸਿੱਖਦਾ ਉਹਨਾਂ ਨਾਲ ਸੰਵਾਦ ਕਰਦਾ ਔਰ ਜਿਹੜੇ ਵਿਦਿਆਰਥੀ ਨੇ ਉਹ ਕੋਈ ਪਿਛਲੱਗੂ ਸ਼ਰੋਤਾ ਦੇ ਤੌਰ ਤੇ ਨਹੀਂ ਰਹਿੰਦੇ ਸਗੋਂ ਉਹ ਵੀ ਕਮਿਊਨੀਕੇਟ ਕਰਦੇ ਨੇ ਉਹ ਵੀ ਆਪਣੀ ਗੱਲ ਰੱਖਦੇ ਨੇ ਤਾਂ ਇੱਕ ਦੋਨੋਂ ਇਸ ਤਰ੍ਹਾਂ ਨਾਲ ਇੱਕ ਆਲੋਚਨਾਤਮਕ ਸਹਿ ਖੋਜਕਾਰ ਬਣ ਜਾਂਦੇ ਨੇ ਜਿਹੜਾ ਕਿ ਇੱਕ ਨਵੀਂ ਤਰ੍ਹਾਂ ਦੀ ਸਿੱਖਿਆ ਦੇ ਵਿੱਚ ਨਵੀਂ ਇੰਟਰਵੈਂਸ਼ਨ ਨੂੰ ਜਨਮ ਦਿੰਦਾ ਔਰ ਨਵੀਂ ਕੋਈ ਗੱਲ ਉਹਦੇ ਵਿੱਚ ਜਿਹੜੀ ਹੈ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਔਰ ਇਸ ਤਰ੍ਹਾਂ ਨਾਲ ਜਦੋਂ ਉਹ ਸਮੱਸਿਆ ਸਾਹਮਣੇ ਰੱਖਦੇ ਨੇ ਸਮੱਸਿਆ ਸਾਹਮਣੇ ਰੱਖਣ ਵਾਲਾ ਸਿੱਖਿਆ ਦਾ ਮਾਡਲ ਅਪਣਾਉਂਦੇ ਨੇ ਤਾਂ ਉਹ ਇੱਕ ਕਿਸਮ ਨਾਲ ਵਿਦਿਆਰਥੀਆਂ ਤੇ ਜਿਹੜੇ ਅਧਿਆਪਕਾਂ ਦੀ ਕਿਸਮ ਦੀ ਸੋਲੀਡੈਰਿਟੀ ਬਣ ਜਾਂਦੀ ਹੈ ਇੱਕ ਸਾਂਝੀਵਾਲਤਾ ਬਣ ਜਾਂਦੀ ਹੈ ਔਰ ਇਸਨੂੰ ਇਸ ਸੰਵਾਦ ਨੂੰ ਹੋਰ ਮਜ਼ਬੂਤ ਕਰਨ ਲਈ ਪਾਲੋ ਫਰੇਰੇ ਕਹਿੰਦਾ ਕਿ ਇਸ ਲਈ ਇੱਕ ਸੰਵਾਦ ਦੀ ਲੋੜ ਰਹਿੰਦੀ ਹੈ ਡਾਇਲੋਗ ਦੀ ਲੋੜ ਰਹਿੰਦੀ ਹੈ ਜਿਹੜਾ ਡਾਇਲੋਗ ਹੈ ਉਹ ਟੂ ਵੇ ਕਮਿਊਨੀਕੇਸ਼ਨ ਹੋਊਗਾ ਜਿਸ ਤਰ੍ਹਾਂ ਬੈਂਕਵਾਦੀ ਮਾਡਲ ਦੀ ਆਪਾਂ ਗੱਲ ਕੀਤੀ ਵਨ ਵੇ ਕਮਿਊਨੀਕੇਸ਼ਨ ਨਹੀਂ ਹੋਊਗਾ ਔਰ ਉਹ ਕਹਿੰਦਾ ਕਿ ਸੰਵਾਦ ਜਦੋਂ ਚੱਲ ਪੈਂਦਾ ਡਾਇਲੋਗ ਚੱਲ ਪੈਂਦਾ ਅਧਿਆਪਕ ਤੇ ਵਿਦਿਆਰਥੀਆਂ ਦੇ ਵਿੱਚ ਫਿਰ ਉਹ ਨਾ ਅਧਿਆਪਕ ਰਹਿੰਦਾ ਨਾ ਵਿਦਿਆਰਥੀ ਰਹਿੰਦਾ ਸਗੋਂ ਜਿਹੜਾ ਅਧਿਆਪਕ ਹੈ ਉਹ ਤਾਂ ਵਿਦਿਆਰਥੀਆਂ ਦਾ ਅਧਿਆਪਕ ਬਣ ਜਾਂਦਾ ਹੈ ਤੇ ਜਿਹੜੇ ਵਿਦਿਆਰਥੀ ਨੇ ਉਹ ਅਧਿਆਪਕਾਂ ਦੇ ਵਿਦਿਆਰਥੀ ਬਣ ਜਾਂਦੇ ਨੇ ਔਰ ਇੱਕ ਨਵਾਂ ਰੂਪ ਸਾਹਮਣੇ ਆਉਂਦਾ ਹੈ ਕਿ ਵਿਦਿਆਰਥੀ ਅਧਿਆਪਕਾਂ ਨਾਲ ਤੇ ਅਧਿਆਪਕ ਵਿਦਿਆਰਥੀਆਂ ਨਾਲ ਤਾਂ ਇਸ ਤਰ੍ਹਾਂ ਨਾਲ ਇੱਕ ਜਿਹੜਾ ਸੰਵਾਦ ਦੇ ਵਿੱਚੋਂ ਚੀਜ਼ਾਂ ਨਿਕਲਦੀਆਂ ਨੇ। ਹੁਣ ਕੀ ਹੁੰਦਾ ਕਿ ਫਿਰ ਜਿਹੜਾ ਅਧਿਆਪਕ ਹੈ ਉਹ ਸਿਰਫ ਪੜ੍ਹਾਉਣ ਵਾਲਾ ਨਹੀਂ ਰਹਿੰਦਾ ਸਗੋਂ ਉਹ ਜਿਹੜਾ ਇੱਕ ਕੋ ਰਿਸਰਚਰ ਬਣ ਜਾਂਦਾ ਹੈ
और वो विद्यार्थियों नाल मिलके नवे तरीके नाल जिवें आपां गल कीती है कि इस तरह का डायलॉग रचांदा है। दोस्तों ये गल देखण च तां बहुत सुणन च बहुत सौखी लगती है आपां नूं कि हाँ संवाद डायलॉग, लेकिन जदों आपां दबे कुचलिआं दे रेफरेंस नाल गल करिए तां इह सच्ची मुच्ची इक वड्डा चैलेंज हुंदा है सिक्ख्या दे पूरे तंत्र दे लई, क्योंकि जिहड़े दबे कुचलिआं दी आपां गल करदे हां मार्जनलाइज्ड सैक्शन हुंदा है सोसाइटी दा, उहनां नूं अपने फैमिली दे विच सराउंडिंग दे विच किन्ने वार सुनना पैंदा है कि तुसीं एक बच्चे नूं जदों कहिंदा वी तुसीं किसे कम्म दे नहीं, तुसीं कुछ नहीं जानदे, तुसीं कुछ नहीं सिख सकदे, तुसीं तां बीमार हो, तुसीं सुस्त रहिंदे हो, तुसीं निकम्मे हो, तुसीं सिरजक नहीं हो सकदे, तां उहनां नूं इन्ने वार ये चीज़ कही जाती है कि अंत दे विच उह यकीन कर लैंदे ने कि उह सच्ची मुची जो उन्हां नूं कहा जाता है वो उसे तरह दे ने, ते उन्हां नूं लगन लग जाता है कि असी जिहड़े अज्ञानी आ और साडे अध्यापक ने जिहड़े वो उही सच्चे उस्ताद ने और सारा ज्ञान उन्हां दे कोले है, और वो इस तरह नाल इक पैसिव जिहड़े हुंदे होए और वो भुल जाते ने और वो महसूस ही नहीं कर पाते कि उही वो भी चीजा के जानकार ने, उन्हां कोल भी कुछ एक किस्म दे एक विजडम है, एक नॉलेज है, एक डिफरेंट तरह की उन्हां दी दुनिया है, ते ओहो फिर इस चीज नूं जेड़ा उन जो जिमें उन्हां नूं सोसाइटी दे विच दस्या जांदा है उवें ही ओहो अपने आप नूं समझन लग जांदे ने। और जेड़ा मनुखी मनुखी होंद है जेड़ी ओहो संवाद दे राही ही डायलॉग दे राही ही विकसित हुंदी है, और जे मनुख कोई तब्दीली लैके आंदा है वो भी संवाद या डायलॉग दे जरिए ही आंदी है, और जे आपां मनुखी पक्ष तों देखिए तां डायलॉग जां जिहड़ा संवाद दा बुनियादी पक्ष हुंदा शब्द शब्द जिहड़ा इह नहीं कि सिर्फ संवाद नूं पॉसिबल बनांदा है जां संवाद नूं संभव बनांदा है, इह इस लई सानूं लाजमी है कि शब्द तों अगे जाके जो शब्द नूं आकार ते शब्द नूं अर्थ प्रदान करन वाले तत् ने उन्हां दी भी भाल कीती जावे, उन्हां तक पहुंचिया जावे, और शब्द ने जिहड़े ओह हमेशा दो पक्खां दी गल करदे ने, इक चिंतन ते दूसरा अमल, और जिहड़ा इह दोनों चिंतन ते अमल जिहड़ा प्रैक्टिस ते प्रिंसिपल इह शब्द दे विच इस तरह नाल कार्यशील हुंदे ने कि दोनां नूं किसे भी हद तक अड नहीं किया जा सकता, जे आपां किसे भी छोटे तो छोटे पक्ष नूं आपां अड करन दी चिंतन नूं अमल तो वक्ख करन दी कोशिश करिए जां अमल दे छोटे तो छोटे पक्ष नूं वक्ख करन दी कोशिश करिए जां चिंतन दे छोटे तो छोटे पक्ष नूं वक्ख करन दी कोशिश करिए, तां उह सारा जिहड़ा संवाद है उह गैर प्रमाणिक जां ढह ढेरी हो जांदा है और उह बेगानगी नाल भर जांदा है, ਤਾਂ ਇੱਕ ਜਿਹੜਾ ਸ਼ਬਦ ਹੈ ਫਿਰ ਉਹ ਇੱਕ ਚਿੰਤਨ ਤੋਂ ਤੋੜ ਲਈਏ ਤਾਂ ਸਿਰਫ ਉਹ ਸਰਗਰਮੀ ਲਈ ਸਰਗਰਮੀ ਬਣ ਜਾਂਦਾ ਹੈ, ਔਰ ਜੇ ਉਸ ਨੂੰ ਆਪਾਂ ਚਿੰਤਨ ਤੋਂ ਤੋੜ ਲਿਆ ਜਾਵੇ ਨਹੀਂ ਜੇ ਉਸ ਨੂੰ ਜਿਹੜਾ ਪ੍ਰੈਕਟਿਸ ਤੋਂ ਕਰ ਲਿਆ ਜਾਵੇ ਤਾਂ ਫਿਰ ਉਹ ਪ੍ਰੈਕਟਿਸ ਤੋਂ ਬਿਨਾਂ ਚਿੰਤਨ ਵੀ ਢਹਿ ਢੇਰੀ ਹੋਣ ਲੱਗਦਾ ਹੈ, ਉਹ ਵੀ ਇੱਕ ਅਰਥਹੀਨ ਤੇ ਇੱਕ ਭਾਰੀ ਭਰਕਮ ਜਿਹੜੀ ਇੱਕ ਰੈਟਰਿਕ ਹੈ ਜਾਂ ਅਲੰਕ੍ਰਿਤ ਭਾਸ਼ਾ ਹੈ ਉਹਦੇ ਵਿੱਚ ਤਬਦੀਲ ਹੋਣ ਲੱਗਦਾ ਹੈ। ਤਾਂ ਸੰਵਾਦ ਜੇ ਆਪਾਂ ਕਹੀਏ ਸੰਵਾਦ ਲਈ ਚਿੰਤਨ ਵੀ ਜ਼ਰੂਰੀ ਹੈ ਤੇ ਪ੍ਰੈਕਟਿਸ ਵੀ ਜ਼ਰੂਰੀ ਹੈ, ਔਰ ਇਹ ਸੰਵਾਦ ਜਿਹੜਾ ਤਾਂ ਹੀ ਪੋਸੀਬਲ ਹੈ ਜੇਕਰ ਅਸੀਂ ਚਿੰਤਨ ਤੇ ਅਮਲ ਨੂੰ ਦੋਨਾਂ ਨੂੰ ਵੱਖ ਨਾ ਕਰੀਏ, ਲੇਕਿਨ ਇਸ ਉਸ ਉਹਨਾਂ ਪਾਰਟੀਜ਼ ਦੇ ਵਿੱਚ ਸੰਵਾਦ ਨਹੀਂ ਹੋ ਸਕਦਾ ਜਿਸ ਜਿਸ ਇੱਕ ਪਾਸੇ ਤਾਂ ਉਹ ਲੋਕ ਹੋਣ ਜਿਹੜੇ ਮਨੁੱਖੀ ਗੁਣਾਂ ਨਾਲ ਭਰਪੂਰ ਹੋਣ, ਜਿਹੜੇ ਬਰਾਬਰੀ ਅਤੇ ਇਨਸਾਫ ਪਸੰਦੀ ਵਾਲੀ ਦੁਨੀਆ ਦੀ ਸਿਰਜਣਾ ਕਰਨਾ ਚਾਹੁੰਦੇ ਹੋਣ ਜਿਹੜੇ ਲੋਕ, ਅਤੇ ਦੂਜੇ ਪਾਸੇ ਉਹ ਲੋਕ ਹੋਣ ਜਿਹੜੇ ਦੂਜਿਆਂ ਨੂੰ ਦੂਜਿਆਂ ਦੇ ਬੋਲਣ ਦਾ ਹੱਕ ਵੀ ਖੋਣਾ ਚਾਹੁੰਦੇ ਹੋਣ, ਇਹਨਾਂ ਦਾ ਆਪਸ ਦੇ ਵਿੱਚ ਡਾਇਲੌਗ ਨਹੀਂ ਹੋ ਸਕਦਾ ਤੇ ਨਾ ਹੀ ਉਹਨਾਂ ਦਾ ਆਪਸ ਦੇ ਵਿੱਚ ਕੋਈ ਡਾਇਲੌਗ ਹੋ ਸਕਦਾ ਉਹਨਾਂ ਨਾਲ ਜਿਨ੍ਹਾਂ ਤੋਂ ਬੋਲਣ ਦਾ ਹੱਕ ਖੋ ਲਿਆ ਗਿਆ ਹੋਵੇ। ਜਾਂ ਆਪਾਂ ਐਂ ਕਹਿ ਲਈਏ ਕਿ ਜੇ ਸੰਵਾਦ ਕਰਨਾ ਚਾਹੁੰਦਾ ਹੈ ਕੋਈ ਤਾਂ ਸਭ ਤੋਂ ਪਹਿਲਾਂ ਉਸ ਨੂੰ ਆਪਣੇ ਬੋਲਣ ਦਾ ਹੱਕ ਵਾਪਸ ਹਾਸਲ ਕਰਨਾ ਪਊਗਾ, ਤਾਂ ਹੀ ਫਿਰ ਜਿਹੜੀ ਸੰਵਾਦ ਜਿਹੜੀ
ਸੰਵਾਦ ਸੰਭਵ ਹੋ ਸਕਦਾ ਹੈ। ਪਾਲੋ ਫਰੇਰੇ ਸੰਵਾਦ ਲਈ ਕੁਛ ਬੇਸਿਕ ਸ਼ਰਤਾਂ ਕਹਿੰਦਾ ਹੈ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਦੋਂ ਇੱਕ ਅਧਿਆਪਕ ਵਿਦਿਆਰਥੀ ਨਾਲ ਜਾਂ ਵਿਦਿਆਰਥੀ ਅਧਿਆਪਕ ਨਾਲ ਸੰਵਾਦ ਰਚਾ ਸਕਦਾ ਹੈ, ਤਾਂ ਉਹ ਕੁਛ ਸ਼ਰਤਾਂ ਦੀ ਗੱਲ ਕਰਦਾ। ਮੈਂ ਤੁਹਾਡੇ ਨਾਲ ਉਹ ਸਾਂਝੇ ਕਰਨਾ ਚਾਹੁੰਦਾ। ਪਹਿਲਾ ਸ਼ਰਤ ਤੋਂ ਸਭ ਤੋਂ ਜਿਹੜੀ ਜ਼ਰੂਰੀ ਮੰਨਦਾ ਹੈ ਉਹ ਹੈ ਪ੍ਰੇਮ, ਲਵ। ਉਹ ਕਹਿੰਦਾ ਵੀ ਸੰਵਾਦ ਉਦੋਂ ਤੱਕ ਸੰਭਵ ਨਹੀਂ ਹੋ ਸਕਦਾ ਜਦੋਂ ਤੱਕ ਦੋਨੋਂ ਧਿਰਾਂ ਜਿਹੜੀਆਂ ਸੰਵਾਦ ਦੇ ਵਿੱਚ ਇਨਵੋਲਵ ਹੈ ਉਹ ਪ੍ਰੇਮ ਨਾਲ ਲਬਰੇਜ਼ ਨਾ ਹੋਣ। ਪ੍ਰੇਮ ਕਰਨ ਤੋਂ ਭਾਵ ਸਾਰੀ ਲੁਕਾਈ ਲਈ ਪ੍ਰਤੀਬੱਧ ਹੋਣਾ ਹੈ। ਜੋ ਲੁਕਾਈ ਦੀ ਮੁਕਤੀ ਲਈ ਸੰਵਾਦ ਕਰਤਾਵਾਂ ਨੂੰ ਦ੍ਰਿੜ ਕਰਦਾ ਹੈ, ਇਹ ਦ੍ਰਿੜਤਾ ਅਤੇ ਪ੍ਰਤੀਬੱਧਤਾ ਪ੍ਰੇਮ ਨਾਲ ਲਬਰੇਜ਼ ਹੁੰਦੀ ਹੈ। ਪ੍ਰੇਮ ਤੋਂ ਮਤਲਬ ਕੋਈ ਇੰਡੀਵਿਜੁਅਲ ਪ੍ਰੇਮ ਨਹੀਂ, ਬਲਕਿ ਸਾਰੀ ਲੁਕਾਈ ਨਾਲ ਪ੍ਰੇਮ, ਕਿਉਂਕਿ ਇਹ ਸੰਵਾਦ ਰਾਹੀਂ ਪੈਦਾ ਹੁੰਦੀ ਹੈ ਔਰ ਪ੍ਰੇਮ ਫਿਰ ਅੱਗੇ ਜਾ ਕੇ ਲਿਬਰੇਸ਼ਨ ਜਾਂ ਆਜ਼ਾਦੀ ਨੂੰ ਨੂੰ ਜਨਮ ਦਿੰਦਾ ਹੈ ਤੇ ਦਾਬੇ ਦੀ ਅਵਸਥਾ ਨੂੰ ਫਿਰ ਇਹ ਖਤਮ ਕਰਦਾ ਹੈ। ਸੰਵਾਦ ਦੀ ਜਿਹੜੀ ਦੂਜੀ ਲਾਜ਼ਮੀ ਸ਼ਰਤ ਹੈਗੀ ਹੈ, ਪਹਿਲੀ ਸ਼ਰਤ ਹੈ ਪ੍ਰੇਮ, ਦੂਜੀ ਸ਼ਰਤ ਹੈ ਨਿਮਰਤਾ। ਕਿਉਂਕਿ ਉਹ ਕਹਿੰਦਾ ਕਿ ਸੰਵਾਦ ਦੇ ਵਿੱਚ ਅਕਸਰ ਟਕਰਾਅ ਦੀ ਸੰਭਾਵਨਾ ਹੁੰਦੀ ਹੈ, ਕਿਉਂਕਿ ਦੋ ਅੱਡ ਅੱਡ ਧਿਰਾਂ ਚ ਸੰਵਾਦ ਹੁੰਦਾ ਹੈ, ਤਾਂ ਉਹ ਟਕਰਾਅ ਜਿਹੜਾ ਹੁੰਦਾ ਪਰ ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਇੱਕ ਦੂਸਰੇ ਤੋਂ ਸਮਝਣ ਤੇ ਅਤੇ ਸਿੱਖਣ ਵਾਲਾ। ਇਸ ਲਈ ਜੇਕਰ ਦੋਨਾਂ ਧਿਰਾਂ ਵਿੱਚੋਂ ਇੱਕ ਵੀ ਧਿਰ ਨਿਮਰ ਨਹੀਂ ਹੈਗੀ ਤਾਂ ਵੀ ਇਹ ਸੰਵਾਦ ਫਿਰ ਟੁੱਟ ਜਾਂਦਾ, ਸੰਵਾਦ ਜਿਹੜਾ ਇਹ ਪੋਸੀਬਲ ਨਹੀਂ ਹੋ ਸਕਦਾ। ਔਰ ਜੇਕਰ ਇੱਕ ਦੂਸਰੇ ਤੋਂ ਤੋਂ ਦੇ ਨਾਲ ਨਿਮਰਤਾ ਦਾ ਭਾਵ ਨਹੀਂ ਹੈਗਾ ਤਾਂ ਫਿਰ ਇਹ ਇੱਕ ਆਤਮ ਕੇਂਦਰਿਤ ਸੰਵਾਦ ਤਾਂ ਹੋ ਸਕਦਾ, ਲੇਕਿਨ ਜੋ ਇੱਕ ਡਾਇਲੋਗ ਦਾ ਇੱਕ ਬੁਨਿਆਦੀ ਗੁਣ ਹੈ ਉਹ ਫਿਰ ਇਸ ਦੇ ਵਿੱਚ ਨਹੀਂ ਰਹੂਗਾ। ਤੀਸਰਾ ਸੰਵਾਦ ਲਈ ਜ਼ਰੂਰੀ ਗੁਣ ਹੈਗਾ ਯਕੀਨ ਦਾ ਹੋਣਾ। ਯਕੀਨ ਨਿਰਮਾਣ ਅਤੇ ਪੁਨਰ ਨਿਰਮਾਣ ਵਿੱਚ, ਯਕੀਨ ਸਿਰਜਣਾ ਅਤੇ ਪੁਨਰ ਸਿਰਜਣਾ ਵਿੱਚ, ਯਕੀਨ ਮਨੁੱਖਾਂ ਅਤੇ ਉਹਨਾਂ ਦੇ ਕਾਰਜਾਂ ਤੇ। ਹਾਲਾਂਕਿ ਇਹ ਕੋਈ ਸਿੱਧ ਪੱਧਰਾ ਯਕੀਨ ਨਹੀਂ ਹੁੰਦਾ, ਸਗੋਂ ਆਲੋਚਨਾਤਮਕ ਹੁੰਦਾ ਹੈ। ਸੰਵਾਦਕਰਤਾ ਨੂੰ ਪੱਕਾ ਯਕੀਨ ਹੈ ਕਿ ਮਨੁੱਖ ਸਿਰਜਣਾ ਅਤੇ ਤਬਦੀਲੀ ਲਿਆਉਣ ਵਿੱਚ ਸਮਰੱਥ ਹੈ, ਪਰ ਸਮਾਜ ਆਪਣੇ ਆਪ ਤੋਂ ਬੇਗਾਨਗੀ ਦੇ ਕਾਰਨ ਆਪਣੀ ਇਸ ਸਮਰੱਥਾ ਦੀ ਵਰਤੋਂ ਨਹੀਂ ਕਰ ਪਾ ਰਿਹਾ ਹੈ। ਉਸਨੂੰ ਪੱਕਾ ਯਕੀਨ ਹੁੰਦਾ ਹੈ ਕਿ ਸਿਰਜਣਾ ਅਤੇ ਤਬਦੀਲੀ ਦੀ ਤਾਕਤ ਕਿਸੇ ਵਿਸ਼ੇਸ਼ ਹਾਲਤ ਵਿੱਚ ਨਿਸ਼ਫਲ ਬੇਸ਼ੱਕ ਹੋ ਗਈ ਹੋਵੇ, ਪਰ ਉਹ ਦੁਬਾਰਾ ਜਨਮ ਲੈਣ ਦੀ ਤਾਕਤ ਰੱਖਦੀ ਹੈ। ਇਹ ਪੁਨਰ ਜਨਮ ਆਪਣੇ ਆਪ ਨਹੀਂ ਹੋ ਸਕਦਾ, ਸਗੋਂ ਕੀਤੇ ਜਾਣ ਵਾਲੇ ਸੰਘਰਸ਼ਾਂ ਵਿੱਚੋਂ ਜਨਮ ਲੈਂਦਾ ਹੈ। ਸੰਵਾਦ ਦੀ ਅਗਲੀ ਸ਼ਰਤ ਹੈਗੀ ਹੈ ਉਮੀਦ, ਕਿਉਂਕਿ ਜੇ ਆਪਾਂ ਨਾ ਉਮੀਦ ਹੋ ਜਾਈਏ ਤਾਂ ਨਾ ਉਮੀਦ ਬੇਸਿਕਲੀ ਕਿਸਮ ਦੀ ਜਿਹੜੇ ਚੁੱਪ ਦਾ ਹੀ ਰੂਪ ਹੁੰਦੀ ਹੈ, ਤਾਂ ਇਹ ਨਾ ਉਮੀਦੀ ਦੇ ਵਿੱਚ ਆਪਾਂ ਜਾ ਕੇ ਜਾਂ ਹੋਪਲੈਸ ਕੰਡੀਸ਼ਨ ਦੇ ਵਿੱਚ ਆ ਕੇ ਫਿਰ ਉੱਥੇ ਸੰਵਾਦ ਨਹੀਂ ਹੋ ਸਕਦਾ। ਔਰ ਇੱਕ ਕਿਸਮ ਦਾ ਪੌਲੋ ਫਰੇਰੇ ਕਹਿੰਦਾ ਵੀ ਨਾ ਉਮੀਦ ਹੋਣਾ ਇੱਕ ਕਿਸਮ ਦਾ ਸਮਾਜ ਨੂੰ ਰੱਦਣਾ ਤੇ ਸਮਾਜ ਤੋਂ ਭੱਜਣਾ। ਸੋ ਅਨਿਆਂਪੂਰਨ ਪ੍ਰਬੰਧ ਤੋਂ ਪੈਦਾ ਹੋਣ ਵਾਲਾ ਜਿਹੜਾ ਅਨਮਨੁੱਖੀਕਰਨ ਉਦਾਸੀ ਨਹੀਂ ਸਗੋਂ ਉਮੀਦ ਪੈਦਾ ਕਰਦਾ। ਉਮੀਦ ਮਨੁੱਖਤਾ ਨੂੰ ਮੁੜ ਹਾਸਲ ਕਰਨ ਦੇ ਲਗਾਤਾਰ ਯਤਨਾਂ ਵੱਲ ਲੈ ਜਾਂਦੀ ਹੈ। ਉਮੀਦ ਹੱਥ ਤੇ ਹੱਥ ਧਰ ਕੇ ਬੈਠਣ ਜਾਂ ਇੰਤਜ਼ਾਰ ਕਰਨ ਨਾਲ ਪੈਦਾ ਨਹੀਂ ਹੁੰਦੀ। ਇੰਤਜ਼ਾਰ ਤਾਂ ਹੀ ਹੋ ਸਕਦਾ ਜੇਕਰ ਸੰਘਰਸ਼ ਜਾਰੀ ਹੋਵੇ, ਅਤੇ ਉਮੀਦ ਰੱਖ ਕੇ ਇੰਤਜ਼ਾਰ ਕਰਦੇ ਹੋਈਏ ਜੇਕਰ ਇਹ ਲੱਗੇ ਕਿ ਸੰਵਾਦ ਦੀਆਂ ਕੋਸ਼ਿਸ਼ਾਂ ਬੇਕਾਰ ਜਾਣਗੀਆਂ ਤਾਂ ਇਹ ਸੰਵਾਦ ਅਕਾਊ ਅਤੇ ਥਕਾਊ ਕਾਰਜ ਬਣ ਜਾਂਦਾ ਹੈ। ਤਾਂ ਪਾਲੋ ਫਰੇਰੇ ਇਸ ਡਾਇਲੋਗ ਤੇ ਕੁਛ ਗੁਣਾਂ ਦੀ ਗੱਲ ਕਰਦਾ, ਜਿਹਦੇ ਵਿੱਚ ਆਪਾਂ ਜ਼ਿਕਰ ਕੀਤਾ ਪ੍ਰੇਮ, ਨਿਮਰਤਾ, ਯਕੀਨ ਅਤੇ ਉਮੀਦ। ਇਹ ਸਾਰੀਆਂ ਚੀਜ਼ਾਂ ਨਾਲ ਜਦੋਂ ਲਬਰੇਜ਼ ਹੋ ਕੇ ਡਾਇਲੋਗ ਹੋਊਗਾ ਤਾਂ ਉਹ ਇੱਕ ਸਮਾਨਤਾ ਦਾ ਪ੍ਰਤੀਕ ਬਣ ਜੂਗਾ, ਉਹਦੇ ਵਿੱਚ ਇੱਕ ਕਿਸਮ ਦੀ ਇਕੁਐਲਿਟੀ ਹੋਊਗੀ। ਔਰ ਇਸ ਤਰ੍ਹਾਂ ਨਾਲ ਜਿਹੜੀਆਂ ਦੋਵੇਂ ਧਿਰਾਂ ਹੋਣਗੀਆਂ ਉਹ ਆਪਸ ਦੇ ਵਿੱਚ ਉਹਨਾਂ ਦਾ ਇੱਕ ਦੂਸਰੇ ਤੇ ਭਰੋਸਾ ਵਧੂਗਾ। ਪਰ ਇਸ ਦੇ ਨਾਲ ਹੀ ਉਹ ਸਾਨੂੰ ਅਵੇਅਰ ਵੀ ਕਰਦਾ, ਸਾਨੂੰ ਖਬਰਦਾਰ ਵੀ ਕਰਦਾ ਕਿ ਝੂਠਾ ਪ੍ਰੇਮ, ਝੂਠੀ ਨਿਮਰਤਾ, ਨਾ ਉਮੀਦੀ, ਅਧੂਰਾ ਯਕੀਨ ਸੰਵਾਦ ਨੂੰ ਖਤਮ ਕਰ ਦਿੰਦਾ ਹੈ। ਸੰਵਾਦ ਇੱਕ ਦਲੀਲ, ਜੂਝਣਾ, ਸਾਂਝੀਵਾਲਤਾ, ਵਿਆਖਿਆਤਮਕ ਅਤੇ ਸਿੱਖਿਆ ਸ਼ਾਸਤਰ ਦਾ ਹੀ ਰੂਪ ਹੁੰਦਾ ਹੈ। ਸੰਵਾਦ ਨਾ ਸਿਰਫ ਸਾਡੀ ਸਮਝ ਨੂੰ ਪੁਖਤਾ ਕਰਦਾ ਹੈ,
ਸਗੋਂ ਦੁਨੀਆ ਵਿੱਚ ਵਾਪਰਨ ਵਾਲੀ ਤਬਦੀਲੀ ਵਿੱਚ ਮੁੱਖ ਭੂਮਿਕਾ ਨਿਭਾਉਂਦਾ ਹੈ। ਤਾਂ ਇਸ ਜਿਹੜਾ ਪਾਲੋ ਫਰੇਰੇ ਹੈ ਉਹ ਕਹਿੰਦਾ ਕਿ ਇੱਥੋਂ ਤੱਕ ਜਿਹੜਾ ਸਿੱਖਿਆ ਸ਼ਾਸਤਰ ਦੀ ਇੰਪੋਰਟੈਂਸ ਦਾ ਜ਼ਿਕਰ ਕਰਦਾ ਹੈ। ਉਹ ਕਹਿੰਦਾ ਹੈ ਕਿ ਇਨਕਲਾਬ ਮੁੱਖ ਰੂਪ ਵਿੱਚ ਸਿੱਖਿਆ ਸ਼ਾਸਤਰੀ ਪੈਂਤੜੇ ਨਾਲ ਹੀ ਆਉਂਦਾ ਹੈ। ਹਰ ਯੁੱਗ ਦੇ ਇਨਕਲਾਬੀ ਆਗੂਆਂ ਨੇ ਕਿਹਾ ਹੈ ਕਿ ਦੱਬੇ ਕੁਚਲਿਆਂ ਨੂੰ ਇਹ ਲਾਜ਼ਮੀ ਮੰਨ ਲੈਣਾ ਚਾਹੀਦਾ ਹੈ ਕਿ ਮੁਕਤੀ ਦੇ ਲਈ ਘੋਲ ਜਾਂ ਸੰਘਰਸ਼ ਲਾਜ਼ਮੀ ਹੈ, ਔਰ ਇਹ ਬੜਾ ਸਪਸ਼ਟ ਹੈ ਔਰ ਇਹ ਨਿਸ਼ਚਿਤ ਵੀ ਹੈ ਕਿ ਅਜਿਹਾ ਜਿਹੜਾ ਕਾਰਜ ਹੈ ਉਹ ਦੱਬੇ ਕੁਚਲਿਆਂ ਦੇ ਸਿੱਖਿਆ ਸ਼ਾਸਤਰ ਜਾਂ ਪੈਡਾਗੋਜੀ ਆਫ ਦਾ ਓਪਰੈਸਟ ਦੇ ਮਾਧਿਅਮ ਰਾਹੀਂ ਹੀ ਹੋ ਸਕਦਾ ਹੈ। ਤਾਂ ਆਪਾਂ ਇਸ ਨੂੰ ਕੰਕਲੂਜਨ ਦੇ ਵੱਲ ਲੈ ਕੇ ਜਾਂਦੇ ਹਾਂ ਕਿ ਦੇਖੋ ਜਦੋਂ ਪੈਡਾਗੋਜੀ ਆਫ ਦਾ ਓਪਰੈਸਟ ਦੀ ਗੱਲ ਪਾਲੋ ਫਰੇਰੇ ਕਰ ਰਿਹਾ ਬ੍ਰਾਜ਼ੀਲ ਦੇ ਕੰਟੈਕਸਟ ਦੇ ਵਿੱਚ ਤੇ 20ਵੀਂ ਸਦੀ ਦੇ ਜਿਹੜਾ ਸੈਕੰਡ ਹਾਫ ਦੇ ਵਿੱਚ ਜਦੋਂ ਇਹ ਗੱਲ ਕਰੇ ਜਿਹੜੇ ਓਪਰੈਸ਼ਨ ਦੀਆਂ ਜਿਹੜੀਆਂ ਕੈਟਾਗਰੀਜ਼ ਸੀਗੀਆਂ ਉਦੋਂ ਵੀ ਸੀਗੀਆਂ ਬਹੁਤ ਜ਼ਬਰਦਸਤ ਸੀਗੀਆਂ, ਪਰ ਰੈਲੇਟਿਵਲੀ ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਉਹ ਕੈਟਾਗਰੀਜ਼ ਜਿਹੜੀਆਂ ਨੇ ਉਹ ਮਲਟੀਫੇਰੀਅਸ ਹੋ ਚੁੱਕੀਆਂ ਨੇ। ਉਹ ਉਹਨਾਂ 'ਚ ਇੰਨੀ ਜ਼ਿਆਦਾ ਪ੍ਰੋਲੀਫਰੇਸ਼ਨ ਜਾਂ ਉਹ ਇੰਨੇ ਤਰ੍ਹਾਂ ਦੇ ਵੱਖ ਵੱਖ ਤਰ੍ਹਾਂ ਦੇ ਓਪਰੈਸ਼ਨ ਜਿਹੜੇ ਨੇ ਨਵੀਆਂ ਕੈਟਾਗਰੀਜ਼ ਉਸ ਦੀਆਂ ਪੈਦਾ ਹੋ ਚੁੱਕੀਆਂ ਨੇ ਕਿ ਜਿਸ ਨੂੰ ਔਰ ਖਾਸ ਕਰ ਜਿਹੜੀਆਂ ਅਗਰ ਆਪਾਂ ਇੰਡੀਆ ਜਾਂ ਪੰਜਾਬ ਦੇ ਕੰਟੈਕਸਟ ਦੇ ਵਿੱਚ ਦੇਖੀਏ ਤਾਂ 1991 ਤੋਂ ਬਾਅਦ ਸ਼ੁਰੂ ਹੋ ਕੇ ਔਰ ਕਿਸ ਤਰ੍ਹਾਂ ਜਿਹੜਾ ਕੋਵਿਡ ਵਾਲਾ ਔਰ ਇਹ ਸਾਰਾ ਜਿਹੜਾ ਆਨਲਾਈਨ ਐਜੂਕੇਸ਼ਨ ਨੇ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਇੱਕ ਓਪਰੈਸਡ ਜਾਂ ਜਿਹੜੇ ਵਿਕਟਮ ਸੀਗੇ ਉਹਨਾਂ ਤੇ ਜਿਹੜਾ ਕਿਵੇਂ ਨਵੀਆਂ ਨਵੀਆਂ ਤਰ੍ਹਾਂ ਦੀਆਂ ਉਹਨਾਂ ਦੀਆਂ ਕੈਟਾਗਰੀਜ਼ ਕਰਕੇ ਹੋਰ ਜ਼ਿਆਦਾ ਇੱਕ ਪਾਸੇ ਤਾਂ ਉਹ ਕੈਟਾਗਰੀਜ਼ ਪੈਦਾ ਕੀਤੀਆਂ, ਲੇਕਿਨ ਦੂਜੇ ਪਾਸੇ ਹੀ ਇਹ ਵੀ ਗੱਲ ਸਾਨੂੰ ਮੰਨਣੀ ਪਊਗੀ ਕਿ ਸਾਡੇ ਕੋਲੇ ਇਹਨਾਂ ਓਪਰੈਸਡ ਜਿਹੜੀਆਂ ਕੈਟਾਗਰੀਜ਼ ਨੇ, ਵੇਰੀਅਸ ਕਾਇੰਡ ਆਫ ਕੈਟਾਗਰੀਜ਼ ਨੇ, ਮਤਲਬ ਵੀ ਡੂ ਨਾਟ ਹੈਵ ਐਨੀ ਕਾਇੰਡ ਆਫ ਆਲਟਰਨੇਟਿਵ, ਵੀ ਡੂ ਨਾਟ ਏਬਲ ਟੂ ਕੰਸਟਰਕਟ ਪੈਰਲਲ ਕਾਇੰਡ ਆਫ ਮੈਕੇਨਿਜ਼ਮ ਟੂ ਡੀਲ ਵਿਦ ਆਲ ਦੀਜ਼ ਥਿੰਗਸ। ਸਾਡੇ ਕੋਲ ਕੋਈ ਤਿਆਰੀ, ਅਸੀਂ ਹੁਣ ਦੇਖਿਆ ਹੀ ਹੈ ਕੋਵਿਡ ਦੇ ਵਿੱਚ ਜੋ ਆਨਲਾਈਨ ਐਜੂਕੇਸ਼ਨ ਅਸੀਂ ਕੀਤਾ ਜਾਂ ਹਜੇ ਵੀ ਚੱਲ ਰਿਹਾ ਕਿਸਮ ਦਾ, ਔਰ ਕਿਸ ਤਰ੍ਹਾਂ ਇਹਦੀ ਕੋਈ ਸਾਡੇ ਕੋਲ ਤਿਆਰੀ ਨਹੀਂ ਸੀਗੀ, ਔਰ ਕਿਸ ਤਰ੍ਹਾਂ ਕੁਛ ਇੰਡੀਵਿਜੁਅਲ ਨੇ ਇਸ ਦੇ ਉੱਤੇ ਆ ਕੇ ਆਪਣੇ ਪਰਸਨਲ ਐਫਰਟ ਤੇ ਜਿਵੇਂ ਲਖਵੀਰ ਜੀ ਕਰ ਰਹੇ ਨੇ ਇਸ ਤਰ੍ਹਾਂ ਨਾਲ ਕੁਛ ਕੀਤੀ, ਲੇਕਿਨ ਕੋਈ ਅਸੀਂ ਕੋਈ ਇੱਕ ਪੈਰਲਲ ਮੈਕੇਨਿਜ਼ਮ ਨਹੀਂ ਇਸ ਤਰ੍ਹਾਂ ਦਾ ਸਿਰ 'ਚ ਪਾਏ, ਔਰ ਨਾ ਹੀ ਕੋਈ ਸਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਸਾਡੇ ਸਿੱਖਿਆ ਸ਼ਾਸਤਰੀਆਂ ਦੀ ਕੋਈ ਸਾਡੇ ਕੋਲੇ ਕੋਈ ਮਾਹਿਰਾਂ ਦੀ ਕੋਈ ਟੀਮ ਹੈ ਜਿਹੜੇ ਐਜੂਕੇਸ਼ਨਿਸਟ ਨੇ, ਕੋਈ ਇਸ ਤਰ੍ਹਾਂ ਦੀ ਅਸੀਂ ਕੋਈ ਟੀਮ ਬਣਾਈ ਹੋਵੇ ਜਿਹੜੇ ਕਿ ਇਹ ਜਿਹੜੀਆਂ ਨਿਊ ਕਾਇੰਡ ਆਫ ਜਿਹੜੇ ਓਪਰੈਸਡ ਕਮਿਊਨਿਟੀਜ਼ ਨੇ ਜਾਂ ਕੈਟਾਗਰੀਜ਼ ਨੇ ਡਿਫਰੈਂਟ ਜਿਹੜੀਆਂ ਨਵੇਂ ਨਵੇਂ ਜਿਹੜੇ ਸਾਡੇ ਸਾਹਮਣੇ ਚੈਲੰਜ ਆਉਂਦੇ ਜਾ ਰਹੇ ਨੇ, ਨਵੇਂ ਨਵੇਂ ਲੋਕ ਨੇ ਜਿਹੜੇ ਉਹ ਜਿਹੜੇ ਇਸ ਤਰ੍ਹਾਂ ਦੀ ਕੈਟਾਗਰੀਜ਼ ਦੇ ਵਿੱਚ ਓਪਰੈਸਡ ਕੈਟਾਗਰੀਜ਼ ਦੇ ਵਿੱਚ ਸ਼ਾਮਿਲ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਨਜਿੱਠਣ ਦੇ ਲਈ ਉਹਨਾਂ ਨੂੰ ਸਿੱਖਿਆ ਦੇਣ ਦੇ ਲਈ ਸਾਡੇ ਕੋਲੇ ਕੀ ਸਾਡੀ ਤਿਆਰੀ ਹੈ ਜਾਂ ਕੋਈ ਸਾਡੀ ਪਲੈਨਿੰਗ ਹੈ ਇਸ ਤਰ੍ਹਾਂ ਦੀ, ਕੋਈ ਬਹੁਤ ਵੱਡੀ ਮੂਵਮੈਂਟ ਕੋਈ ਨਿੱਜੀ ਤੌਰ ਤੇ ਕੁਛ ਅਧਿਆਪਕ ਜਿਵੇਂ ਮੈਂ ਪਹਿਲਾਂ ਪ੍ਰੋਫੈਸਰ ਕੁਲਦੀਪ ਸਿੰਘ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਦਾ ਜ਼ਿਕਰ ਕੀਤਾ ਸੀ, ਉਹ ਕੁਛ ਕੁਛ ਇਸ ਤਰ੍ਹਾਂ ਦਾ ਜਿਹੜਾ ਪਿੰਡਾਂ ਚ ਜਾ ਕੇ ਜਿਹੜੇ ਖਾਸ ਕਰ ਜਿਹੜੇ ਨਵੀਆਂ ਜਿਹੜੀਆਂ ਕੈਟਾਗਰੀਜ਼ ਨੇ ਫਾਰਮਰ ਸੁਸਾਈਡ ਤੋਂ ਬਾਅਦ ਔਰ ਕੋਵਿਡ ਦੇ ਵਿੱਚ ਕੁਛ ਸਟੱਡੀਜ਼ ਕਰ ਰਹੇ ਨੇ, ਔਰ ਉਹ ਪਰ ਕੋਈ ਇਸ ਤਰ੍ਹਾਂ ਦੀ ਕੋਈ 92 ਜਾਂ ਕੋਈ ਇੱਕ ਪੂਰੇ ਪੰਜਾਬ ਲੈਵਲ ਤੇ ਨੈਸ਼ਨਲ ਲੈਵਲ ਤੇ ਸਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਜਿਹੜੀ ਕੋਈ ਅਸੀਂ ਨਵੀਂ ਪੈਡਾਗੋਜੀ ਸਿਰਜ ਰਹੇ ਹੋਈਏ, ਕੋਈ ਨਵਾਂ ਸਿੱਖਿਆ ਸ਼ਾਸਤਰ ਅਸੀਂ ਉਸ ਕੈਟਾਗਰੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਉਹਦੇ ਵਿੱਚ ਕੋਈ ਆਪਣੇ ਪੈਡਾਗੋਜੀ ਦੇ ਵਿੱਚ ਕੁਛ ਐਡ ਕਰ ਰਹੇ ਹੋਈਏ, ਉਹ ਦੋਸਤੋ ਸੱਚੀ ਗੱਲ ਤਾਂ ਇਹ ਹੈ ਕਿ ਸਾਡੇ ਕੋਲੇ ਕੋਈ ਉਸ ਤਰ੍ਹਾਂ ਦੀ ਤਿਆਰੀ ਨਹੀਂ ਹੈਗੀ, ਤੇ ਨਾ ਹੀ ਕੋਈ ਸਾਡੇ ਕੋਲੇ ਇਸ ਤਰ੍ਹਾਂ ਦੀ ਜਿਹੜੀ ਸਿੱਖਿਆ ਤੇ ਜੋ ਹਮਲਾ ਹੋ ਰਿਹਾ ਜਾਂ ਸਿੱਖਿਆ ਨੂੰ ਜੋ ਦਰਪੇਸ਼ ਚੁਣੌਤੀਆਂ ਨੇ ਉਸ ਨੂੰ ਲੈ ਕੇ ਸਾਡੇ ਕੋਲੇ ਕੋਈ ਬਹੁਤ ਤਿਆਰੀ
ਜਾਂ ਕੋਈ ਇਸ ਤਰ੍ਹਾਂ ਦੀ ਕੋਈ ਲਾਮਬੰਦੀ ਚੱਲ ਰਹੀ ਹੋਵੇ ਵੱਡੇ ਪੱਧਰ ਤੇ, ਉਹ ਵੀ ਨਹੀਂ ਪੋਸੀਬਲ। ਹਾਲਾਂਕਿ ਕਿਸਾਨ ਜਥੇਬੰਦੀਆਂ ਵਿੱਚ ਵਿੱਚ ਐਜੂਕੇਸ਼ਨ ਦੀ ਗੱਲ ਕਰਦੀਆਂ ਨੇ ਕਿ ਅਸੀਂ ਇਧਰੋਂ ਫ੍ਰੀ ਹੋ ਕੇ ਫਿਰ ਅਸੀਂ ਸਾਡਾ ਸਾਰਾ ਜ਼ੋਰ ਐਜੂਕੇਸ਼ਨ ਹੈਲਥ ਨੂੰ ਲੈ ਕੇ ਹੋਵੇਗਾ, ਤੇ ਉਹ ਇੱਕ ਬੜਾ ਚੰਗਾ ਹੋ ਸਕਦਾ ਹੈ। ਪਰ ਹਾਲ ਦੀ ਘੜੀ ਇਸ ਤਰ੍ਹਾਂ ਦਾ ਕੋਈ ਨਹੀਂ ਕਿ ਕੋਈ ਬਹੁਤ ਲੱਗਦਾ ਹੋਵੇ ਕਿ ਇਹ ਐਜੂਕੇਸ਼ਨ ਨੂੰ ਲੈ ਕੇ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸੀ ਸ਼ੁਰੂਆਤ ਦੇ ਵਿੱਚ ਹੀ ਕਿ ਜਿਹੜੇ ਜਿਹੜੇ ਫਾਰਮਰ ਸੁਸਾਈਡਸ ਨੇ ਸੁਸਾਈਡਸ ਕੀਤੀਆਂ ਨੇ ਖਾਸ ਕਰ ਮਾਲਵੇ ਦੇ ਏਰੀਆ ਦੇ ਵਿੱਚ, ਔਰ ਜਿਹੜੇ ਪਿੰਡਾਂ ਦੇ ਵਿੱਚ ਐਜੂਕੇਸ਼ਨ ਸਿਸਟਮ ਬੜਾ ਪੂਅਰ ਸੀ 25-30 ਸਾਲ ਪਹਿਲਾਂ, ਉੱਥੇ ਉਹ ਕੇਸਿਸ ਜ਼ਿਆਦਾ ਹੋਏ ਨੇ। ਜਾਂ ਜਿਹੜੇ ਉਹਨਾਂ ਦੇ ਅਗਲੀ ਜਨਰੇਸ਼ਨ ਹੈ ਉਹਨਾਂ ਨੂੰ ਕੋਈ ਕੋਈ ਇਸ ਤਰ੍ਹਾਂ ਦੀ ਕੋਈ ਸੈਂਸਿਟਿਵਿਟੀ ਹੋਵੇ ਸਾਡੇ ਸਿੱਖਿਆ ਸ਼ਾਸਤਰ ਦੇ ਵਿੱਚ, ਜਾਂ ਕੁਛ ਸਾਡੀ ਪੈਡਾਗੋਜੀ ਦੇ ਵਿੱਚ ਸਪੈਸ਼ਲ ਅਸੀਂ ਕੋਈ ਇੰਟਰਵੈਂਸ਼ਨ ਕੀਤੀ ਹੋਵੇ ਕਿ ਆਹ ਠੀਕ ਹੈ, ਇਹਨਾਂ ਦੇ ਪੇਰੈਂਟਸ ਨੇ, ਇਹਨਾਂ ਦੇ ਫਾਰਮਰ ਨੇ, ਫਾਦਰ ਨੇ ਸੁਸਾਈਡ ਕੀਤੀ, ਤਾਂ ਇਹਨਾਂ ਲਈ ਇੱਕ ਡਿਫਰੈਂਟ ਕਾਇੰਡ ਆਫ ਪੈਡਾਗੋਜੀ ਸਾਡੇ ਕੋਲ, ਕੋਈ ਆਲਟਰਨੇਟਿਵ ਹੋਵੇ, ਉਹ ਅਸੀਂ ਕੋਈ ਇਸ ਤਰ੍ਹਾਂ ਦੀ ਕੋਈ ਨਾ ਹੀ ਕੋਈ ਰਿਸਰਚ ਕਰ ਸਕੇ ਹਾਂ, ਨਾ ਹੀ ਕੋਈ ਲਾਮਬੰਦੀ ਚੱਲ ਰਹੀ ਹੈ ਜਿਹੜੀ ਕਿ ਬਹੁਤ ਜ਼ਰੂਰੀ ਹੈ। ਤੇ ਦੋਸਤੋ ਇਸ ਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈਗਾ ਕਿ ਜੇਕਰ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਭਵਿੱਖ ਨੂੰ ਸੁਰੱਖਿਅਤ ਕਰਨਾ ਚਾਹੁੰਦੇ ਹਾਂ ਜਾਂ ਉਹਨਾਂ ਦੇ ਭਵਿੱਖ ਨੂੰ ਰੋਸ਼ਨਮਈ ਬਣਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਸਿੱਖਿਆ ਦੇ ਮਿਆਰ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਨੀ ਪਊਗੀ, ਬਹੁਤ ਜ਼ਿਆਦਾ ਕੰਮ ਕਰਨਾ ਪਊਗਾ, ਸਾਨੂੰ ਸਿੱਖਿਆ ਦੀ ਪੁਨਰ ਸਿਰਜਣਾ ਕਰਨੀ ਪਊਗੀ, ਸਾਨੂੰ ਇੱਕ ਪਾਸੇ ਨਵੇਂ ਗਿਆਨ ਦੀ ਸਿਰਜਣਾ ਕਰਨੀ ਪਊਗੀ, ਤਾਂ ਕਿ ਜਿਹੜਾ ਨੌਜਵਾਨਾਂ ਨੂੰ ਅਸੀਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਰੋਸ਼ਨ ਭਵਿੱਖ ਦੇ ਸਕੀਏ। ਹਾਲਾਂਕਿ ਸਾਡੇ ਕੋਲ ਇਤਿਹਾਸਿਕ ਤੌਰ ਤੇ ਸਾਡੇ ਕੋਲ ਐਗਜ਼ਾਮਪਲ ਬੜੇ ਅਸੀਂ ਜਿਹਨਾਂ ਤੋਂ ਅਸੀਂ ਲੀਡ ਲੈ ਸਕਦੇ ਹਾਂ ਜਾਂ ਪ੍ਰੇਰਣਾ ਲੈ ਸਕਦੇ ਹਾਂ, ਸਾਡੇ ਕੋਲ ਜੋਤੀ ਰਾਓ ਫੂਲੇ, ਸਵਿਤਰੀ ਬਾਈ ਫੂਲੇ, ਡਾਕਟਰ ਅੰਬੇਦਕਰ, ਹੋਰ ਇਸ ਤਰ੍ਹਾਂ ਦੇ ਸਾਡੇ ਕੋਲ ਐਗਜ਼ਾਮਪਲ ਹੈਗੇ ਨੇ ਜਿਹਨਾਂ ਨੇ, ਜੋਤੀ ਰਾਓ ਫੂਲੇ ਨੇ 1882 ਦੇ ਵਿੱਚ ਹੰਟਰ ਕਮਿਸ਼ਨ, ਜਿਸਨੂੰ ਕਿ ਪਹਿਲਾ ਹੀ ਕਮਿਸ਼ਨ ਕਹਿੰਦੇ ਨੇ, ਉਸਦਾ ਵਿਰੋਧ ਕੀਤਾ ਸੀ, ਔਰ ਜਦੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਿਰਫ ਇੱਕ ਜਿਹੜੀਆਂ ਲਿਮਿਟਿਡ ਪਾਕਿਟਸ ਦੇ ਵਿੱਚ ਐਜੂਕੇਸ਼ਨ ਦੇਵਾਂਗੇ, ਅਸੀਂ ਪੂਰੇ ਜਿਹੜੇ ਪੂਰੀ ਪਾਪੂਲੇਸ਼ਨ ਨੂੰ ਸਿੱਖਿਆ ਨਹੀਂ ਦੇਵਾਂਗੇ, ਤਾਂ ਉਹਨਾਂ ਨੇ ਇਹ ਆਵਾਜ਼ ਉਠਾਈ ਸੀ ਕਿ ਇਸ ਤਰ੍ਹਾਂ ਨਾਲ ਜਿਹੜੀ ਮਿਹਨਤ ਨਾਲ ਜਾਂ ਕਿਰਤ ਨਾਲ ਜੋ ਪੂੰਜੀ ਉਸਾਰੀ ਗਈ ਹੈ ਉਸਦੀ ਦੁਰਵਰਤੋਂ ਹੋਊਗੀ ਜੇ ਅਸੀਂ ਉਹ ਇੱਕ ਵੱਡੇ ਤਬਕੇ ਨੂੰ ਉਸਨੂੰ ਸਿੱਖਿਆ ਚੋਂ ਬਾਹਰ ਕਰ ਦਾਂਗੇ। ਤਾਂ ਇਸ ਗੱਲ ਨੂੰ ਮੈਂ ਆਪਣੀ ਗੱਲ ਨੂੰ ਖਤਮ ਕਰਨਾ ਚਾਹਣਾ ਲੈਨਨ ਦੀ ਕੋਟ, ਇੱਕ ਮੇਰੇ ਜ਼ਿਹਨ ਚ ਆ ਰਹੀ ਹੈ, ਲੈਨਨ ਦੀ ਕਿਤਾਬ ਆਪਾਂ ਸਾਰੇ ਉਹਨਾਂ ਦੀ ਬੜੀ ਮਸ਼ਹੂਰ ਕਿਤਾਬ ਹੈ ਵਾਟ ਇਜ਼ ਟੂ ਬੀ ਡਨ, ਜਿਹਨਾਂ ਦਾ ਪੰਜਾਬੀ ਅਨੁਵਾਦ ਆਪਾਂ ਬੜੇ ਸ਼ੌਂਕ ਨਾਲ ਪੜ੍ਹਦੇ ਹਾਂ, ਕੀ ਕਰਨਾ ਲੋੜੀਏ। ਉਸ ਦੇ ਵਿੱਚ ਉਹ ਕਹਿੰਦੇ ਨੇ ਕਿ ਵਿਦਆਊਟ ਰੈਵੋਲੂਸ਼ਨਰੀ ਥਿਅਰੀ ਦੇਅਰ ਵਿਲ ਬੀ ਨੋ ਰੈਵੋਲੂਸ਼ਨਰੀ ਮੂਵਮੈਂਟ, ਕਿ ਜੇਕਰ ਰੈਵੋਲੂਸ਼ਨਰੀ ਸਿਧਾਂਤ ਨਹੀਂ ਹੋਊਗਾ ਤਾਂ ਰੈਵੋਲੂਸ਼ਨਰੀ ਮੂਵਮੈਂਟ ਵੀ ਨਹੀਂ ਹੋ ਸਕਦੀ। ਇਸੇ ਤਰ੍ਹਾਂ ਜੇ ਆਪਾਂ ਇਸੇ ਗੱਲ ਨੂੰ ਸਿੱਖਿਆ ਤੇ ਅਪਲਾਈ ਕਰੀਏ, ਜੇ ਸਾਡੇ ਕੋਲ ਸਿੱਖਿਆ ਦੀ ਕੋਈ ਪੈਡਾਗੋਜੀ ਨਹੀਂ ਹੋਊਗੀ, ਜੇ ਸਾਡੇ ਕੋਲ ਕੋਈ ਸਿੱਖਿਆ ਦਾ ਸਿਧਾਂਤ ਨਹੀਂ ਹੋਊਗਾ, ਤਾਂ ਫਿਰ ਅਸੀਂ ਸਿੱਖਿਆ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਲਾਮਬੰਦੀ ਜਾਂ ਕੋਈ ਸਿੱਖਿਆ ਨੂੰ ਲੈ ਕੇ ਕੋਈ ਇੱਕ ਵੱਡੀ ਮੁਹਿੰਮ ਵੀ ਨਹੀਂ ਚਲਾ ਸਕਾਂਗੇ। ਔਰ ਸਾਨੂੰ ਇਹ ਵੀ ਪਤਾ ਹੈ ਕਿ ਇਹ ਜਿਹੜੇ ਕਾਰਜ ਨੇ, ਇਹ ਅਸੀਂ ਅਧਿਆਪਕਾਂ ਨੇ ਜਾਂ ਪੂਰੇ ਜੋ ਸਿੱਖਿਆ ਤੰਤਰ ਨਾਲ ਜੁੜੇ ਹੋਏ ਲੋਕ ਨੇ ਇਹੀ ਕਰਨਗੇ, ਕੋਈ ਬਾਹਰੋਂ ਆ ਕੇ ਨਹੀਂ ਕਰੂਗਾ, ਔਰ ਸਾਨੂੰ ਨਵੇਂ ਸਿਲੇਬਸ, ਨਵੇਂ ਨਵੇਂ ਤਜਰਬੇ ਕਰਨੇ ਪੈਣਗੇ, ਇੱਕ ਦੂਸਰੇ ਦੀ ਆਲੋਚਨਾ ਵੀ ਕਰਨੀ ਪਊਗੀ, ਤੇ ਪਰ ਇਸ ਦੇ ਲਈ ਸਾਨੂੰ ਗਿਆਨ ਦੀ ਜਿਹੜੀ ਪੁਨਰ ਸਿਰਜਣਾ ਕਰਦੇ ਹੋਏ, ਇੱਕ ਪਾਸੇ ਸਾਨੂੰ ਡਿਸੈਮੀਨੇਸ਼ਨ ਤਾਂ ਅਧਿਆਪਕਾਂ ਨੇ ਕਰਨੀ ਕਰਨੀ ਹੁੰਦੀ ਹੈ, ਇਸ ਦੇ ਨਾਲ ਨਾਲ ਸਾਨੂੰ ਨੌਲੇਜ ਜਨਰੇਸ਼ਨ ਦੇ ਪਾਸੇ ਵੀ ਅੱਗੇ ਆਉਣਾ ਪਊਗਾ। ਤਾਂ ਮੈਂ ਐਂਡ ਤੇ ਬਸ ਇਹੀ ਕਹਿਣਾ ਚਾਹੂੰਗਾ ਕਿ ਪੰਜਾਬ ਦੇ ਸਾਰੇ ਸੂਝਵਾਨ ਅਤੇ ਸਰਗਰਮ ਲੋਕ, ਚਾਹੇ ਉਹ ਕਿਸੇ ਵੀ ਲੋਕ ਪੱਖੀ ਵਿਚਾਰਧਾਰਾ ਨਾਲ ਸਹਿਮਤ ਹੋਣ, ਲੇਖਕ ਸੁਭਾਵਾਂ, ਲੋਕ ਪੱਖੀ ਲੇਖਕ, ਅਗਾਂਹ ਵਧੂ ਸ਼ਖਸੀਅਤਾਂ, ਅਧਿਆਪਕ, ਵਿਦਿਆਰਥੀ ਜਥੇਬੰਦੀਆਂ, ਆਪਾਂ ਸਾਰੇ ਮਿਲ ਕੇ ਆਉਣ ਵਾਲੀਆਂ ਨਸਲਾਂ ਲਈ ਸਿੱਖਿਆ ਦੇ ਬਿਹਤਰ ਪ੍ਰਬੰਧ ਲਈ ਆਪਾਂ ਆਪਣਾ ਬਣਦਾ ਜਿਹੜਾ ਉਹ ਕੰਟਰੀਬਿਊਸ਼ਨ ਕਰੀਏ। ਥੈਂਕ ਯੂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹਾਂਜੀ ਲਖਵੀਰ ਜੀ।
हाँ जी बिल्कुल सुशील जी, जिहड़ियां गल्लां तुसीं साडे नाल सांझियां कीतीआं खास तौर ते पैडागोजी बारे ते दब्बे कुचलियां दे सिक्ख्या शास्त्र बारे पालियो प्रेरियो दे हवाले दे नाल बिल्कुल रैलेवेंट ने अज दे दौर दे विच जिहड़ियां गल्लां तुसीं साडे नाल कीतीआं ते खास तौर ते सिक्ख्या दी जिहड़ी बैंकवादी धारना जां सिक्ख्या दा जिहड़ा अज दे दौर दे विच जिहड़ी सिक्ख्या दा माडल असीं अपना रहे हां अध्यापक वर्ग दा विद्यार्थी वर्ग के किस तरह का रिश्ता एक डोमीनेट वाला रिश्ता विचकार एक संवाद नहीं हो पाता तो पालियो फ्रेरू इस हवाले के गल करता तो कुछ सवाल ने सुशील जी आप सवाल लवेंगे। पहला सवाल तो जी ये सिक्ख्या के बस्तीवादी मॉडल की गल की जिदे मैकाले के हवाले गल की मैकाले अपने जड़ियां उदिया लिखता ने लिखता कि जदों कहिंदा कि ब्रिटिश संसद दे विच जाके कहिंदा कि उत्थों दा जिहड़ा भारत दा सिक्ख्या मॉडल आ उह बड़ा मजबूत आ उहनूं एड्डी छेती बदलिया नहीं जा सकता। वह यह गल करता कि मैनूं 50 ते 70 साल चाहीदे ने मेरे सिक्ख्या दे मॉडल नूं बदलना ते ईवन के उदों यह गल कही जाती है कि उदों हर एक घर दे विच इक कायदा सी हर एक व्यक्ति पढ़िया होया सी रणजीत सिंह काल दी आपां गल करिए पंजाब दे हवाले दे नाल ते उदों कायदे लभ लभ के साड़े गए जब्त किए गए कि थोनू लगता कि जिहड़ा मध्यकाल दा साडा सिक्ख्या दा मॉडल सी ओह पालियो फ्रेरो दे इन्हां सिधांतां दे नाल मिलदा जुलदा कई पक्खों। हाँ जी लखवीर जी बहुत वधिया यह सवाल है क्योंकि देखो जो अपना नॉलेज सिस्टम सीगा इंडिया दा नेचुरली वो बहुत स्ट्रोंग सीगा और लेकिन वह एक यूरोपीयन मॉडल नालों बिल्कुल डिफरेंट सीगा क्योंकि हरेक सोसाइटी का अपना अपना मॉडल हुंदा है और जिवें आपां नूं पता ही है कि अपना मॉडल डेरियां विच दी हुंदा होया गुरुद्वारियां दे विच दी मसीतां दे विच दी साडे एजुकेशन जिहड़ा सिस्टम साडा सारा चलदा सी साडी जिहड़ा नॉलेज सिस्टम सीगा वह इस तरह नाल एक एक उहदी उहदे विच एक तरह की विजडम हुंदी सीगी तां नैचुरली वह बड़ी चैलेंज सी उहनां लई लोगों ने उन्होंने पता लग गया कि इस तरह का जिहड़ा डिसमेंटल करना पेगा। मैं थोनों एक एग्जाम्पल देना चाहना जिवें अंग्रेजा ने यह शुरू आके गल साबित करने की कोशिश की थी कि जो मॉडर्निटी है आधुनिकता है वह बेसिकली साडा ही मॉडल है जो असी कहने उ मॉडल है अदरवाइज जिहड़े ने दूसरे जिहड़े ने वह लोग ने वह नॉन मॉडर्न ने अनसिविलाइज्ड ने उन्हों का कल्चर नाम की कोई चीज़ नहीं होंगी। आप पूरे कलोनियल टाइम दे विच इस तरह के नॉवल कहानियां पोएम्स देखते दे रहे हैं राइटर देखते दे रहे हैं तो उन्होंने बिल्कुल इस तरह का किया जिवें वह कह देंगे कि जिहड़ा इंडियन सोसाइटी सीगी मतलब इत्थे कल्चर नाम की कोई चीज़ नहीं सी इत्थों तक भी जिहड़े उन्होंने लिखतां च जेम्स मिल ते होर इस तरह के जिहड़े राइटर ने मिलदियां ने कनिंगम भी इत्थों तक कहिंदा तां उह मतलब कहिंदा कि बहुत नैरो माइंडड बैकवर्ड सोसाइटी सी बेसिकली इत्थे जिहड़े औरतां नूं कोई राइट्स नहीं सीगे औरतां दी कोई वॉइस नहीं सी इस तरह का एक प्रोजेक्ट किया जाता है। हालांकि जिवें तुसीं गल कीती मध्यकाल की मध्यकाल दे विच साडे कोल एक बड़ा सॉलिड जिहड़ा एग्जाम्पल है वह पीरो प्रेमण का बिल्कुल पीरो प्रेमण का जिहड़ा साडे कोल एक उहदी 160 सरफियां दे रूप दे विच उहदे हत्थ लिखत मिलदे ने हुण तां उह अजकल तां उह पबलिश्ड रूप दे विच भी आ गया सुखदेव सिरसा जी ने उहनां ते कम कीता होर काफ़ी लोकां ने अंशु मल्होत्रा ने उहनां ते कम कीता तां उह चीज़ां हुण जा के पता लगियां वी नहीं साडे तां एक किस्म दी मॉडर्निटी आ ही रही सी। जिहड़ा गुलाबदास गल करदा कि उह जदों मतलब साडा जिहड़ा नॉलेज सिस्टम डेरियां दे विच चलदा सी उहदे औरतां नूं वी उह बरोबर ही हक सी बरोबर बिठांदा सी जां एक किस्म की जिहड़ी जिहड़ी औरत मर्द नूं लैके एक लिबरेशन सी जां एक किस्म की इक्वैलिटी सी उह चीज़ां एक साडे मतलब इंडिजिनस लैवल तों चीज़ां शुरू हो चुकियां सी लेकिन जदों उह फिर उहनां ने आके बुरी तरह डिसमेंटल कीता और खासकर जिहड़े साडे इस तरह के जिहड़े पढ़े लिखे लोग जां जिहड़े सो कॉल्ड अपर कास्ट लोग या जिहड़े पावरफुल लोग सी उन्होंने वो अंग्रेजा का साथ दिता इस चीज़ नू साडे जिहड़े नॉलेज जिहड़ा इंडिजिनस नॉलेज सिस्टम नू डिसमेंटल करन दे विच वो जा इस चीज़ नू जिहड़ा एस्टैबलिश करन दे विच कि मॉडर्निटी मीनस मतलब यूरोपियन मॉडर्निटी तो जो साडा एक चीज़ असी एक जिहड़ा ऑरगैनिक तरीके नाल साडी जिहड़ी मॉडर्निटी चल रही सी साडे ਕੋਲ ਜਿਹੜਾ ਗੁਰੂਆਂ ਦੀ ਕੰਟਰੀਬਿਊਸ਼ਨ ਸੀ ਉਸ ਤੋਂ ਪਹਿਲਾਂ ਬਾਬਾ ਫਰੀਦ ਦੀ ਸੀ ਸਾਡਾ ਇੱਕ ਇੰਡੀਜਨਸ ਜਿਹੜਾ ਇੱਕ ਪੂਰਾ ਸਿਸਟਮ ਜਿਹੜਾ ਚੱਲ ਰਿਹਾ ਸੀਗਾ ਸਾਡੇ
उस तरह नाल ओरल जिहड़ा सिस्टम बड़ा मजबूत सीगा कि एक चीज नूं कि ज्ञान दा मतलब ओरली जिहड़े साडे जिहड़े सूफी पोएट्स सी साडे गुरु सी जिहड़े एंबेसडर सी ऑफ नॉलेज ਉਹਨੂੰ ਜਿਹੜਾ ਬੁਰੀ ਤਰ੍ਹਾਂ ਨਾਲ ਸਾਡਾ ਜਿਹੜਾ ਸਿਸਟਮ ਅਸੀਂ ਇਕੱਠਾ ਕੀਤਾ ਸੀ ਪਿਛਲੇ ਸਾਲਾਂ 'ਚ ਉਹਨਾਂ ਨੂੰ ਬੁਰੀ ਤਰ੍ਹਾਂ ਡਿਸਮੈਂਟਲ ਕੀਤਾ ਤੇ ਉਸ ਤੇ ਜ਼ਰੂਰ ਕੰਮ ਕਰਨ ਦੀ ਲੋੜ ਹੈ ਉਸਨੂੰ ਰੀਵਿਜ਼ਿਟ ਬਹੁਤ ਲੋਕ ਕਰ ਵੀ ਰਹੇ ਨੇ ਕਿ ਸਾਡਾ ਜਿਹੜਾ ਉਹ ਡਿਸਮੈਂਟਲ ਕੀਤਾ ਹੋਇਆ ਸਿਸਟਮ ਸੀ ਅਸੀਂ ਉਸਨੂੰ ਦੁਬਾਰਾ ਮਤਲਬ ਉਸਨੂੰ ਰਿਵਾਈਵ ਕਰਨ ਦਾ ਇਹ ਨਹੀਂ ਮਤਲਬ ਕਿ ਉਹ ਤਾਂ ਇੱਕ ਗੱਲ ਇਹ ਵੀ ਹੈ ਕਿ ਅਸੀਂ ਪੁਰਾਣਾ ਹੀ ਸਭ ਕੁਛ ਪਿਆ ਸੀ ਲੇਕਿਨ ਉਸ ਕੰਟੈਕਸਟ ਦੇ ਵਿੱਚ ਜਿਹੜਾ ਉਸ ਟਾਈਮ ਦੇ ਕੰਟੈਕਸਟ ਨੂੰ ਦੇਖਦੇ ਹੋਏ ਮਤਲਬ ਕੁਝ ਚੀਜ਼ਾਂ ਕਾਫੀ ਪ੍ਰੋਗਰੈਸਿਵ ਚੱਲ ਰਹੀਆਂ ਸੀ। ਹਾਂਜੀ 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 ਬਿਲਕੁਲ, ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਪਾਲਿਓ ਫਰੇਰੋ ਪ੍ਰੇਮ ਦੀ ਗੱਲ ਕਰਦਾ, ਪਾਲਿਓ ਫਰੇਰੋ ਯਕੀਨ ਦੀ ਗੱਲ ਕਰਦਾ, ਉਮੀਦ ਦੀ ਗੱਲ ਕਰਦਾ, ਤਾਂ ਇਹ ਕਈ ਗੱਲਾਂ ਜਿਹੜੀਆਂ ਸਾਡੀ ਉਸ ਸਿੱਖਿਆ ਦੇ ਵਿੱਚ, ਉਸ ਸਿੱਖਿਆ ਮਾਡਲ ਦੇ ਵਿੱਚ ਉਸ ਸਮੇਂ ਸੀਗੀਆਂ। ਤਾਂ ਇਸ ਅਗਲਾ ਸਵਾਲ ਸੁਸ਼ੀਲ ਜੀ, ਸਾਡੇ ਨਾਲ ਪ੍ਰੋਫੈਸਰ ਸੁਖਦੇਵ ਸੋਲ ਜੀ ਜੁੜੇ ਹੋਏ ਨੇ, ਉਹ ਤੁਹਾਨੂੰ ਸਵਾਲ ਕਰ ਰਹੇ ਨੇ ਕਿ ਅੱਜ ਕੱਲ੍ਹ ਸਿੱਖਿਆ ਬਾਰੇ ਕਾਰਪੋਰੇਟੀ ਧਾਰਨਾ ਹੈ ਕਿ ਪੜ੍ਹਾਈ ਬਿਨਾਂ ਅਧਿਆਪਕ ਦੇ ਕੀਤੀ ਜਾਵੇ ਤੇ ਇੰਟਰਨੈਟ ਨੂੰ ਵਰਤਿਆ ਜਾਵੇ, ਫੀਸਾਂ ਤੇ ਪੈਕੇਜ ਰਾਹੀਂ ਕਮਾਈ ਕੀਤੀ ਜਾਵੇ, ਇਹ ਗੈਰ ਮਨੁੱਖੀ ਤਰੀਕਾ ਸਿੱਖਿਆ ਦੇ ਮੁੱਢਲੇ ਸਿਧਾਂਤ ਦੇ ਵਿਰੁੱਧ ਹੈ। ਇਸ ਬਾਰੇ ਉਹ ਹੋਰ ਜਾਣਨਾ ਚਾਹੁੰਦੇ ਨੇ ਕਿ ਤੁਸੀਂ ਇਸ ਬਾਰੇ ਕੀ ਸੋਚਦੇ ਹੋ। ਮੇਰੇ ਲਈ ਬੜਾ ਮਾਣ ਦੀ ਗੱਲ ਹੈ ਕਿ ਪ੍ਰੋਫੈਸਰ ਸੁਖਦੇਵ ਸੋਲ ਨੇ ਸਵਾਲ ਕੀਤਾ। ਮੈਂ ਤਾਂ ਖੈਰ ਉਹਨਾਂ ਦਾ ਕੀ ਜਵਾਬ ਦੇ ਸਕਦਾ, ਅਸੀਂ ਤਾਂ ਉਹਨਾਂ ਤੋਂ ਸਿੱਖਦੇ ਆਏ ਹਾਂ ਹੁਣ ਤੱਕ। ਪਰ ਇਹ ਚੀਜ਼ਾਂ ਜਿਵੇਂ ਉਹਨਾਂ ਨੇ ਖੁਦ ਹੀ ਇਸ਼ਾਰਾ ਕੀਤਾ, ਮਤਲਬ ਜਿਵੇਂ ਹੁੰਦਾ ਨਾ ਪੂਅਰ ਸਟੂਡੈਂਟ ਨੂੰ ਫਿਰ ਉਹ ਕੁਛ ਹਿੰਟ ਵੀ ਦੇ ਦਿੰਦਾ ਟੀਚਰ, ਉਹਨਾਂ ਨੇ ਉਸ ਤਰ੍ਹਾਂ ਦੀ ਗੱਲ ਕੀਤੀ ਕਿ ਉਹ ਇਸ ਤਰ੍ਹਾਂ ਨਾਲ ਜਿਹੜਾ ਸਾਰਾ ਹੁਣ ਆਪਾਂ ਕੋਵਿਡ ਦਾ ਜਿਹੜਾ ਇੰਟਰਨੈਟ ਦਾ ਕਿਵੇਂ ਚੀਜ਼ਾਂ ਨੂੰ ਵਰਤਿਆ ਜਾਵੇ ਔਰ ਬੇਸਿਕਲੀ ਜੋ ਡਾਇਲੋਗ ਨੂੰ ਤੋੜਿਆ ਜਾਵੇ, ਬੇਸਿਕਲੀ ਇੰਟਰਨੈਟ ਜਾਂ ਇਸ ਤੇ ਜਿਹੜਾ ਰੈਫਰੈਂਸ ਨਾਲ ਵੀ ਜਿਵੇਂ ਉਹਨਾਂ ਨੇ ਇਸ਼ਾਰਾ ਕੀਤਾ ਕਿ ਉਹ ਕਿਵੇਂ ਚੀਜ਼ਾਂ ਨੂੰ ਤੋੜਿਆ ਜਿਹੜਾ ਸੀਗਾ ਕਾਰਪੋਰੇਟ ਪੱਖੀ, ਕਿਉਂਕਿ ਉਹਨਾਂ ਦਾ ਸਾਰਾ ਕਿਉਂਕਿ ਐਜੂਕੇਸ਼ਨ ਨੂੰ ਉਹ ਸਿਰਫ ਇੱਕ ਜਿਹੜਾ ਇਨਫੋਰਮੇਸ਼ਨ ਤੱਕ ਕਰਨਾ ਚਾਹੁੰਦੇ ਨੇ, ਇੱਕ ਸਕਿੱਲ ਓਰੀਐਂਟਡ ਸਿਰਫ ਮੁਹਾਰਤ ਕਿਸੇ ਚੀਜ਼ ਨੂੰ ਦੇਣਾ, ਇੱਥੋਂ ਤੱਕ ਉਹਨਾਂ ਦਾ ਮਕਸਦ ਹੈ। ਲੇਕਿਨ ਸਿੱਖਿਆ ਦਾ ਜੋ ਅਸਲ ਮਕਸਦ ਸੀ, ਜਿਵੇਂ ਆਪਾਂ ਬੜੀ ਫੇਮਸ ਕੋਟ ਪੜ੍ਹਦੇ ਹਾਂ ਕਿ ਆਲਰਾਊਂਡ ਡਿਵਲਪਮੈਂਟ ਆਫ ਹਿਊਮਨ ਬੀਂਗ, ਉਹ ਨਾ ਕਰਕੇ ਸਿਰਫ ਉਹਨਾਂ ਨੂੰ ਇੱਕ ਸਕਿੱਲ ਦੇਣ ਤੱਕ ਮਹਿਦੂਦ ਕੀਤਾ ਜਾਵੇ ਔਰ ਉਹਨਾਂ ਨੂੰ ਜਿਹੜਾ ਇੱਕ ਤਾਂ ਕਿ ਉਹ ਫਿਰ ਅੱਗੇ ਜਾ ਕੇ ਜਿਹੜੇ ਪੂੰਜੀਪਤੀਆਂ ਦੀ ਜਾਂ ਕਾਰਪੋਰੇਟ ਪੱਖੀਆਂ ਦੀ ਸੇਵਾ ਦੇ ਵਿੱਚ ਜੁੜ ਜਾਣ ਤੇ ਉਹਨਾਂ ਦੇ ਜਿਹੜੇ ਮੁਨਾਫੇ ਨੂੰ ਦੁੱਗਣਾ ਚੌਗਣਾ ਕਰ ਦੇਣ ਔਰ ਉਹਨਾਂ ਨੂੰ ਸਕਿੱਲ ਤੋਂ ਬਿਨਾਂ ਹੋਰ ਉਹਨਾਂ ਕੋਲੇ ਕੋਈ ਜ਼ਿਆਦਾ ਕੋਈ ਸੋਚਣ ਸਮਝਣ ਦੀ ਜਾਂ ਕੋਈ ਆਪਣੇ ਆਪ ਨੂੰ ਡਾਇਲੋਗ ਦੇ ਰਾਹੀਂ ਬਰੋਡਰ ਲੈਵਲ ਤੇ ਸੁਸਾਇਟੀ ਨਾਲ ਜੋੜਨ ਦਾ ਕੋਈ ਉਹਨਾਂ ਨੂੰ ਟ੍ਰੇਨਿੰਗ ਨਾ ਹੋਵੇ ਜਾਂ ਕੋਈ ਉਹਨਾਂ ਨੂੰ ਉਸ ਤਰ੍ਹਾਂ ਦੀ ਚਾਹੇ ਨਾ ਵੀ ਹੋਵੇ, ਤਾਂ ਉਹਨਾਂ ਦਾ ਮਕਸਦ ਜਦੋਂ ਸਿਰਫ ਸਕਿੱਲ ਤੇ ਹੈ ਜਾਂ ਇੱਕ ਐਜੂਕੇਸ਼ਨ ਨੂੰ ਸਿਰਫ ਮਤਲਬ ਇੰਪਲਾਇਮੈਂਟ ਨਾਲ ਜੋੜ ਕੇ, ਅੱਜ ਕੱਲ੍ਹ ਦਾ ਤਾਂ ਯੂਨੀਵਰਸਿਟੀਆਂ ਮਤਲਬ ਕਹਿਣਾ ਨਹੀਂ ਚਾਹੀਦਾ, ਐਂ ਲੱਗਦੀਆਂ ਕਿ ਯੂਨੀਵਰਸਿਟੀਆਂ ਘੱਟ ਨੇ ਤੇ ਇੰਪਲਾਇਮੈਂਟ ਐਕਸਚੇਂਜ ਜ਼ਿਆਦਾ ਹੈ ਔਰ ਇਸ ਤਰ੍ਹਾਂ ਦਾ ਜੋ ਚੱਲ ਰਿਹਾ ਔਰ ਖਾਸ ਕਰ ਸਾਡੀ ਯੂਨੀਵਰਸਿਟੀ ਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਚ ਤਾਂ ਉਹ ਇਸ ਤਰ੍ਹਾਂ ਦਾ ਨੈਰੇਟਿਵ ਬੜਾ ਭਾਰੂ ਹੈ ਕਿ ਬੜਾ ਜੀ 100 ਕਰੋੜ ਦਾ ਘਾਟਾ ਪੈ ਗਿਆ, 200 ਕਰੋੜ ਦਾ ਘਾਟਾ ਪੈ ਗਿਆ, ਜਿਵੇਂ ਕੋਈ ਉਹ ਦੁਕਾਨ ਹੋਵੇ ਤੇ ਇਸ ਨੂੰ ਤਾਂ ਬੁਰੀ ਤਰ੍ਹਾਂ ਨਾਲ ਇਸ ਚੀਜ਼ ਨੂੰ ਕੰਡੈਮ ਕਰਨ ਦੀ ਲੋੜ ਹੈ ਕਿ ਜੋ ਐਜੂਕੇਸ਼ਨ ਦਾ ਪਰਪਸ ਹੈ ਮਤਲਬ ਉਸਨੂੰ ਕੋਈ ਮੁਨਾਫੇ ਨਾਲ ਜਾਂ ਉਸਨੂੰ ਕੋਈ ਘਾਟੇ ਨਫੇ ਨਾਲ ਇਸ ਤਰ੍ਹਾਂ ਦਾ ਨੈਰੇਟਿਵ, ਇਹ ਤਾਂ ਮਤਲਬ ਇਹ ਤਾਂ ਬੜਾ ਅਨਫੋਰਚੁਨੇਟ ਹੈ। ਬਿਲਕੁਲ ਜੀ, ਆਮਦਨ ਨਾਲ ਤੋੜ ਕੇ ਸਾਡੀਆਂ ਯੂਨੀਵਰਸਿਟੀਆਂ ਨੂੰ ਦੇਖਿਆ ਜਾ ਰਿਹਾ, ਬਹੁਤ ਜਿਹੜਾ ਨਿੰਦਣਯੋਗ ਵਰਤਾਰਾ ਤੇ ਬੜਾ ਸ਼ਰਮਨਾਕ ਵਰਤਾਰਾ ਚੱਲ ਰਿਹਾ। ਤੇ ਅਗਲਾ ਸਵਾਲ ਜੀ, ਚਰਨਜੀਤ, ਪ੍ਰੋਫੈਸਰ ਚਰਨਜੀਤ ਮਾਨ ਜੀ ਸਾਡੇ ਨਾਲ ਜੁੜੇ ਹੋਏ ਨੇ, ਉਹ ਕਹਿ ਰਹੇ ਨੇ ਕਿ ਸਰ ਕੀ ਆਮ ਲੋਕਾਂ ਨੂੰ ਸਿੱਖਿਆ ਤੋਂ ਹੋਰ ਦੂਰ ਕਰ ਦੇਵੇਗੀ ਜਿਹੜੀ ਨਵੀਂ ਐਜੂਕੇਸ਼ਨ ਨੀਤੀ ਆਈ ਹੈ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਮੈਂ ਕੋਈ ਬਹੁਤ ਮਾਹਰ ਨਹੀਂ ਨਵੀਂ ਸਿੱਖਿਆ ਐਜੂਕੇਸ਼ਨ, ਲੇਕਿਨ ਹਾਂ ਜਿਵੇਂ ਆਪਾਂ ਮੈਂ ਐਗਜ਼ਾਮਪਲ ਵੀ ਦਿੱਤਾ, ਜਿਵੇਂ ਕ੍ਰਿਸ਼ਨ ਕੁਮਾਰ ਜਿਹੜੇ ਕਿ NCERT ਦੇ ਬਹੁਤ ਸਿੱਖਿਆ ਸ਼ਾਸਤਰੀ ਨੇ, ਅਭਿਜੀਤ ਪਾਠਕ ਨੇ ਸਿੱਖਿਆ ਸ਼ਾਸਤਰੀ ਨੇ, ਹੋਰ ਬਹੁਤ ਸਾਰੇ ਜਿਹੜੇ ਸਿੱਖਿਆ ਸ਼ਾਸਤਰੀ ਨੇ, ਸਤਵਿੰਦਰ ਪਾਲ ਪੰਜਾਬ ਯੂਨੀਵਰਸਿਟੀ ਤੋਂ, ਹੋਰ ਇਹਨਾਂ ਸਾਰਿਆਂ ਦੀ ਗੱਲਬਾਤ ਜਦੋਂ ਸੁਣਦੇ ਹਾਂ ਤੇ ਉਹ ਤਾਂ ਬਿਲਕੁਲ ਇਹੀ ਕਹਿੰਦੇ ਨੇ ਕਿ ਇਹ ਸਿੱਖਿਆ ਨੂੰ ਜਿਹੜਾ ਹੋਰ ਜ਼ਿਆਦਾ ਇਸ ਨਾਲ ਜਿਹੜਾ ਪਾੜਾ ਵਧੂਗਾ
और क्योंकि इस दे विच उन्हां दा कहना है कि कुछ प्राइवेटाइजेशन वाले रुझान ज्यादा ने और सिक्ख्या नूं जिहड़ा स्किल तक रिड्यूस कर देण दे जिहड़े ज्यादा ने रुझान, और इह जिवें उन्हां दा पैटर्न है कि चाहे तुसीं 1 साल लगा लो बीए च, 2 साल लगा लो, इह जिहड़ा होर ज्यादा जिहड़ा साडे पापूलेशन नूं जिहड़ा एक्सक्लूड कर दूंगी हायर एजुकेशन दे विच। पहला ही साड़ी जिहड़ी पार्टिसिपेशन है हायर एजुकेशन दे विच साड़ी बड़ी पुअर है। और पिछे जे पंजाबी यूनिवर्सिटी पटियाला च प्रोफेसर आर एस घुम्मण सुच्चा सिंह गिल होरां ने रिपोर्ट जो पेश कीती सी, और उन्होंने दस्या सी भी ये बड़ी हायर एजुकेशन दे विच पार्टिसिपेशन बड़ी पुअर है। उन्होंने बड़ी मतलब इंटरेस्टिंग ते सरप्राइजिंग रिपोर्ट ये भी सी, इवन जिहड़ी पंजाब एग्रीकल्चर यूनिवर्सिटी है ओहदे विच खासकर जिहड़े पेंडू लोगों के बच्चों की पार्टिसिपेशन 2% है, 2% तो भी घट है, और खासकर जो टेक्निकल कोर्सेज दे विच बड़ी पार्टिसिपेशन है जी वो 2-4% हैगी है। हालांकि बांग्लादेश वर्गे देश की भी पार्टिसिपेशन साढ़े नालों ज्यादा है, और ये कहते हैं कि घट्टो घट पार्टिसिपेशन 20% तक तो होनी चाहिए है, पर असी तो हजे 10 से भी नहीं पहुंचे, 2 भी पिछले तुरे फिरते हैं। तो ये खदशा तो है कि ये करूंगी। बिल्कुल जी, थोड़ी गल बिल्कुल सही कि एक साढ़े नाल जी प्रोफेसर हरमीत भुल्लर जी फगवाड़े तो जुड़े हुए ने, तुहानू सवाल कर रहे ने। वो कह रहे हैं कि बाबा नानक ने गोश्त नूं बहुत महत्व दिता है, अध्यापक ते विद्यार्थी अंदर भी इस प्रकार का संवाद महत्वपूर्ण है। हुण बे समय संवाद की घाट के बहुत सारे कारण नजर आउंदे ने, उन्हां विचों एक तो यह भी हो सकता कि अध्यापक नौकरी पक्षों चिंतित है जिस कारण चिंतन घटन लगता है, विद्यार्थी नाल उसका रिश्ता उसके अध्यापन के जनून से भी निर्भर करता है, बाय चांस ते बाय चॉइस बने अध्यापक बहुत वड्डा फर्क हुंदा है। असल अध्यापक अपनी तालीम पूरी करन उपरंत समाज लिए मिसाल हुंदा है, परंतु बेरोजगार फिरन करके उचेरी सिक्ख्या तो आवाम का माण चूर चूर हो जाता है। इस बारे तुसीं की सोचते हो, बाय चांस ते बाय चॉइस अध्यापक बनने दे विच ते जां हायर एजुकेशन दे विच जिहड़ी एक रुजगार की बड़ी वड्डी चिंता स्टडी तो बाद, इहदे बारे तुसीं की कहिंदे हो? हाँ नहीं, मैं कहना भी चाहे कोई बंदा बाई चॉइस आ जाए चाहे बाई कंपल्शन कुछ भी आ जाए, लेकिन एक इंस्टीट्यूशन ने भी तो फिर जदों किसी इंस्टीट्यूशन दे विच आ गया तो वो इंस्टीट्यूशन दी भी जिम्मेवारी हुंदी है उसनू वो किवें ग्रो करदा है, किवें डेवलप करना उसनू। तां उह तां बिल्कुल मतलब मैं तां की कहना, जिहड़े अनिल सतगोपाल जी ने उन्होंने साफ ही किया कि मतलब बर्बाद करो, बदनाम करो ते बेचो, ते सब तो पहला तो उही जिवें तुसीं प्रेस साहब ने सारी गल आप ही दस्सती भी ओह करके जिहड़ा भर्तियां बेरोजगारी दी चिंता, फिर रिसर्च लई जो एक माहौल चाहिदा है, फिर ओवरलोड करके मतलब किन्ना हायर एजुकेशन दा मतलब साडी पथेटिक कंडीशन हैगी है, साडे नौजवान जिहड़े इन्ने ज्यादा काबिल ने और किवें उन्हां नूं घट सैलरी ते कम करना पैंदा है, ते उस हालात दे विच कई वार उस तरह दी जो क्योंकि रिसर्च करनी एजुकेशन नूं डिसेमिनेट तां बंदा कई वार कर लैंदा है, पर एजुकेशन नूं नॉलेज नूं जनरेट करना इहदे लई तुहानूं एक खास किस्म दे माहौल दी, खास किस्म दे इक तुहाडे मेंटली उसदी लोड़ हुंदी है। लेकिन फिर भी मैं कहूंगा कि साडा मकसद ही होना चाहिए भी हालात तो यहो जे है ही है कि बजाय असी हालातों ते तो चिंतन मनन करिए भी, पर सानू ये सोचना भी यहो जे हालातों विच भी असी की कर सकते हैं, कितने असी इंटरवीन कर सकते हैं, कितने दे सकते हैं, और पूरे असी जोश नाल हिम्मत नाल पूरे सिदक नाल असी वो इंटरवेंशन जरूर करिए। बिल्कुल शील जी, ਤੁਸੀਂ ਅੱਜ ਦੇ ਵਿਸ਼ੇ ਦੇ ਨਾਲ ਦਾ ਸੰਬੰਧਿਤ ਆਪਣੇ ਬੜਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਖਾਸ ਤੌਰ ਤੇ ਸਿੱਖਿਆ ਦਾ ਜਿਹੜਾ ਮਾਡਲ ਹੈਗਾ ਇਸ ਸਮੇਂ ਸਾਡੇ ਪ੍ਰਚਲਿਤ ਆ, ਜਿਹੜਾ ਬ੍ਰਾਜ਼ੀਲ ਦੇ ਵਿੱਚ ਉਸ ਸਮੇਂ ਪਾਲੀਓ ਫਰੇਰੋ ਨੇ ਚੈਲੰਜ ਕੀਤਾ ਸਿੱਖਿਆ ਦੇ ਮਾਡਲ ਨੂੰ ਕਿ ਸਿੱਖਿਆ ਦਾ ਮਾਡਲ ਇਸ ਤਰ੍ਹਾਂ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਜੇ ਭਾਰਤ ਦੇ ਹਵਾਲੇ ਦੇ ਨਾਲ ਆਪਾਂ ਗੱਲ ਕਰੀਏ ਤਾਂ ਕਾਫੀ ਰਲਦੀਆਂ ਮਿਲਦੀਆਂ ਜਿਹੜੀਆਂ ਮਿਲਦੀਆਂ ਜੁਲਦੀਆਂ ਗੱਲਾਂ ਨੇ ਉਸ ਹਵਾਲੇ ਦੇ ਨਾਲ ਸਾਨੂੰ ਇੱਥੇ ਵੀ ਦੇਖਣ ਨੂੰ ਮਿਲਦੀਆਂ ਨੇ, ਤੇ ਅੱਜ ਵੀ ਉਹਨਾਂ ਦੀ ਕਿਤਾਬ ਬੜੀ ਪ੍ਰਸੰਗਿਕ ਆ, ਤੇ ਉਸ ਹਵਾਲੇ ਦੇ ਨਾਲ ਤੁਸੀਂ ਸਾਡੇ ਸਰੋਤਿਆਂ ਦੇ ਨਾਲ ਸਾਡੇ ਵਿਦਿਆਰਥੀਆਂ ਦੇ ਨਾਲ ਜਿਹੜੇ ਆਪਣੇ ਵਿਚਾਰ ਨੇ ਮਹੱਤਵਪੂਰਨ ਵਿਚਾਰ ਆ, ਤੁਸੀਂ ਉਸ ਕਿਤਾਬ ਦਾ ਅਨੁਵਾਦ ਵੀ ਕੀਤਾ
उस हवाले दे नाल साडे स्रोतियां नाल गलबात सांझी कीती है। पैडागोजी खास तौर ते दब्बे कुचले वर्ग की पैडागोजी किस तरह की होनी चाहिए है, उन्हां दा सिक्ख्या शास्त्र किस तरह का, इन्हां सारे विषयां दे बारे साडे नाल बड़ी खूबसूरत तरीके दे नाल जिहड़ी गलबात आ उह साडे नाल सांझी कीती है। तां तुहाडा बहुत बहुत शुक्रिया कि बड़े असीं सीमित समें दे विच तुहानूं सद्दा दित्ता सी ते तुसीं साडा सद्दा कबूल कीता ते इस मंच दे उत्तों अपने जिहड़े महत्वपूर्ण विचार ने उह सांझे कीते ने। तुहाडा बहुत बहुत धन्नवाद साडी समूह मैनेजमेंट तरफों, प्रिंसीपल डॉक्टर गुरजिंदर सिंह गुरजिंदर सिंह बराड़ जी वालों, समूह स्टाफ वालों, समूह विद्यार्थियों वालों ते मेरे वालों खास तौर पर तुहाडा बहुत बहुत धन्नवाद कि तुसीं एक निक्के जिहे सदे ते साडा सद्दा कबूल करके इस मंच दे उत्तों अपने इन्ने कीमती विचार साडे नाल सांझे कीते। तुहाडा बहुत बहुत शुक्रिया। थैंक यू। हाँ जी, तो बाकी सारे स्रोतों का जो लगभग साढ़े नाल डेढ़ घंटा जुड़े रहे हैं तो इस विचार चर्चा के उन्होंने सवालों के रूप के हिस्सा लिया, उन्हें सारे स्रोतों का भी बहुत बहुत धन्यवाद। तो दोस्तों असी इसे तरह अगले एतवार किसी माहर विद्वान नू किसी माह जो विशेष विषय के उत्ते सन्मुख करा तद तक लिए सारू सत श्रीकाल, रब रखा।